एक्सक्यूज मैम। हाँ जी। ਮੈਮ ਜਿਹੜੇ ਤੁਸੀਂ ਕੱਲ ਟੌਪਿਕ ਦੋ ਦਿੱਤੇ ਸੀ ਟਾਸਕ 2 ਦੇ, ਮੈਮ ਉਹ ਮੈਂ ਪਹਿਲਾਂ ਲਿਖ ਕੇ ਰਸ਼ਾਨ ਨੂੰ ਸੈਂਡ ਕੀਤੇ ਤੇ ਮੈਂ ਉਹ ਚ ਪਿਕਚਰ ਬਲਰ ਸੀਗੀਆਂ, ਫਿਰ ਮੈਂ ਉਹਨਾਂ ਨੂੰ ਡਿਲੀਟ ਕਰਕੇ ਸਵੇਰ ਫੇਰ ਸੈਂਡ ਕਰਤੇ। ओके जी ओके। ਹਾਂਜੀ ਮੈਮ ਉਹ ਨੰਬਰ ਤੇ ਸੈਂਡ ਕਰਤੇ ਸੀ।
एक्सक्यूज मैम। हाँ जी, गुड मॉर्निंग स्टूडेंट्स। गुड मॉर्निंग मैम। गुड मॉर्निंग मैम। Good ओके, morning. वेरी गुड मॉर्निंग जी। एक ना मैम, मैम जो ना ਆਪਾਂ ਮੈਮ ਲਿਖਦੇ ਹੁੰਨੇ ਆਗੇ ਮਤਲਬ ਕਿ ਡਿਸਕਸ ਬੋਥ ਵਿਊਜ਼ ਕਰਦੇ ਹੁੰਨੇ ਆਗੇ हाँ ਮੈਮ ਜਦੋਂ जी, ਆਪਾਂ ਵਿਊਜ਼ ਨੂੰ ਡਿਸਕਸ ਕਰਕੇ ਮੈਮ ਜੋ ਆਪ ਦਾ ਓਪੀਨੀਅਨ ਲਿਖਦੇ ਆ ਫਿਰ ਉਹ ਸੇਮ ਜਾਂ ਨਹੀਂ ਹੋ ਜਾਂਦਾ ਮੈਮ ਮਤਲਬ ਕਿ कितना सेम कह रही हो जी? ਮੈਮ ਜਿਵੇਂ ਮੈਮ ਆਪਾਂ ਦੋਨੇ ਵਿਊਜ਼ ਡਿਸਕਸ ਕਰਤੇ ਫਸਟ ਤੇ ਸੈਕੰਡ ਪੀਪੀ ਦੇ ਵਿੱਚ ਮੈਮ ਜੋ हाँ जी, हाँ ਥਰਡ जी। ਆਪਾਂ ਆਪ ਦਾ ਓਪੀਨੀਅਨ ਡਿਸਕਸ ਕਰਨ ਲੱਗਦੇ ਆ ਮੈਮ ਉਹ ਮਤਲਬ ਕਿ ਸੈਕੰਡ ਪੀਪੀ ਵਾਂਗੂ ਸੇਮ ਜਾਂ ਨਹੀਂ ਹੋ ਜਾਂਦਾ। नहीं बच्चे वो अलग डिफरेंट पॉइंट देओगे तुसी। ਠੀਕ ਹੈ ਮੈਮ ਮਤਲਬ ਉਹਦੇ ਰਿਲੇਟਡ ਹੀ ਦਈਏ ਪਰ ਅਲੱਗ ਦਈਏ। ਉਹਦੇ ਰਿਲੇਟਡ ਬਟ ਸੇਮ ਨਹੀਂ ਪੁਆਇੰਟ ਦੇਣਾ ਵੀ ਜਿਹੜਾ ਆਪਾਂ ਸੈਕਿੰਡ ਵੀਪੀ ਚ ਕਰਤਾ ਉਹੀ ਆਪਾਂ ਦਈਏ। ਠੀਕ ਹੈ ਮੈਮ। ਠੀਕ ਹੈ, ਅਲੱਗ ਪੁਆਇੰਟ ਦੇਣਾ। ਓਕੇ, ਠੀਕ ਦੈਨ ਆਪਾਂ ਟਾਸਕ 2 ਦੇਖਦੇ ਹਾਂ ਜੀ ਅੱਜ ਆਪਣੇ ਕੋਲ ਕੀ ਸਟੇਟਮੈਂਟ ਹੈ। Okay, देखो some people believe that car-free days are effective ways to reduce air pollution। ਕਹਿੰਦੇ ਕੁਝ ਕੁ ਲੋਕ ਕਹਿੰਦੇ ਜਿਹੜੇ car-free days ਆ means ਉਹ ਇੱਕ ਦਿਨ ਕੋਈ ਏਦਾਂ ਵੀ cars ਨਾ ਚਲਾਈਆਂ ਜਾਣ, ਠੀਕ ਹੈ ਜੀ। effective way ਹੈ reduce ਕੀ pollution ਨੂੰ ਘਟਾਉਣ ਲਈ ਕਹਿੰਦੇ ਇੱਕ ਵਧੀਆ ਤਰੀਕਾ ਹੈ। however others argue that there are other ways that are more effective। ਕਹਿੰਦੇ ਇੱਥੇ ਹੋਰ ਵੀ ਬਹੁਤ ਸਾਰੇ ways ਹੈਗੇ ਆ, ways ਹੁੰਦਾ ਤਰੀਕੇ ਹੈਗੇ ਆ, ਠੀਕ ਹੈ ਜੀ, ਜਿਸ ਦੇ ਨਾਲ ਠੀਕ ਹੈ ਕਹਿੰਦੇ ਹੋਰ ਇਸ ਤੋਂ ਵੀ ਜ਼ਿਆਦਾ effective ਹੈਗੇ pollution ਘਟਾਉਣ ਲਈ। discuss both views and give your opinion। ਦੋਨੋਂ views discuss ਕਰਨੇ ਤੇ ਆਪਣਾ opinion ਦੇਣਾ ਹੈ। ਦੁਬਾਰਾ ਦੱਸ ਰਹੀ ਹਾਂ, ਇੱਕ ਕੁਝ ਲੋਕ ਤਾਂ ਕਹਿੰਦੇ ਵੀ ਕਾਰ ਫ੍ਰੀ ਡੇਜ਼ ਹੋਣੇ ਚਾਹੀਦੇ, ਉਹ ਜ਼ਿਆਦਾ ਇਫੈਕਟਿਵ ਮੀਨਸ ਕਾਰਸ ਕੋਈ ਵੀ ਵਹੀਕਲਸ ਨਹੀਂ ਚਲਾਉਣਾ ਚਾਹੀਦਾ, ਠੀਕ ਹੈ। ਮੰਨ ਲਓ ਇੱਕ ਦਿਨ ਲਈ ਤਾਂ ਐਟਲੀਸਟ ਇੱਕ ਵਹੀਕਲਸ ਬੰਦ ਹੋਣੇ ਚਾਹੀਦੇ, ਠੀਕ ਹੈ ਜੀ। 에ਅਰ ਪੋਲਿਊਸ਼ਨ ਨੂੰ ਘਟਾਉਣ ਲਈ ਕਹਿੰਦੇ ਕਾਰ ਫ੍ਰੀ ਡੇਜ਼ ਹੋਣੇ ਚਾਹੀਦੇ ਆ, ਠੀਕ ਹੈ। ਅਦਰਸ ਕਹਿੰਦੇ ਵੀ ਇਸ ਤੋਂ ਜ਼ਿਆਦਾ ਕੀ ਹੋਰ ਇਫੈਕਟਿਵ ਵੇਜ਼ ਵੀ ਹੈਗੇ ਆ ਪੋਲਿਊਸ਼ਨ ਨੂੰ ਘਟਾਉਣ ਲਈ। ਡਿਸਕਸ ਬੋਥ ਵਿਊਜ਼ ਐਂਡ ਗਿਵ ਯੂਰ ਓਪੀਨੀਅਨ। ਦੋਨੋਂ ਵਿਊਜ਼ ਡਿਸਕਸ ਕਰਨੇ ਤੇ ਆਪਣਾ ਆਪਣਾ ਓਪੀਨੀਅਨ ਦੇਣਾ। ਸਟੇਟਮੈਂਟ ਕਲੀਅਰ ਹੈ ਬੱਚੇ ਸਾਰਿਆਂ ਨੂੰ? Yes, ma'am. Okay, then ਦੱਸੋ ਆਪਣੇ ਆਪਣੇ points। Okay, ਆਪਣੇ ਆਪਣੇ points ਸੋਚੋ। ਜੀ ਅਗਰ ਇੱਕ ਦਿਨ ਆਪਾਂ ਯੂਜ਼ ਕਰਾਂਗੇ ਨਹੀਂ ਯੂਜ਼ ਕਰਾਂਗੇ ਕਾਰ ਫ੍ਰੀ ਡੇ ਇੱਕ ਦਿਨ ਵੀਕ 'ਚ ਜਾਂ ਮੰਥ 'ਚ ਰੱਖਾਂਗੇ ਤਾਂ ਉਹਦੇ ਨਾਲ ਬਹੁਤ ਰਿਡਕਸ਼ਨ ਹੋਊਗੀ ਪੋਲਿਊਸ਼ਨ 'ਚ, ਕਿਉਂਕਿ ਬਹੁਤ ਲੋਕ ਏਦਾਂ ਦੇ ਜਿਹੜੇ ਰੈਗੂਲਰ ਬੇਸਿਸ ਤੇ ਪ੍ਰਾਈਵੇਟ ਵਹੀਕਲਸ ਯੂਜ਼ ਕਰਦੇ ਆ, ਫਿਰ ਉਸ ਦਿਨ ਨਹੀਂ ਯੂਜ਼ ਕਰੂਗੇ। ਇੰਸਟੈਡ ਆਫ ਯੂਜ਼ਿੰਗ ਪ੍ਰਾਈਵੇਟ ਵਹੀਕਲਸ ਦੇ ਵਿਲ ਯੂਜ਼ देयर ਪਬਲਿਕ ਟਰਾਂਸਪੋਰਟ ਟੂ ਕਮਿਊਟ ਟੂ देयर ਵਰਕ ਪਲੇਸਿਸ, ਤਾਂ ਉਹਦੇ ਨਾਲ ਰਿਡਕਸ਼ਨ ਆਊਗੀ। ਓਕੇ ਓਕੇ, ਹਾਂਜੀ ਠੀਕ ਹੈ। ਇਹਦੇ ਵਿੱਚ ਹੋਰ ਮੈਮ point? ਆਪਾਂ ਜਿਵੇਂ ਈਵਨ ਆਡ ਨੰਬਰ ਵਾਲਾ ਸਿਸਟਮ ਨਹੀਂ ਸੀ ਕੀਤਾ ਦਿੱਲੀ ਦੇ ਵਿੱਚ। ਹਾਂਜੀ ਹਾਂਜੀ, ਉਹਦੀ ਐਗਜ਼ਾਮਪਲ ਵੀ ਦੇ ਸਕਦੇ ਹੋ। ਹਾਂਜੀ। ਮੈਮ ਕੱਲ ਮੈਮ ਨੇ ਰਿਕਾਰਡਿੰਗ ਸ਼ੇਅਰ ਕਰਦੀ ਸੀ ਪਰ ਉਹ ਓਪਨ ਹੀ ਨਹੀਂ ਹੋ ਰਹੀ ਮੈਮ, ਪ੍ਰਾਈਵੇਟ ਨੇ ਉਹ ਮੈਮ। ਬੱਚੇ ਕੋਈ ਇਸ਼ੂ ਹੋਣਾ ਕਿ ਓਕੇ, ਹੋਰ ਪੁਆਇੰਟਸ ਦੱਸੋ ਆਪਣੇ ਆਪਣੇ। ਮੈਮ ਸੈਕਿੰਡ ਵਿਊ ਪੁਆਇੰਟ ਆਪਾਂ ਇਹ ਲੈ ਸਕਦੇ ਹਾਂ ਕਿ ਗਵਰਨਮੈਂਟ ਨੂੰ ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ 에ਅਰ ਪੋਲਿਊਸ਼ਨ ਨਾਲ ਰਿਲੇਟਡ। ਅਵੇਅਰ ਦਾ ਨਹੀਂ ਮੀਨਸ ਹੋਰ ਤੁਸੀਂ ਇਹ ਕਹਿ ਰਹੇ ਹੋਗੇ, ਇਹ ਕਹਿ ਸਕਦੇ ਹੋ, ਠੀਕ ਹੈ ਜੀ। ਇੰਡਸਟਰੀਅਲਾਈਜੇਸ਼ਨ ਦੇ ਕਰਕੇ ਵੀ ਕੀ ਜ਼ਿਆਦਾ ਹੋ ਰਿਹਾ ਪੋਲਿਊਸ਼ਨ ਹੈ ਜਿਹੜਾ। ਇੰਡਸਟਰੀਅਲਾਈਜੇਸ਼ਨ ਜਿਹੜੀਆਂ ਇੰਡਸਟਰੀਜ਼ ਹੈ ਉਹ ਸ਼ਹਿਰਾਂ ਤੋਂ ਦੂਰ ਬਣਾਉਣੀਆਂ ਚਾਹੀਦੀਆਂ ਨੇ। ਇੰਡਸਟਰੀਜ਼ ਦੇ ਨਾਲ ਹਾਂਜੀ 에ਅਰ ਮੈਮ, ਰੂਲ ਐਂਡ ਰੈਗੂਲੇਸ਼ਨ ਉਹਨਾਂ ਤੇ ਸਟ੍ਰਿਕਟ ਕਰਨੇ ਚਾਹੀਦੇ ਆ ਜਿਹਦੇ ਨਾਲ 에ਅਰ ਪੋਲਿਊਸ਼ਨ ਘੱਟ ਹੋਵੇ। ਪਲਾਸਟਿਕ ਬਰਨ ਹੁੰਦਾ ਮੈਮ, ਉਦੋਂ 에ਅਰ ਪੋਲਿਊਸ਼ਨ ਕ੍ਰੀਏਟ ਹੁੰਦਾ ਵੀ ਉਹਦੇ ਤੇ ਬੈਨ ਲੱਗਣਾ ਪਲਾਸਟਿਕ, ਹਾਂ ਪਲਾਸਟਿਕ ਬਰਨ ਕਰਦੇ ਜਿਹੜੇ ਉਸ ਦੇ ਉੱਪਰ ਪ੍ਰੋਪਰ ਬੈਨ ਲਗਾਉਣਾ ਚਾਹੀਦਾ, ਕਿਉਂਕਿ ਜਦੋਂ ਪਲਾਸਟਿਕ ਬਰਨ ਕੀਤਾ ਜਾਂਦਾ, ਠੀਕ ਹੈ, ਉਹਦੇ ਨਾਲ ਬਹੁਤ ਸਾਰੀਆਂ ਟੌਕਸਿਕ ਗੈਸਸ ਜਿਹੜੀਆਂ ਗੈਸਸ ਵਗੈਰਾ ਐਮਿਟ ਹੁੰਦੀਆਂ ਨੇ ਜਿਹੜੀਆਂ ਕਿ ਹਰੇਕ ਲਈ ਨੁਕਸਾਨਦਾਇਕ ਹੁੰਦੀਆਂ ਨੇ। ਤੇ ਮੈਮ ਮੋਸਟ ਆਫ ਦੀ ਪੀਪਲ ਨੂੰ ਪ੍ਰੈਫਰ ਕਰਨੇ ਚਾਹੀਦੇ ਹਨ ਇਲੈਕਟ੍ਰਿਕ ਬਾਈਕਸ ਮੈਮ ਇੰਸਟੈਡ ਆਫ ਯੂਜ਼ਿੰਗ ਮਤਲਬ ਕਿ ਜਿਹੜੇ ਮੈਮ ਵਹੀਕਲਸ ਪੈਟਰੋਲ ਤੇ ਚੱਲਦੇ ਆ। ਹਾਂਜੀ ਹਾਂ, ਇਹ ਕਹਿ ਸਕਦੇ ਹੋ ਮੈਮ ਵੀ ਉਹਨਾਂ ਨੂੰ ਇਹ ਅਦਰ ਸ਼ਾਰਟ ਡਿਸਟੈਂਸ ਦੇ
ਦੇ ਲਈ ਜਿਹੜੇ ਬਾਈਕਸ ਵਗੈਰਾ ਮਤਲਬ ਬਾਈਸਾਈਕਲ ਉਹ ਯੂਜ਼ ਕਰਨੇ ਚਾਹੀਦੇ ਆ। ਹਾਂ ਸ਼ਾਰਟ ਡਿਸਟੈਂਸ ਲਈ ਬਾਈਸਾਈਕਲਸ ਯੂਜ਼ ਕਰਨੀ ਚਾਹੀਦੀ ਹੈ। ਓਕੇ ਮੈਮ Another possible solution could be to promote the public transportation. ਕਹਿ ਸਕਦੇ ਹੋ ਅਗਰ ਪਬਲਿਕ ਟਰਾਂਸਪੋਰਟੇਸ਼ਨ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਵੇ, ਜ਼ਿਆਦਾ ਵਧੀਆ ਬਣਾਇਆ ਜਾਵੇ, ਇਸ ਨਾਲ ਵੀ 에ਅਰ ਪੋਲਿਊਸ਼ਨ ਘਟੂਗਾ ਕਿਉਂਕਿ ਪ੍ਰਾਈਵੇਟ ਟਰਾਂਸਪੋਰਟ ਲੋਕ ਘੱਟ ਯੂਜ਼ ਕਰਨਗੇ। ਮੈਮ ਪੀਪਲ ਨੂੰ And there should be stringent regulation regarding the private vehicle. Like there should be only one car in a home. ਓਕੇ ਦੇਖੋ ਬੱਚੇ ਤੁਸੀਂ ਆਪਣਾ ਓਪੀਨੀਅਨ ਕਿਹੜੀ ਸਾਈਡ ਹੋ ਕੇ ਚੱਲੋਗੇ ਵੀ ਦੇਅਰ ਆਰ ਅਦਰ ਮੋਰ ਇਫੈਕਟਿਵ ਵੇਜ਼ ਹੈਗੇ ਆ, ਹੋਰ ਵੀ ਜ਼ਿਆਦਾ ਇਫੈਕਟਿਵ ਵੇਜ਼ ਹੈਗੇ ਆ। ਠੀਕ ਹੈ ਕਿੱਦਾਂ ਦੇਖੋ ਪਹਿਲੇ ਬੀਪੀ ਦੇ ਵਿੱਚ ਤੁਸੀਂ ਕਾਰ ਡੇਜ਼ ਬਾਰੇ ਲਿਖੋਗੇ, ਕਾਰ ਡੇਜ਼ ਬਾਰੇ ਕਿੱਦਾਂ ਲਿਖੋਗੇ, ਤੁਸੀਂ ਲਿਖੋਗੇ ਜਿਹੜੇ ਵਹੀਕਲਸ ਹੈ ਉਹ ਕੀ ਹੈ ਜੀ ਮੇਨ ਰੀਜ਼ਨ ਹੈਗੇ ਆ 에ਅਰ ਪੋਲਿਊਸ਼ਨ ਦਾ, ਵਹੀਕਲਸ ਕਰਕੇ ਜ਼ਿਆਦਾ 에ਅਰ ਪੋਲਿਊਸ਼ਨ ਹੋ ਰਿਹਾ ਹੈ। ਤੁਸੀਂ ਇਹਦੇ ਵਿੱਚ ਕਹਿ ਸਕਦੇ ਹੋ ਅੱਜ ਕੱਲ੍ਹ ਲੋਕਾਂ ਦੇ ਹੈਕਟਿਕ ਸਕੇਜੂਲ ਦੇ ਕਰਕੇ ਲੋਕ ਆਪਣੇ ਪ੍ਰਾਈਵੇਟ ਵਹੀਕਲਸ ਪ੍ਰੈਫਰ ਕਰਦੇ ਆ। ਠੀਕ ਹੈ ਕਿਤੇ ਵੀ ਕਮਿਊਟ ਕਰਨ ਲਈ, ਕਮਿਊਟ ਹੁੰਦਾ ਟਰੈਵਲ, ਕਿਤੇ ਵੀ ਟਰੈਵਲ ਆਉਣ ਜਾਣ ਦੇ ਲਈ। ਠੀਕ ਹੈ ਜੀ ਆਪਣੇ ਆਪਣੇ ਪ੍ਰਾਈਵੇਟ ਵਹੀਕਲਸ ਨੂੰ ਪ੍ਰੈਫਰੈਂਸ ਦਿੰਦੇ ਆ ਲੋਕ, ਜਿਹੜੇ ਕੀ ਹੈ ਬਹੁਤ ਸਾਰੀਆਂ ਟੌਕਸਿਕ ਗੈਸਸ ਹੈ ਜਿਹੜੀਆਂ ਅਮਿਟ ਕਰਦੇ ਆ 에ਅਰ ਦੇ ਵਿੱਚ। ਠੀਕ ਹੈ ਜਿਹਦੇ ਨਾਲ ਸਾਡੀ 에ਅਰ ਹੈ ਜਿਹੜੀ 에ਅਰ ਬਹੁਤ ਜ਼ਿਆਦਾ ਪੋਲਿਊਟ ਹੋ ਜਾਂਦੀ ਹੈ। ਰਿਡਕਸ਼ਨ ਕਿਵੇਂ ਕੀਤੀ ਜਾ ਸਕਦੀ ਹੈ ਅਗਰ ਕੀ ਇਹ ਲੋਕ ਕਾਰ ਫ੍ਰੀ ਡੇਜ਼ ਹੋਣਗੇ ਦੈਨ ਕੀ ਇਹ ਲੋਕ ਕਾਰਸ ਨੂੰ ਯੂਜ਼ ਨਹੀਂ ਕਰਨਗੇ, ਪ੍ਰਾਈਵੇਟ ਵਹੀਕਲਸ ਨੂੰ ਯੂਜ਼ ਨਹੀਂ ਕਰਨਗੇ, ਜਿਸ ਨਾਲ ਜਿਹੜੇ ਪੋਲਿਊਸ਼ਨ ਦੀ ਮਾਤਰਾ ਕੀ ਹੈ ਇੱਕ ਦਿਨ ਦੇ ਹਿਸਾਬ ਨਾਲ ਹੀ ਬਹੁਤ ਜ਼ਿਆਦਾ ਘਟ ਸਕਦੀ ਆ। ਐਗਜ਼ਾਮਪਲ ਪਾ ਸਕਦੇ ਹੋ ਆਸਟ੍ਰੇਲੀਆ ਦੇ ਵਿੱਚ 1 ਕਾਰ ਫ੍ਰੀ ਡੇ ਹੈਗਾ, ਸਮ ਏਰੀਆ ਦੇ ਆਸਟ੍ਰੇਲੀਆ ਦੇ ਕੁਝ ਜਿਹੜੇ ਕਈ ਏਰੀਆਜ਼ ਹੈਗੇ ਉਹਨਾਂ ਦੇ ਵਿੱਚ ਕਾਰ ਫ੍ਰੀ ਡੇ ਹੈਗਾ ਜਿੱਥੇ ਕੀ ਪੋਲਿਊਸ਼ਨ ਹੈ ਜਿਹੜਾ ਘੱਟ ਹੈਗਾ। in Australia in some areas of Australia ਕਹੋਗੇ, ਪੂਰੇ ਆਸਟ੍ਰੇਲੀਆ 'ਚ ਨਹੀਂ ਕਹੋਗੇ, ਕੁਝ ਕੁ ਏਰੀਆਜ਼ ਦੇ ਵਿੱਚ। ਕਲੀਅਰ ਹੈ 1 ਪੁਆਇੰਟ ਮੈਂਸ਼ਨ ਕਰੋਗੇ। ਫਿਰ ਆਫਟਰ ਦੈਟ ਸੈਕਿੰਡ ਬੀਪੀ ਦੇ ਵਿੱਚ ਕਿੱਦਾਂ ਮੈਂਸ਼ਨ ਕਰਨਾ ਤੁਸੀਂ, ਸੈਕਿੰਡ ਦੇ ਵਿੱਚ ਅਦਰ ਵੀ ਹੈਗੇ ਆ ਜਿਸ ਦੇ ਨਾਲ ਕੀ 에ਅਰ ਜਿਹੜੀ ਪੋਲਿਊਟ ਹੋ ਰਹੀ ਹੈ, ਅਦਰਵੇਜ਼ ਦੇ ਨਾਲ ਕੀ ਹੈ 에ਅਰ ਪੋਲਿਊਸ਼ਨ ਨੂੰ ਰਿਡਿਊਸ ਕੀਤੇ ਜਾਂਦੇ, ਜਿਵੇਂ ਫਰਸਟਲੀ ਇੰਡਸਟਰੀਲਾਈਜੇਸ਼ਨ ਹੈਗਾ, ਇੰਡਸਟਰੀ ਦੇ ਫੈਕਟਰੀਜ਼ ਹੈ ਜਿਹੜੀਆਂ ਬਹੁਤ ਸਾਰੀਆਂ ਜਿਹੜੀ ਅਮਿਊਟ ਕਰਦੀਆਂ ਨੇ ਪੋਇਜ਼ਨਸ ਗੈਸਸ ਨੂੰ ਅਮਿਟ ਕਰਦੀਆਂ ਨੇ, ਕੈਮੀਕਲਸ ਨੂੰ ਅਮਿਟ ਕਰਦੀਆਂ, ਹੀਟ ਨੂੰ ਅਮਿਟ ਕਰਦੀਆਂ এনवायरमेंट ਦੇ ਵਿੱਚ। ਠੀਕ ਹੈ ਜੀ ਇਸ ਦੇ ਨਾਲ ਕੀ ਹੈਗਾ ਬਹੁਤ ਸਾਰਾ ਪੋਲਿਊਸ਼ਨ ਹੁੰਦਾ ਹੈ। ਇਹਦੇ ਕਰਕੇ ਸਰਕਾਰ ਨੂੰ ਕੀ ਹੈ ਇੰਡਸਟਰੀਜ਼ ਹੈ ਜਿਹੜੀਆਂ ਸ਼ਹਿਰਾਂ ਤੋਂ ਬਾਹਰ ਬਣਾਉਣੀਆਂ ਚਾਹੀਦੀਆਂ। ਦੂਸਰਾ ਕੀ ਕਰਨਾ ਚਾਹੀਦਾ ਇੰਡਸਟਰੀਜ਼ ਤੇ ਟੈਕਸ ਇੰਪੋਜ਼ ਕਰਨਾ ਚਾਹੀਦਾ ਜਿਹੜੀਆਂ ਬਹੁਤ ਜ਼ਿਆਦਾ ਪੋਲਿਊਸ਼ਨ ਹੈ ਜਿਹੜਾ ਕ੍ਰੀਏਟ ਕਰਦੀਆਂ ਨੇ। ਠੀਕ ਹੈ ਇਸ ਨਾਲ ਘੱਟ ਜੂਗਾ। ਸੈਕੰਡਲੀ ਕੀ ਹੋ ਜਾਊਗਾ ਜਿਹੜੀ ਬਰਨਿੰਗ ਆਫ ਫੋਸਿਲ ਫਿਊਲਸ ਆਰ ਉਹਦੇ ਕਰਕੇ ਵੀ ਰਿਜ਼ਲਟ ਹੋ ਰਹੇ ਜਿਹੜੇ ਫੋਸਿਲ ਫਿਊਲ ਦੇ ਕਰਕੇ ਕੀ ਆਪਣੇ ਜਿਹੜੇ এনवायरमेंट ਦੇ ਵਿੱਚ ਸਮੋਕ ਹੋ ਰਹੀ ਹੈ। ਠੀਕ ਹੈ ਸਾਰਾ এনवायरमेंट ਪੋਲਿਊਟ ਹੋ ਰਿਹਾ ਫੋਸਿਲ ਫਿਊਲਸ ਦੇ ਕਾਰਨ। ਠੀਕ ਹੈ ਬਰਨ ਨਹੀਂ ਕਰਨਾ ਚਾਹੀਦਾ ਹੈਗਾ। ਠੀਕ ਹੈ ਜੀ ਇਹਨਾਂ ਵੇਜ਼ ਦੇ ਨਾਲ ਵੀ ਕੀ ਹੈ ਇਸ ਨੂੰ ਘਟਾਇਆ ਜਾ ਸਕਦਾ ਹੈ। ਕਲੀਅਰ ਹੈ ਮੈਮ ਆਪਾਂ ਇਹਦੀ ਗੱਲ ਕਰ ਸਕਦੇ ਹਾਂ ਵੀ ਜਿਵੇਂ ਹੁਣ ਫਸਲਾਂ ਨੂੰ ਅੱਗ ਲਾਈ ਜਾਂਦੀ ਹੈਗੀ ਹੈ। ਹਾਂ ਓਬਵੀਅਸਲੀ ਕਰ ਸਕਦੇ ਹੋ ਵੀ ਇਹ ਵੀ ਮੇਨ ਰੀਜ਼ਨ ਹੈ 에ਅਰ ਪੋਲਿਊਸ਼ਨ ਦਾ। ਮੈਮ ਏਦਾਂ ਲਿਖ ਸਕਦੇ ਹਾਂ ਪਲਾਂਟਿੰਗ ਟਰੀਜ਼, ਮੋਰ ਪਲਾਂਟਿੰਗ ਟਰੀਜ਼। ਹਾਂ ਉਹਦੇ ਨਾਲ ਵੀ 에ਅਰ ਪੋਲਿਊਸ਼ਨ ਘਟਾਇਆ ਜਾ ਸਕਦਾ। ਮੈਮ ਉਹ ਬੀਪੀ ਆਪਣੇ 1 ਚ ਥੋੜੀ ਨਾ ਲਿਖਾਂਗੇ, ਬੀਪੀ 1 ਚ ਤਾਂ ਬਸ ਇਹੀ ਲਿਖਾਂਗੇ ਕਿ ਕਾਰ ਫ੍ਰੀ ਡੇਜ਼ ਹੋਣੇ ਚਾਹੀਦੇ ਨੇ ਜਿੱਦਾਂ ਅਦਰ ਹਾਂਜੀ ਮੈਂ ਕੰਟਰੀ ਦੇ ਤੁਹਾਨੂੰ ਵਿੱਚ ਆ। ਦੱਸਦੀ BP 1 ਦੇ ਵਿੱਚ ਤੁਸੀਂ ਕਾਰ ਫ੍ਰੀ ਡੇਜ਼ ਬਾਰੇ ਲਿਖੋਗੇ ਐਂਡ BP 2 ਦੇ ਵਿੱਚ ਤੁਸੀਂ ਕੀ ਲਿਖੋਗੇ ਅਦਰ ਇਫੈਕਟਿਵ ਵੇਜ਼। ਅਦਰ ਪਹਿਲਾਂ ਤੁਹਾਨੂੰ ਫੈਕਟਰ ਇੰਟਰੋਡਕਸ਼ਨ ਦੇਖੋ, ਇੰਟਰੋਡਕਸ਼ਨ ਆਪਾਂ ਕੱਲ ਤੁਹਾਨੂੰ ਕਰਵਾਈ ਸੀ ਕਿੱਦਾਂ ਕਰਦੇ ਆ ਵੈਦਰ ਔਰ ਨਾਲ ਹੀ ਕਰਾਂਗੇ। ਠੀਕ ਹੈ ਜੀ ਇਹਦੀ ਅਗਰ ਤੁਸੀਂ ਜੀਰੈਂਟ ਬਣਾਉਣਾ ਚਾਹੋ ਜੀਰੈਂਟ ਕੀ ਬਣਾ ਸਕਦੇ ਹੋ ਜਿਹੜਾ ਇਨਕਰੀਜ਼ਿੰਗ ਪੋਲਿਊਸ਼ਨ ਹੈਗਾ। ਮੈਂ ਤੁਹਾਨੂੰ ਇੰਟਰੋਡਕਸ਼ਨ ਲਿਖ ਕੇ ਦੱਸ ਰਹੀ ਜੀਰੈਂਟ ਦੱਸ ਰਹੀ ਹਾਂ। ਮੈਮ ਏਦਾਂ ਪਾ ਸਕਦੇ ਹਾਂ ਜਨਰਲ ਲਾਈਨ ਇਨਕਰੀਜ਼ਿੰਗ ਪੋਲਿਊਸ਼ਨ ਇਜ਼ ਕਾਮਨ ਇਨ ਦੀ ਮਾਡਰਨਾਈਜੇਸ਼ਨ ਐਰਾ। ਕਾਮਨ ਦੀ ਜਗ੍ਹਾ ਤੇ ਹੈਜ਼ ਬਿਕਮ ਅ ਗ੍ਰੇਵ ਕੰਸਰਨ ਲਿਖਾਂਗੇ ਬੱਚੇ ਵੀ ਬਹੁਤ ਜ਼ਿਆਦਾ ਵੱਡਾ ਕੰਸਰਨ ਬਣ ਚੁੱਕਿਆ ਹੈ। ਓਕੇ ਮੈਮ। ਮੈਮ ਪ੍ਰੈਸਿੰਗ ਇਸ਼ੂ ਵੀ ਲਿਖ ਸਕਦੇ ਹਾਂ। ਕੀ ਜੀ ਪ੍ਰੈਸਿੰਗ ਇਸ਼ੂ ਟ੍ਰੈਫਿਕ ਵਾਲਾ ਬੱਚੇ ਇੱਧਰ ਪੋਲਿਊਸ਼ਨ ਨਾਲ ਨਹੀਂ ਆਪਾਂ ਜਰਨਲ ਲਾਈਨ ਨਹੀਂ ਲਿਖ ਸਕਦੇ। increasing pollution is a major problem ਐ ਲਿਖ ਸਕਦੇ ਹਾਂ। ਹਾਂ ਮੇਜਰ ਬੱਚੇ ਗ੍ਰੈਵ ਹੈ ਨਹੀਂ ਮੇਜਰ ਹੀ ਹੁੰਦਾ। ਓਕੇ ਮੈਮ ਬਸ ਗ੍ਰੈਵ ਹੈ ਜਿਹੜਾ ਉਹ ਇੱਕ ਆਪਣਾ ਵੋਕੈਬਲਰੀ ਵਰਡ ਆ ਗਿਆ। ਦੇਖੋ ਆਪਾਂ ਕੀ ਲਿਖਿਆ ਇਨਕਰੀਜ਼ਿੰਗ ਪੋਲਿਊਸ਼ਨ ਹੈਜ਼ ਬਿਕਮ ਅ ਗ੍ਰੈਵ ਕੰਸਰਨ। ਗ੍ਰੈਵ ਹੁੰਦਾ ਜੀ ਮੇਜਰ ਬਹੁਤ ਜ਼ਿਆਦਾ ਵੱਡਾ ਕੰਸਰਨ ਬਣ ਚੁੱਕਿਆ ਇਨ ਦਿਸ ਮਾਡਰਨ ਐਰਾ ਦੇ ਵਿੱਚ ਇਸ ਮਾਡਰਨ ਐਰਾ ਦੇ ਵਿੱਚ। ਮੈਮ ਪੋਲਿਊਸ਼ਨ ਤੋਂ ਬਾਅਦ ਇਜ਼ ਵੀ ਆ ਸਕਦਾ ਕਿ ਹੈਜ਼ ਹੀ ਆਉਣਾ। ਹੈਜ਼ ਬੱਚੇ ਹੋ ਚੁੱਕਿਆ
ਜਾਂ ਫਿਰ ਜੇ ਇਜ਼ ਲਿਖੋਗੇ ਫਿਰ ਇਹ ਬਿਕਮਿੰਗ ਆਊਗਾ, ਇਜ਼ ਬਿਕਮਿੰਗ ਅ ਗ੍ਰੇਵ ਕੰਸਰਨ ਬਣਦਾ ਜਾ ਰਿਹਾ, ਇਜ਼ ਵੀ ਆ ਸਕਦਾ, ਫਿਰ ਆਈਐਨਜੀ ਫਾਰਮ ਆਊਗੀ। ਓਕੇ ਮੈਮ। ਦੇਖੋ ਫਿਰ ਇਹਦੀ ਤੁਸੀਂ ਕਿੱਦਾਂ ਆਪਾਂ ਕਰ ਦਿਆਂਗੇ, ਇਟ ਇਜ਼ ਆਰਗੂਡ ਅਮੰਗ ਇੰਡੀਵਿਜੂਅਲਸ। ਮੈਮ ਕਾਰ ਫ੍ਰੀ ਦਾ ਮਤਲਬ ਜਿੰਨੇ ਵੀ ਕਮਿਊਟ ਕਰਨ ਵਹੀਕਲਸ ਹੈਗੇ ਨੇ ਸਾਰਿਆਂ ਦੀ ਗੱਲ ਹੈ? ਪ੍ਰਾਈਵੇਟ ਵਹੀਕਲਸ ਦੀ ਗੱਲ ਹੈ ਬੱਚੇ। ਮੈਮ ਪਬਲਿਕ ਬੱਸਿਸ ਵਗੈਰਾ ਦੀ ਗੱਲ ਨਹੀਂ ਹੈਗੀ। ਹੂੰ। ਮੈਮ ਮਾਡਰਨ ਐਰਾ ਨੂੰ ਕੰਟੈਂਪਰਰੀ ਐਰਾ ਵੀ ਲਿਖ ਸਕਦੇ? ਹਾਂਜੀ ਲਿਖ ਸਕਦੇ ਹੋ ਬੱਚੇ। ਦੇਖੋ ਆਪਾਂ ਦੇਖੋ ਕਿ ਜਿੱਦਾਂ ਕੱਲ ਤੁਹਾਨੂੰ ਵੈਦਰ ਔਰ ਦੱਸਿਆ ਸੀ, ਇਟ ਇਜ਼ ਆਰਗੂਡ ਅਮੰਗ ਇੰਡੀਵਿਜੂਅਲਸ, ਲੋਕਾਂ ਵਿਚਕਾਰ ਆਰਗੂਮੈਂਟ ਕੀਤਾ ਜਾਂਦਾ ਹੈ ਵੈਦਰ ਕਾਰ ਫ੍ਰੀ ਡੇਜ਼ ਆਰ ਦਾ ਬੈਸਟ ਵੇ ਟੂ ਡਿਕਲਾਈਨ। ਕਹਿੰਦੇ ਕਾਰ ਫ੍ਰੀ ਡੇਜ਼ ਹੈ ਜਿਹੜੇ ਉਹ ਇੱਕ ਬੈਸਟ ਵੇ ਹੈਗਾ ਟੂ ਡਿਕਲਾਈਨ, ਡਿਕਲਾਈਨ ਹੁੰਦਾ ਘਟਾਉਣਾ, 에ਅਰ ਪੋਲਿਊਸ਼ਨ ਨੂੰ ਘਟਾਉਣ ਦਾ, ਔਰ ਅਦਰ ਟੈਕਨੀਕਸ ਆਰ ਮੋਰ ਬੈਨੀਫੀਸ਼ੀਅਲ, ਜਾਂ ਫਿਰ ਹੋਰ ਟੈਕਨੀਕਸ ਹੈ ਉਹ ਜ਼ਿਆਦਾ ਵਧੀਆ ਨੇ। ਠੀਕ ਹੈ, ਇੱਥੇ ਆਪਣੀ ਥੀਸਿਸ ਲਾਈਨ ਕੀ ਹੋ ਜਾਊ, ਆਪਾਂ ਜਿਹੜੀ ਸੈਕਿੰਡ ਨੋਸ਼ਨ ਨੂੰ ਜ਼ਿਆਦਾ ਕਹਿ ਰਹੇ ਹਾਂਗੇ ਵਧੀਆ। ਅਜੇ 2 ਲੈ ਗਏ ਸੀ ਹੁਣ। ਅੱਛਾ ਮੈਮ ਇੱਕ ਆਪਾਂ ਇੰਟਰੋਡਕਸ਼ਨ ਵਾਲੇ ਪੈਰਾਗ੍ਰਾਫ ਦੇ ਵਿੱਚ ਜਿੱਦਾਂ ਹੁਣ 3 ਲਾਈਨਸ ਬਣਾਉਂਦੇ ਆ, 4 ਵੀ ਬਣਾ ਸਕਦੇ ਹਾਂ ਜੀ? ਕਿੱਦਾਂ 4 ਬੱਚੇ? ਮੈਮ ਜਿੱਦਾਂ ਹੁਣ ਆਪਾਂ 3rd ਲਾਈਨ ਲਿਖ ਰਹੇ ਹੈਗੇ ਆ, ਅਗਰ ਆਪਾਂ ਨੂੰ ਆਪਾਂ ਵਿੱਚ ਇੱਕ ਹੋਰ ਲਾਈਨ ਐਡ ਕਰ ਸਕਦੇ ਹੈਗੇ ਆ ਜੇ ਆਪਾਂ ਨੂੰ ਲੱਗਦਾ ਨਹੀਂ ਕੋਈ? ਹੋਰ ਐਕਸਟਰਾ ਕੁਝ ਨਹੀਂ ਐਡ ਕਰਨਾ ਆਪਾਂ। ਠੀਕ ਹੈ। ਮੈਮ ਹਾਂਜੀ ਕਈ ਵਾਰ ਕੁਐਸਚਨ ਇਦਾਂ ਦਾ ਆ ਜਾਂਦਾ ਵਾ, ਬਹੁਤ ਟਫ ਹੁੰਦਾ ਆ ਕਿ ਉਹਦੀ ਆਪਾਂ ਨੂੰ ਜਨਰਲ ਲਾਈਨ ਸਮਝ 'ਚ ਨਹੀਂ ਆਉਂਦੀ, ਤੇ ਉਹਦੀ ਇਦਾਂ ਡਿਸਕਸ ਬਹੁਤ ਵੀ ਆ ਗਿਆ, ਤਾਂ ਉਹਦੀ ਸਟਾਰਟਿੰਗ ਏਦਾਂ ਕਰਦੀ ਹੈ, ਇਟ ਇਜ਼ ਆਰਗੂ ਅਮੰਗ। ਹਾਂ ਬਸ ਜਰਨਲ ਲਾਈਨ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ ਵੀ ਕੰਪਲਸਰੀ ਨਹੀਂ ਹੈਗੀ ਲਿਖਣੀ, ਯੈਸ ਮੈਮ। ਆਪਸ਼ਨਲ ਹੈ ਇਹ ਆਪਣੇ ਲਈ, ਅਗਰ ਤੁਹਾਡੇ ਤੋਂ ਵਧੀਆ ਲੱਗ ਰਹੀ ਹੈ। ਬੱਚੇ ਗ੍ਰੇਵ ਦਾ ਮਤਲਬ ਹੁੰਦਾ ਜੀ ਮੇਜਰ, ਬਹੁਤ ਜ਼ਿਆਦਾ ਵੱਡਾ। ਯੈਸ। ਦੇਖੋ ਕੀ ਲਿਖਿਆ ਆਪਣੇ, ਦੇਖੋ ਫਰਸਟਲੀ ਆਪਣੀ ਜਰਨਲ ਲਾਈਨ ਇਨਕਰੀਜ਼ਿੰਗ ਪੋਲਿਊਸ਼ਨ ਹੈਜ਼ ਬਿਕਮ ਅ ਗ੍ਰੇਵ ਕੰਸਰਨ ਇਨ ਦਿਸ ਮਾਡਰਨ ਐਰਾ। ਇਸ ਮਾਡਰਨ ਐਰਾ ਦੇ ਵਿੱਚ ਕੀ ਇਹ ਬਹੁਤ ਜ਼ਿਆਦਾ ਵੱਡਾ ਕੰਸਰਨ ਬਣ ਚੁੱਕਿਆ।
ਇਟ ਇਜ਼ ਆਰਗੂਡ ਅਮੰਗ ਇੰਡੀਵਿਜੂਅਲਸ ਕੀ ਹੁੰਦਾ ਲੋਕ ਪੀਪਲ ਲੋਕਾਂ ਵਿਚਕਾਰ ਕਹਿੰਦੇ ਆਰਗੂਮੈਂਟ ਕੀਤਾ ਜਾਂਦਾ ਵੈਦਰ ਕੀ ਹੈ ਜੀ ਕਾਰ ਫ੍ਰੀ ਡੇਜ਼ ਆਰ ਦਾ ਬੈਸਟ ਵੇ ਟੂ ਡਿਕਲਾਈਨ ਕਾਰ ਪੋਲਿਊਸ਼ਨ ਕਾਰ ਫ੍ਰੀ ਡੇਜ਼ ਮਤਲਬ ਕਿ ਕਾਰ ਤੋਂ ਰਹਿਤ ਵਹੀਕਲਸ ਨਾ ਚੱਲਣ ਪ੍ਰਾਈਵੇਟ ਠੀਕ ਹੈ ਜੀ ਉਹ ਇੱਕ ਬੈਸਟ ਵੇ ਹੈ ਠੀਕ ਹੈ ਪੋਲਿਊਸ਼ਨ ਨੂੰ ਘਟਾਉਣ ਦਾ ਔਰ ਅਦਰ ਟੈਕਨੀਕਸ ਆਰ ਮੋਰ ਬੈਨੀਫੀਸ਼ੀਅਲ ਜਾਂ ਫਿਰ ਹੋਰ ਟੈਕਨੀਕਸ ਹੈ ਜਿਹੜੀਆਂ ਉਹ ਜ਼ਿਆਦਾ ਵਧੀਆ ਨੇ I believe that ਮੈਂ ਕੀ ਵਿਸ਼ਵਾਸ ਕਰਦਾ the later notion is more logical ਮੈਨੂੰ ਲੱਗਦਾ ਵੀ ਜਿਹੜੇ ਦੂਜੇ ਕੀ ਹੈਗੇ ਹੋਰ ਉਹ ਜ਼ਿਆਦਾ ਵਧੀਆ ਹੈਗੀ ਹੈ and will explain both viewpoints in the forthcoming paragraphs ਤੇ ਦੋਨੋਂ ਹੀ ਵਿਊ ਪੁਆਇੰਟਸ ਮੈਂ ਆਉਣ ਵਾਲੇ ਪੈਰਾਗ੍ਰਾਫਸ ਐਕਸਪਲੇਨ ਕਰੂੰ ਇਹ ਤੁਸੀਂ ਕੱਲੀ ਲੇਟਰ ਵੀ ਕਹਿ ਸਕਦੇ ਹੋ ਜਾਂ ਫਿਰ ਦੋਨੋਂ ਵੀ ਕਹਿ ਸਕਦੇ ਹੋ ਦੇਖੋ ਅਗਰ ਕਾਰ ਫ੍ਰੀ ਡੇਜ਼ ਹੋ ਤਾਂ ਵੀ ਬੈਨੀਫੀਸ਼ੀਅਲ ਹੋ ਅਗਰ ਇੱਕ ਚੀਜ਼ ਕਹਿਣਾ ਹੈ ਤਾਂ ਇੱਕ ਵੀ ਕਹਿ ਸਕਦੇ ਹੋ ਓਪੀਨੀਅਨ ਤੁਹਾਡਾ ਖੁਦ ਦਾ ਹੋਊਗਾ ਆਪਣਾ ਸਮਝ ਆ ਗਿਆ ਇੰਟਰੋਡਕਸ਼ਨ ਚ ਬੱਚੇ ਕਿਸੇ ਨੂੰ ਕੋਈ ਕਨਫਿਊਜ਼ਨ ਹੋਵੇ ਮੈਮ ਜੇ ਆਪਾਂ ਉਹ ਮਤਲਬ ਕਿ ਆਪਣੇ ਵਿਊ ਪੁਆਇੰਟ ਦੇ ਵਿੱਚ ਮੈਮ ਕਿ ਆਪਾਂ ਦੋਨੇ ਪੁਆਇੰਟਸ ਲਿਖਣੇ ਆ ਮਤਲਬ ਕਿ ਤੁਸੀਂ ਕਿਹਾ ਕਿ ਤੁਸੀਂ ਜੇ ਦੋਨੇ ਵੱਲ ਹੀ ਹੋ ਤਾਂ ਫਸਟ ਪੀਪੀ ਦੇ ਵਿੱਚ ਫਸਟ ਪੁਆਇੰਟ ਡਿਸਕਸ ਕਰ ਦਾਂਗੇ ਸੈਕੰਡ ਦੇ ਵਿੱਚ ਸੈਕੰਡ ਤੇ ਥਰਡ ਦੇ ਵਿੱਚ ਮਤਲਬ ਕਿ ਦੋਨੇ ਹੀ ਦੱਸ ਦਾਂਗੇ ਇਕੱਠੇ ਦੋਨਾਂ ਬਾਰੇ ਹਾਂ ਵੀ ਦੋਨੋਂ ਹੀ ਨਾਟ ਓਨਲੀ ਵਟ ਆਲਸੋ ਸਟਰਕਚਰ ਲਗਾ ਕੇ ਕਰ ਦੂੰਗੀ ਵੀ ਦੋਨੋਂ ਹੀ ਬੈਸਟ ਵੇਜ਼ ਹੈਗੇ ਠੀਕ ਹੈ ਮੈਮ ਠੀਕ ਹੈ ਹੁਣ ਦੇਖੋ ਫਰਸਟਲੀ ਆਪਾਂ ਵਿਦ ਦਾ ਵਿਊ ਟੂ ਡਿਸਕਸ ਆਪਣਾ ਕਨੈਕਟਰ ਹੈਗਾ ਫਰਸਟ ਪੀਪੀ ਦਾ ਵਿਦ ਦਾ ਵਿਊ ਟੂ ਡਿਸਕਸ ਲਿਖਣ ਤੋਂ ਬਾਅਦ ਕੀ ਜੀ ਆਪਾਂ ਕੁਐਸਚਨ ਬਣਾਉਣਾ ਹੁੰਦਾ ਮੈਮ ਫਿਰ ਜੇ ਆਪਾਂ ਦੋਨੋਂ ਵੱਲ ਜਾਵਾਂਗੇ ਫਿਰ ਆਪਾਂ ਇਹ ਤਾਂ ਨਹੀਂ ਕਵਾਂਗੇ ਕਿ ਫਾਰਮਰ ਜ਼ਿਆਦਾ ਵਧੀਆ ਜਾਂ ਹਾਂ ਲੇਟਰ ਜ਼ਿਆਦਾ ਵਧੀਆ ਇੱਥੇ ਨਹੀਂ ਕਹੂੰਗੀ ਇੱਥੇ ਤੁਸੀਂ ਫਿਰ ਜੇ ਤੁਸੀਂ ਦੋਨਾਂ ਵੱਲ ਜਾਓਗੇ ਚਲੋ ਮੈਂ ਉਹਦਾ ਵੀ ਲਿਖ ਦਿੰਨੀ ਆ ਅਗਰ ਦੋਨਾਂ ਵੱਲ ਅਗਰ ਤੁਸੀਂ ਲੇਟਰ ਵੱਲ ਜਾ ਰਹੇ ਹੋ ਤਾਂ ਇੱਥੇ ਲੇਟਰ ਲਿਖ ਦੋਗੇ ਕਿਉਂਕਿ ਫਾਰਮਰ ਵੱਲ ਤਾਂ ਕੱਲੀ ਆਪਾਂ ਜਾ ਹੀ ਨਹੀਂ ਸਕਦੇ ਜਾਂ ਫਿਰ ਕਹੋਗੇ ਬੋਥ ਨੋਸ਼ਨਸ ਆਰ ਇਕੁਅਲੀ ਇੰਪੋਰਟੈਂਟ ਉਹ ਮੈਂ ਤੁਹਾਡੀ ਅਲੱਗ ਇੱਥੇ ਲਿਖ ਦਿੰਨੀ ਆ ਇਹਦੇ ਨਾਲ ਹੀ ਠੀਕ ਹੈ ਦ ਲੇਟਰ ਨੋਸ਼ਨ ਇਜ਼ ਮੋਰ ਲੌਜੀਕਲ ਤੋਂ ਬਾਅਦ ਲਿਖਿਆ ਮੈਂ both views are both notions are ਮੈਮ ਵਿਊਜ਼ ਨੂੰ ਨੋਸ਼ਨ ਕਹਿੰਦੇ ਆ views ਨੇ ਬੱਚੇ ਜਿਹੜੀਆਂ ਸਟੇਟਮੈਂਟਸ ਦਿੱਤੇ ਹੁੰਦੇ ਨੇ both notions ਹੈ ਜਿਹੜੀਆਂ ਦੋਨੋਂ ਹੀ notions ਨੇਗੀਆਂ ਹੈਲਪਫੁਲ ਨੇਗੀਆਂ can be ਨਾਲ ਬਣਾਉਂਗੇ both notions can be ਮੈਮ ਕਾਰ ਫ੍ਰੀ ਡੇਜ਼ ਨੂੰ ਆਪਾਂ ਕਾਰ ਫ੍ਰੀ ਡੇਜ਼ ਹੀ ਕਵਾਂਗੇ ਇਹਦੇ ਸਿਨੋਨਿਮਸ ਨਹੀਂ ਹਾਂਜੀ ਹੈਗੇ ਹਾਂਜੀ ਇਹਦੇ synonyms ਨਹੀਂ ਹੈਗੇ ਦੇਖੋ ਜਿਆਦਾ ਤੁਸੀਂ ਇਹ ਲਿਖ ਸਕਦੇ ਹੋਗੇ I believe that the later notion is more logical ਜਾਂ ਇਹ ਲਿਖ ਸਕਦੇ ਹੋ both notions can be helpful to reduce pollution ਦੋਨੋਂ ਹੀ notions ਹੈ ਕੀ ਹੈ helpful ਹੋ ਸਕਦੇ ਨੇ pollution ਨੂੰ ਘਟਾਉਣ ਲਈ ਕਲੀਅਰ ਹੈ ਇਹਨਾਂ ਦੋਨਾਂ ਚੋਂ ਇੱਕ ਚੀਜ਼ ਹੀ ਲਿਖੋਗੇ ਦੇਖੋ ਜਿਹੜੀ ਸਲੈਸ਼ ਪਾ ਕੇ ਲਿਖਿਆ ਮੈਂ ਠੀਕ ਹੈ ਫਿਰ ਫਰਸਟ ਪੀਪੀ ਕਿੱਦਾਂ ਲਿਖੋਗੇ ਜੀ why car free days ਦੇਖੋ ਤੁਸੀਂ ਲਿਖੋਗੇ with the view to discuss why car free days can be fruitful ਹੁੰਦਾ ਜੀ beneficial ਹੋ ਸਕਦੇ ਆ to solve the issue of pollution ਦੇ issue ਨੂੰ solve ਕਰਨ ਲਈ ਕਲੀਅਰ ਹੈ ਜੀ ਫਿਰ ਫਰਸਟ ਐਂਡ ਦਾ ਫਾਰਮੋਸਟ ਲਿਖ ਕੇ ਤੁਸੀਂ ਆਪਣਾ ਪੁਆਇੰਟ ਦੇਣਾ ਸ਼ੁਰੂ ਕਰ ਦੋਗੇ ਹੁਣ ਤੁਸੀਂ ਸਾਰੇ ਖੁਦ ਲਿਖੋਗੇ ਅਗਰ ਕਿਸੇ ਨੂੰ ਕੋਈ ਡਾਊਟ ਹੈਗਾ ਦੈਨ ਤੁਸੀਂ ਆਪਣਾ ਡਾਊਟ ਜਿਹੜਾ ਕਲੀਅਰ ਕਰੋਗੇ ਤੁਸੀਂ ਚੈਟ ਬਾਕਸ ਦੇ ਵਿੱਚ ਹੀ ਭੇਜਣਾ ਇੱਕ ਬੀਪੀ ਲਿਖ ਕੇ ਹੀ ਭੇਜਣਾ ਫਰਸਟ ਬੀਪੀ ਕੰਪਲੀਟ ਕਰਕੇ ਆਪਣਾ ਚੈਟ ਬਾਕਸ 'ਚ ਭੇਜੋ ਫਿਰ ਸੈਕਿੰਡ ਹੋ ਜਾਊਗਾ ਨਾ ਸਾਰਿਆਂ ਦਾ
ਹਾਂਜੀ ਸਟੂडेंट्स यस मैम यस मैम ਓਕੇ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਈ ਦੈਨ ਮੇਰੇ ਨਾਲ ਡਿਸਕਸ ਕਰ ਸਕਦਾ ਹੈ ਚੈਟ ਬਾਕਸ ਦੇ ਵਿੱਚ ਭੇਜਣਾ ਸਟਾਰਟ ਕਰੋ फर्स्टली मुस्कान दी इंट्रोडक्शन पढ़ रही हूँ बच्चे मैं ਬੱਚੇ ਜਿਹੜਾ ਤੁਸੀਂ ਇਹ ਥੀਸਿਸ ਲਾਈਨ ਦੇ ਵਿੱਚ ਲਿਖਿਆ ਮੁਸਕਾਨ I opine that other factors like industrialization they should be ਤੁਸੀਂ ਲਿਖਿਆ ਉਸ ਤੋਂ ਬਾਅਦ they should use eco-friendly products and say no to plastic are more effective ਇਹਨਾਂ ਨਾ ਇਹਨੂੰ ਪ੍ਰੋਪਰ ਨਾਲ ਐਲੈਬੋਰੇਸ਼ਨ ਕਰੋ ਜੀ ਓਕੇ ਮੈਮ ਠੀਕ ਹੈ ਮੈਮ ਕੱਲਾ ਇੰਡਸਟਰੀਅਲਾਈਜੇਸ਼ਨ ਤੇ ਸੇ ਨੋ ਟੂ ਪਲਾਸਟਿਕ ਬੈਗ ਲਿਖ ਕੇ ਡਨ ਕਰਦਾ ਹਾਂ ਓਕੇ ਮੈਮ ਹਾਂਜੀ ਠੀਕ ਹੈ ਅਰਸ਼ਪ੍ਰੀਤ ਏਦਾਂ ਵੀ ਲਿਖ ਸਕਦੇ ਹੋ ਜਿਵੇਂ ਤੁਸੀਂ ਲਿਖਿਆ ਓਕੇ ਵੀਰਾ ਰਾਣੀ ਬੱਚੇ ਤੁਹਾਡਾ ਪੜ੍ਹ ਰਹੀ ਹਾਂ ਬੱਚੇ ਬੈਦਰ ਦੀ ਸਪੈਲਿੰਗ ਗਲਤ ਹੈ ਵੀਰਾ ਰਾਣੀ ਹਾਂਜੀ ਮੈਮ ਵੈਦਰ ਦੀ ਸਪੈਲਿੰਗ ਗਲਤ ਹੈ ਜੀ ਬਾਕੀ ਠੀਕ ਹੈ ਬੱਚੇ ਓਕੇ ਮੈਮ ਇਹ ਨਹੀਂ ਆਣਾ ਸੀ ਮੈਮ ਦਿੱਲੀ ਦੇ ਵਿੱਚ ਜਿਹੜਾ ਤੁਸੀਂ ਰੂਲ ਕਹਿੰਦੇ ਨਾ ਅਪਲਾਈ ਹੋਇਆ ਵਾ ਹਾਂਜੀ ਕਾਰ ਦੇ ਫ੍ਰੀਜ਼ ਵਾਲਾ ਤੇ ਮੈਮ ਉਹਨੂੰ ਐਕਸਪਲੇਨ ਕਰਿਓ ਕਿਵੇਂ ਲਿਖਣਾ ਹੈ ਕਿੱਦਾਂ ਕਾਰਡ ਐਗਜ਼ਾਮਪਲ ਇਜ਼ ਚ ਫ੍ਰੀ ਵਾਲਾ ਹਾਂਜੀ ਮੈਮ ਤੁਸੀਂ ਕਹਿੰਦੇ ਤੁਸੀਂ ਦਿੱਲੀ ਦੇ ਵਿੱਚ ਰੂਲ ਅਪਲਾਈ ਹੋਇਆ ਸੀ ਅੱਛਾ ਉਹ ਕਾਰ ਡੇਜ਼ ਫ੍ਰੀ ਵਾਲਾ ਨਹੀਂ ਸੀ ਦਿੱਲੀ 'ਚ ਈਵਨ ਔਡ ਰੂਲ ਸੀ ਵੀ ਮੀਨਸ ਏਦਾਂ ਰੂਲ ਸੀਗਾ ਉਹ 'ਚ ਕਾਰ ਡੇਜ਼ ਫ੍ਰੀ ਸੀ ਅਗਰ ਤੇ ਤੁਸੀਂ ਕਹਿ ਸਕਦੇ ਹੋ ਵੀ ਜਿਹੜਾ ਦਿੱਲੀ ਦੇ ਵਿੱਚ ਇਹ ਵੀ ਈਵਨ ਔਡ ਇੱਕ ਦਿਨ ਤਾਂ ਜਿਹੜੀਆਂ ਈਵਨ ਨੰਬਰ ਵਾਲੀਆਂ ਕਾਰਸ ਆ ਉਹ ਚੱਲਦੀਆਂ ਤੇ ਇੱਕ ਦਿਨ ਔਡ ਨੰਬਰ ਵਾਲੀਆਂ ਮੈਮ ਈਵਨ ਮਤਲਬ 2 4 6 ਏਦਾਂ ਵਾਲੀ ਹਾਂ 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 ਇੱਕ ਦਿਨ ਔਡ ਵਾਲੀਆਂ 1 3 5 ਓਕੇ ਮੈਮ
ਗਗਨ ਬੱਚੇ ਤੁਹਾਡੀ ਜਿਹੜੀ ਤੁਸੀਂ ਜਰਨਲ ਲਾਈਨ ਲਿਖੀ ਉਹ ਸਹੀ ਨਹੀਂ ਹੈਗੀ। ਬਾਕੀ ਬਿਲਕੁਲ ਸਹੀ ਹੈ, ਸਿਰਫ ਤੁਹਾਡੀ ਜਿਹੜੀ ਥੀਸਿਸ ਲਾਈਨ ਹੈ ਉਹ ਨਹੀਂ ਸਹੀ ਹੈਗੀ। ਇੱਕ ਤੁਸੀਂ ਇੱਥੇ ਲਿਖ ਦਿਓ ਇਟ ਇਜ਼ ਆਰਗੂਡ ਅਮੰਗ ਇੰਡੀਵਿਜੂਅਲਸ, ਲੋਕਾਂ ਵਿਚਕਾਰ ਆਰਗੂਮੈਂਟ ਕੀਤਾ ਜਾਂਦਾ ਹੈਗਾ। ਦੈਟ ਲਿਖਣ ਦੀ ਲੋੜ ਨਹੀਂ, ਵੈਦਰ ਲਿਖ ਕੇ ਸਿੱਧਾ, ਬਾਕੀ ਠੀਕ ਹੈ ਜੀ। ਓਕੇ। ਚਲੋ मैम चेक करना। ਹਾਂਜੀ ਅਰਸ਼ਪ੍ਰੀਤ ਕੌਰ ਬੱਚੇ ਤੁਸੀਂ ਲਿਖਿਆ ਠੀਕ ਹੈ, ਬਟ ਇਹਨੂੰ ਐਕਸਪਲੇਨੇਸ਼ਨ ਹੋਰ ਕਰੋਗੇ। ਓਕੇ ਤੁਸੀਂ ਇਹ ਰੀਜ਼ਨ ਦੇਤਾ, ਠੀਕ ਹੈ, ਇਸ ਨਾਲ ਘਟਾਇਆ ਜਾ ਸਕਦਾ। ਤੁਸੀਂ ਏਦਾਂ ਲਿਖੋਗੇ ਜਿਹੜੇ ਕਿ ਇਹ ਪੀਪਲ ਤੁਸੀਂ ਲਿਖਿਆ ਗੁੱਡ ਹੈ, ਪੀਪਲ ਯੂਜ਼ ਕਰਦੇ, ਠੀਕ ਹੈ ਜੀ, ਡੇਲੀ ਕਮਿਊਟ ਕਰਨ ਦੇ ਲਈ, ਠੀਕ ਹੈ। ਤੁਸੀਂ ਲਿਖੋਗੇ ਜਿਹੜੇ ਵਹੀਕਲਸ ਉਹ ਅਮਿਟ ਕਰਦੇ ਲੋਟ ਆਫ ਟੌਕਸਿਕ ਗੈਸਸ that pollute the environment and which are harmful for people, ਲੋਕਾਂ ਵਾਸਤੇ ਹਾਰਮਫੁਲ ਹੈ, ਠੀਕ ਹੈ। ਉਹ ਚੀਜ਼ ਥੋੜਾ ਐਕਸਪਲੇਨੇਸ਼ਨ ਕਰੋ, ਅਦਰਵਾਈਜ਼ ਠੀਕ ਹੈ। ਓਕੇ ਜੈਸਮੀਨ ਕੌਰ ਢਿੱਲੋਂ। ਓਕੇ ਹਾਂਜੀ ਜਸਪ੍ਰੀਤ ਕੌਰ ਢਿੱਲੋਂ ਤੁਹਾਡਾ ਪੜ੍ਹ ਰਹੀ ਹਾਂ। Yes, ma'am. Why increasing car-free days air quality can be improved? ਇਹ ਕਹਿ ਸਕਦੇ can be improved and people can able to, will ਵੀ ਨਹੀਂ ਲਿਖੋਗੇ ਬੱਚੇ, can able ਹੋ ਸਕਦੇ to breathe easily. Okay, ma'am. ਉਸ ਤੋਂ ਬਾਅਦ ਤੁਸੀਂ ਲਿਖਿਆ besides car-free days also encourage people to use other forms of transportation. Okay, transportation ਕਹਤਾ ਨਾ, ਉੱਥੇ walking ਕੋਈ transportation ਨਹੀਂ ਹੈਗੀ ਗੀ, ਠੀਕ ਹੈ। ਇੱਥੇ ਥੋੜਾ ਜਿਹਾ ਹੋਰ ਐਕਸਪਲੇਨ ਕਰੋਗੇ ਜਿਹੜੇ ਵਹੀਕਲਸ ਹੈਗੇ ਅਮਿਟ ਕਰਦੇ ਲੋਟ ਆਫ ਟੌਕਸਿਕ ਗੈਸਸ ਵਿਦ ਦਾ ਹੈਲਪ ਆਫ ਵਨ ਡੇ, ਕਿ ਲੋਟ ਆਫ ਜਿਹੜਾ ਪੋਲਿਊਸ਼ਨ ਹੈ ਕੈਨ ਵੀ ਡਿਕਰੀਜ਼, ਘਟਾਇਆ ਜਾ ਸਕਦਾ ਹੈ। Okay, ma'am.
ਓਕੇ ਮਨਪ੍ਰੀਤ ਕੌਰ ਤੁਹਾਡਾ ਪੜ੍ਹ ਰਹੀ ਹਾਂ। ਕਾਰ ਫ੍ਰੀ ਡੇਜ਼ can be helpful because individuals are avoid to drive their private vehicles. As they can either use a public transportation or cover short distance by bicycle. For example, in India, in the capital city, government implemented ਕੀਤਾ ਸੀ ਬੱਚੇ। ਮਨਪ੍ਰੀਤ ਕੌਰ ਤੁਹਾਡਾ ਪੜ੍ਹ ਰਹੀ ਹਾਂ। ਹਾਂਜੀ ਠੀਕ ਹੈ। These car-free days aids ਨਹੀਂ ਆਊਗਾ aid help ਕਰਦੇ ਆ। ਓਕੇ ਠੀਕ ਹੈ ਜੀ। ਓਕੇ ਹਰਜੋਤ ਕੌਰ ਸਿੱਧੂ ਬੱਚੇ ਤੁਸੀਂ ਇਹ ਜਿਹੜਾ ਸਟਾਰਟਿੰਗ ਚ ਲਿਖਿਆ ਨਾ ਲਿਮਿਟਿੰਗ ਦਾ ਯੂਜ਼ ਆਫ ਆਟੋਮੋਬਾਈਲ is the best means of improving in quality is that ਉਹ ਇਹ ਗਲਤ ਹੋ ਗਿਆ ਬੱਚੇ ਜੇ ਤੁਸੀਂ is that ਲਿਖਤਾ। ਹੋਰ ਕੀ ਲਿਖ ਸਕਦੇ ਆ ਮੈਮ? ਤੁਸੀਂ ਲਿਖਣਾ ਸੀ limiting the use of automobiles is the best means of improving in quality ਕਿਹਦੀ quality ਚ ਬੱਚੇ is that the quality of greenhouse gases emitted by ਬੱਚੇ ਇੱਥੇ sentence formation ਨਹੀਂ ਤੁਹਾਡੀ ਸਹੀ ਤੁਸੀਂ ਲਿਖਿਆ the quality of greenhouse gases emitted by vehicles has a profound which is emitted by vehicles ਠੀਕ ਹੈ has a profound impact on the environment as compared to other factors ਬੱਚੇ ਸਟੱਡੀ ਸਰਵੇ ਤੁਹਾਨੂੰ ਕੱਲ ਵੀ ਦੱਸਿਆ ਸੀ ਕੁਝ ਵੀ ਆਪਾਂ ਏਦਾਂ ਦਾ ਸ਼ੋ ਨਹੀਂ ਕਰਨਾ ਨਾ ਹੀ ਕੋਈ ਸਟੱਡੀ ਕਰਨੀ ਨਾ ਹੀ ਕੋਈ ਸਰਵੇ ਕਰਨਾ ਨਾ ਹੀ ਕੋਈ ਰਿਸਰਚ ਕਰਨਾ। ਓਕੇ ਮੈਮ ਠੀਕ ਹੈ ਜੀ ਥੋੜੀ ਜਿਹੀ ਸੈਂਟੈਂਸ ਫਾਰਮੇਸ਼ਨ ਹੌਚ ਪੌਚ ਹੋ ਰਹੀ ਆ। ਓਕੇ ਮੈਮ। ਓਕੇ ਮਨਪ੍ਰੀਤ ਮਾਨ ਮੈਮ ਜੀ ਮੈਮ ਹਾਂਜੀ ਤੁਹਾਡਾ ਪੜ੍ਹ ਰਹੀ ਹਾਂ। ਓਕੇ ਤੁਸੀਂ ਵਧੀਆ ਐਕਸਪਲੇਨੇਸ਼ਨ ਕੀਤੀ ਹੈ ਠੀਕ ਹੈ ਬੜੇ ਥੋੜਾ ਜਿਹਾ ਇਹ ਕਹਿ ਸਕਦੇ ਸੀ ਠੀਕ ਹੈ ਮੈਨੀ ਪੀਪਲ ਜਿੱਥੇ ਤੁਸੀਂ ਲਿਖਿਆ ਨਾ ਫੇਸ ਕਰ ਰਹੇ ਨੇ ਪ੍ਰੋਬਲਮ ਸੁਸਾਇਟੀ ਦੇ ਵਿੱਚ ਇੱਥੇ ਲਿਖ ਦਿੰਦੇ ਬਿਕੋਜ਼ ਕਿਉਂਕਿ ਜਿਹੜੀ ਕੀ ਹੈ ਵਹੀਕਲਸ ਅਮਿਟ ਲੋਟ ਆਫ ਗੈਸਸ ਅਮਿਟ ਕਰਦੇ ਠੀਕ ਹੈ ਦੈਟ ਆਰ ਹਾਰਮਫੁਲ ਫॉर देयर ਹੈਲਥ ਜਿਹੜੀ ਉਹਨਾਂ ਦੀ ਹੈਲਥ ਦੇ ਲਈ ਹਾਰਮਫੁਲ ਨੇਗੀਆਂ। ਠੀਕ ਹੈ ਜੀ ਅੱਗੇ देयरफॉर ਲਿਖ ਕੇ ਸੇਮ ਲਿਖ ਸਕਦੇ ਸੀ। ਫਿਰ ਮਤਲਬ ਪਹਿਲਾਂ ਜੀ ਮੈਨੀ ਪੀਪਲ ਦੀ ਜਗ੍ਹਾ ਤੇ ਉਹ ਕਹਿ ਦਈਏ ਵੀ ਟੌਕਸਿਕ ਹਾਂ ਵੀ ਟੌਕਸਿਕ ਗੈਸਿਸ ਅਮਿਟ ਕਰਦੇ ਨੇ ਜਿਹੜੇ ਵਹੀਕਲਸ ਨੇਗੇ।
ਠੀਕ ਹੈ ਜੀ, ਵੀ ਉਹ ਉਹਨਾਂ ਦੇ ਲਈ ਡੇਂਜਰਸ ਨੇ, ਹਨਾ, ਏਦਾਂ ਵੀ ਹਾਂਜੀ ਹਾਂਜੀ ਹਾਂਜੀ। ਅਵਤੰਸ਼ ਤੁਹਾਡਾ ਪੜ ਰਹੀ ਹਾਂ। ਓਕੇ ਮੈਮ। फर्स्ट एंड फॉरमोस्ट थिंग इज नहीं लिखोगे बच्चे, फर्स्ट एंड फॉरमोस्ट रीजन इज या फिर फर्स्ट एंड फॉरमोस्ट इज सिंपल दैट पाऊंगे। फर्स्ट एंड फॉरमोस्ट इज दैट ओन। मैं ਤੁਹਾਨੂੰ ਦੱਸਿਆ ਸੀ ਕੱਲ ਵੀ ओन अवर ਇਦਾਂ ਦੇ ਵਰਡਸ ਯੂਜ਼ ਨਹੀਂ ਕਰੋਗੇ, ਪਰਸਨਲ ਯੂਜ਼ ਕਰ ਦੋਗੇ, ਪਰਸਨਲ ਵਹੀਕਲਸ ਹੁੰਦੇ ਉਹਨਾਂ ਕੋਲ। ਵੈਰੀ ਵਰਡ ਤੁਹਾਨੂੰ ਦੱਸਿਆ ਸੀ ਆਪਾਂ ਉਹ ਵੀ ਨਹੀਂ ਯੂਜ਼ ਕਰਨਾ। ਇਟ ਇਜ਼ ਡੇਂਜਰਸ, ਸਿੰਪਲੀ ਡੇਂਜਰਸ ਕਹਿ ਦੋ। ਤੁਸੀਂ ਕਿਤੇ ਵੀ ਨਾ ਹੀ ਤਾਂ ਕੋਈ ਫੁੱਲ ਸਟਾਪ ਲਗਾਇਆ, ਨਾ ਹੀ ਕੋਈ ਕੌਮਾ ਵਗੈਰਾ ਯੂਜ਼ ਕੀਤਾ। ਹੁਣ ਤੁਸੀਂ ਇਨਸਟੈਡ ਆਫ ਪ੍ਰਾਈਵੇਟ ਕਾਰਸ ਇੱਥੇ ਬਾਅਦ ਕੌਮਾ ਆ ਜਾਊਗਾ, ਯੂਜ਼ ਬਾਈਸਾਈਕਲ, ਠੀਕ ਹੈ। ਟੂ ਨੀਅਰ, ਕਿੱਥੇ ਟੂ ਨੀਅਰ ਡਿਊਰਿੰਗ ਲੌਕ, ਇਹ ਕੀ ਲਿਖਿਆ ਜੀ ਤੁਸੀਂ? ਡਿਊਰਿੰਗ ਲੋਕਡਾਊਨ, ਓਕੇ ਐਗਜ਼ਾਮਪਲ ਦਿੱਤੀ ਹੈ। ਹਾਂਜੀ ਮੈਮ, ਮੇਰੇ ਤੋਂ ਨਾ ਕੋਮਾ ਕੁਮਾ ਲੱਗੇ, ਮੈਂ ਟਾਈਪਿੰਗ ਹੀ ਮਸਾਂ ਕੀਤੀ, ਮੈਂ ਲਿਖਣ ਚ ਸਹੀ ਰਹਿੰਦਾ। ਓਕੇ ਓਕੇ, ਫॉर एग्जांपल ਲਿਖਣਾ ਸੀ ਇਸ ਤੋਂ ਪਹਿਲਾਂ, ਫॉर एग्जांपल, ਫॉर ਇੰਸਟੈਂਸ। ਹਾਂ। this really this helped ਲਿਖੋਗੇ ਪਾਸਟ ਦੇ ਵਿੱਚ। ਠੀਕ ਹੈ ਇਸ ਨਹੀਂ ਲਿਖ, ਓਕੇ ਜੀ, ਬਾਕੀ ਠੀਕ ਹੈ। ਬਸ ਫੁੱਲ ਸਟਾਪ ਕੌਮੇਜ਼ ਆਪਣਾ ਧਿਆਨ ਰੱਖਣਾ। ਓਕੇ ਮੈਮ, ਬਾਕੀ ਮੈਂ ਆਈਡੀਆ ਠੀਕ ਸੀ। ਹਾਂਜੀ ਹਾਂਜੀ। ਮੈਮ ਚੈੱਕ ਕਰ ਰਹੇ ਹੋ, ਮੈਂ ਤੁਹਾਨੂੰ ਸੈਂਡ ਕੀਤਾ। ਬੱਚੇ 1 ਬਾय 1 ਕਰ ਰਹੀ ਹਾਂ। ਓਕੇ ਰੁਪਿੰਦਰ ਕੌਰ ਬੱਚੇ ਤੁਹਾਡਾ ਪੜ ਰਹੀ ਹਾਂ। ਤੁਸੀਂ ਕੀ ਲਿਖਿਆ ਜੀ? ਫਰਸਟ ਐਂਡ ਦਾ ਫੋਰਮੋਸਟ ਰੀਜ਼ਨ ਇਜ਼ ਦਾ ਪੋਲਿਊਸ਼ਨ ਡਿਊ ਟੂ ਐਕਸੈਸਿਵ ਯੂਜ਼ ਆਫ ਕਾਰਸ ਇਨ ਆਰਡਰ ਕੰਫਰਟ। ਇਹ ਕੁਛ ਨਹੀਂ ਬਣਿਆ। ਇਨ ਆਰਡਰ ਕੰਫਰਟ ਕੀ ਲਾਈਨ ਕਹਿਣਾ ਚਾਹੁੰਦੇ ਸੀ ਰੁਪਿੰਦਰ? if there are car free days ਹੁੰਦੇ ਆ, ਠੀਕ ਹੈ ਜੀ, then it can put positive impact not only on environment but also on human health, which is detrimental. Majority of individuals are suffering ਕਰ ਰਹੇ ਹੈ। ਓਕੇ ਬਾਕੀ ਠੀਕ ਹੈ ਜੀ। ਓਕੇ ਰਮਨਦੀਪ ਕੌਰ, why car free days are factual? It was clearly saying that private vehicles which run which contribute to air pollution। ਬਸ get ਲਿਖਣ ਦੀ ਲੋੜ ਨਹੀਂ ਜੀ। ਵਿੱਚ ਦਾ use ਵਾਲਾ ਜ਼ਿਆਦਾ use ਹੈ। it not only simple ਲਿਖ ਦੋ, it not only put adverse effects on, ਵਿੱਚ ਆਪਾਂ over use ਨਹੀਂ ਕਰਨਾ। this is reason vividly illustrate why people, ਇਹ vividly illustrate ਐਵੇਂ ਕੁਝ ਲਿਖਣ ਦੀ ਲੋੜ ਨਹੀਂ ਜੀ। ਬਸ ਇਹ ਵਾਲੀ ਜਿਹੜੀ ਲਾਸਟ ਵਾਲੀ ਲਾਈਨ ਹੈ ਇਹ ਨਹੀਂ ਸਹੀ, ਇਹ ਵਾਲੀ ਲਿਖਣ ਦੀ ਕੋਈ ਜ਼ਰੂਰਤ ਨਹੀਂ, ਇਥੇ ਸਿੰਪਲ ਰਿਜ਼ਲਟ ਕੱਢ ਦੋ। ਠੀਕ ਹੈ ਜੀ। ਓਕੇ ਹਰਪ੍ਰੀਤ ਤੁਹਾਡਾ ਪੜ ਰਹੀ ਹਾਂ। in this hectic schedule ਨਹੀਂ ਬੱਚੇ, due to hectic schedule ਦੇ ਕਾਰਨ। ਓਕੇ ਡਿਊ ਟੂ ਉਸ ਤੋਂ ਬਾਅਦ ਕੌਮਾ ਆ ਜਾਊਗਾ hectic schedule ਤੋਂ ਬਾਅਦ।
ਓਨ ਵਰਡ ਯੂਜ਼ ਨਹੀਂ ਕਰੋਗੇ, ਪਰਸਨਲ ਲਿਖ ਦੋਗੇ। ਓਨ ਤੁਹਾਨੂੰ ਕੱਲ ਵੀ ਦੱਸਿਆ ਸੀ ਯੂਜ਼ ਨਹੀਂ ਹੁੰਦਾ। ਓਕੇ ਸੌਰੀ, देयर ਦੀ ਸਪੈਲਿੰਗ ਗਲਤ ਲਿਖ ਰੱਖਿਆ ਹੈ। ਉਹ ਗਲਤ ਟਾਈਪ ਹੋ ਗਿਆ। ਕੋਈ ਗੱਲ ਨਹੀਂ ਜੀ। ਟੌਕਸਿਕ ਗੈਸਿਸ, ਟੌਕਸਿਕ, ਗੈਸਿਸ ਓਕੇ। which has declined ਜਿਹੜੇ ਕਰ ਚੁੱਕੇ ਆ। ਓਕੇ ਹੈਡ ਨਹੀਂ ਹੋ, had past ਚ ਹੋ ਗਿਆ ਬੱਚੇ। ਓਕੇ ਹਾਂਜੀ ਬਾਕੀ ਬਿਲਕੁਲ ਸਹੀ ਹੈ। ਥੈਂਕ ਯੂ। ਓਕੇ ਗਗਨਦੀਪ ਤੁਹਾਡਾ ਪੜ੍ਹ ਰਹੀ ਹਾਂ। First and foremost is that ਨਹੀਂ ਲਿਖੋਗੇ, is hectic schedule of people। ਬੱਚੇ hectic schedule ਇਹਦਾ ਮੇਨ ਪੁਆਇੰਟ ਨਹੀਂ ਹੈਗਾ ਗਾ ਗਗਨ। यस मैम। ਸਿੰਪਲੀ ਸਟਾਰਟ ਕਰ ਦੋ। ਬੱਚੇ ਤੁਸੀਂ ਲਿਖਿਆ ਮੋਸਟ ਆਫ ਦਾ ਮਲਟੀਟਿਊਡਸ ਪ੍ਰੈਫਰ ਡੇਲੀ ਕਾਰ ਪ੍ਰੈਫਰ ਕਰਦੇ ਆ, ਕਿਉਂ ਕਰਦੇ ਆ? ਬਿਕੋਜ਼ ਆਫ ਦੇ ਡੂ ਜੌਬ ਕਰਦੇ ਐਜ਼ ਵੈਲ ਐਜ਼ ਸਟੱਡੀ ਐਂਡ 에ਅਰ ਪੋਲਿਊਸ਼ਨ ਇਨਹਾਂਸ ਐਂਡ ਹਾਰਮਫੁਲ এনवायरमेंट। ਇਹ ਕੀ ਬਣਿਆ ਜੀ? मैम इन हार्मफुल तो बस लिखना ਸੀ ਕਿ हार्मफुल गैसेस इंक्रीज हो ਰਹੀਆਂ ਨੇ, ਉਹ ਮੈਮ ਲਿਖਿਆ ਸੀ ਟਾਈਪਿੰਗ ਚ ਕੱਟਿਆ ਗਿਆ ਮੈਮ। ਓਕੇ ਜੀ। if authorities ਬੱਚੇ ਜੌਬਸ ਕਿਵੇਂ ਲੂਜ਼ ਕਰਨਗੇ ਉਹ ਆਪਣੀਆਂ? if authorities allow more private vehicles, people not only lose their jobs but also beneficial to decrease air pollution with the assistance of government। ਇਹ ਵਾਲਾ ਗਲਤ ਹੈ ਜੀ, ਜੌਬ ਕਿੱਦਾਂ ਕਰਨਗੇ ਉਹ ਲੋਸ? यस मैम। ਕਨਵੀਨੀਐਂਟ ਦੀ ਸਪੈਲਿੰਗ ਗਲਤ ਆ ਜੀ। यस ਯੋਰਜੀਅਸ ਨਾ ਯੂਜ਼ ਕਰੋ ਇੱਥੇ। ओके मैम। ਯੋਰਜੀਅਸ ਕਲਾਈਮੇਟ ਕਿਹੜਾ ਕਲਾਈਮੇਟ ਕਹੂੰਗੀ? ਕਲਾਈਮੇਟ ਦੀ ਸਪੈਲਿੰਗ ਵੀ ਗਲਤ ਹੈ। यस मैम। मैम पॉइंट ਕੀ ਪਾ ਸਕਦੇ ਸੀ ਇਹਦੇ ਵਿੱਚ? ਪੁਆਇੰਟ ਤੁਸੀਂ ਏਦਾਂ ਕਹਿ ਸਕਦੇ ਹੋ ਜੀ, ਦੇਖੋ ਵੀ ਕਿੱਦਾਂ ਇਹ ਕਾਰ ਫ੍ਰੀ ਡੇਜ਼ ਪੋਲਿਊਸ਼ਨ ਨੂੰ ਕੀ ਕਰਨਗੇ, ਰਿਡਿਊਸ ਕਰਨਗੇ। ਤੁਸੀਂ ਇਹ ਕਹੋਗੇ ਵਹੀਕਲਸ ਨੇ ਜਿਹੜੇ ਕਿ ਲੋਕਾਂ ਦੁਆਰਾ ਹਰ ਰੋਜ਼ ਚਲਾਏ ਜਾਂਦੇ ਨੇ, ਠੀਕ ਹੈ, ਪ੍ਰੈਫਰ ਕੀਤੇ ਜਾਂਦੇ ਨੇ ਡੇਲੀ यस मैम। ਕਮਿਊਟਿੰਗ ਲਈ, ਉਹ ਅਮਿਟ ਕੀ ਕਰਦੇ? ਲੋਟ ਆਫ ਟੈਕਸੀ ਗੈਸਿਸ ਅਮਿਟ ਕਰਦੇ। ਜੇ ਇਫ ਨਾਲ ਕਰ ਦੋਗੇ, ਇਫ ਜੇ ਕਾਰ ਫ੍ਰੀ ਡੇਜ਼ ਕੀ ਅਲਾਉ ਕੀਤੇ ਜਾਂਦੇ ਆ, ਦੈਨ ਕੀ ਦਿਸ ਪ੍ਰੋਬਲਮ ਕੈਨ ਵੀ ਰਿਡਿਊਸ, ਇਹ ਘਟਾਈ ਜਾ ਸਕਦੀ ਹੈ ਪ੍ਰੋਬਲਮ। यस मैम। ਓਕੇ ਕੁਲਦੀਪ ਬਰਾੜ ਤੁਹਾਡਾ ਪੜ੍ਹ ਰਹੀ ਹਾਂ। ਬੱਚੇ ਓਪੀਨੀਅਨ ਸਟੈਂਡ ਟੂ, ਇਹ ਵਾਲਾ ਵੈਦਰ ਵਾਲਾ ਇਹ ਸਹੀ ਨਹੀਂਗਾ, ਉੱਥੇ ਬਸ ਸਿੰਪਲ ਇੰਟਰੋਡਕਸ਼ਨ ਚ ਹੀ ਯੂਜ਼ ਕਰਦੇ ਆ। Okay, actually, ਮੇਰੇ ਕੋਲ ma'am, actually it's my first day in the class, so I don't have any structure, so I just followed my old structure. ਓਕੇ ਜੀ ਓਕੇ, ਕੋਈ ਗੱਲ ਨਹੀਂ, ਕੱਲ ਨੂੰ ਤੁਹਾਨੂੰ ਸਾਰਾ ਕਰਵਾ ਦਾਂਗੇ ਆਪਾਂ, ਠੀਕ ਹੈ ਜੀ। Okay, okay, thank you. ਕਿਉਂਕਿ ਤੁਹਾਡਾ ਮੈਂ ਪੁਆਇੰਟ ਪੜ੍ਹ ਰਹੀ ਹਾਂ। Okay. ਇਟ ਇਜ਼ ਐਵੀਡੈਂਟ ਇਨ, ਉਸ ਤੋਂ ਪਹਿਲਾਂ ਬਿਲਕੁਲ ਸਹੀ ਹੈ। ਇਟ ਇਜ਼ ਐਵੀਡੈਂਟ ਇਨ ਸਮ ਏਰੀਆਜ਼, ਇਹ ਦੇਖਿਆ ਜਾਂਦਾ। ਇੱਥੇ ਸਿੰਪਲ ਤੁਸੀਂ ਇਹ ਵੀ ਲਿਖ ਸਕਦੇ ਹੋ, ਫੋਰ ਐਗਜ਼ਾਮਪਲ। Okay. ਇਟ ਹੈਜ਼ ਗਿਵਨ, ਦੇ ਚੁੱਕਿਆ, ਠੀਕ ਹੈ, ਬਾਕੀ ਠੀਕ ਹੈ। Okay, ਜੇ it has been ਲਿਖ ਰਹੇ ਆ, ਇਹਦਾ ਮਤਲਬ ਇਹਦੇ ਰਿਜ਼ਲਟ ਹਜੇ It- ਕੰਟੀਨਿਊਸਲੀ ਆ ਰਹੇ ਨੇ, ਰਾਈਟ? ਓਕੇ ਇਹ ਵੀ ਲਿਖ ਸਕਦੇ ਹੋ, ਠੀਕ ਹੈ।
ਬਾਕੀ ਤੁਹਾਡਾ Okay. ਬਿਲਕੁਲ ਸਹੀ ਸੀ, ਬਸ ਉੱਥੇ ਤੁਸੀਂ ਇਟ ਇਜ਼ ਐਵੀਡੈਂਟ ਦੀ ਜਗ੍ਹਾ ਤੇ ਸਿੰਪਲ ਫॉर एग्जांपल ਵੀ ਲਿਖ ਸਕਦੇ ਆ, ਫॉर इंस्टांस। ओके और एक चीज मैं पूछना ਚਾਹੁੰਦੀ ਸੀ ਇੰਸਟ੍ਰਕਟਰ ਐਕਚੁਅਲੀ ਲਾਈਕ ਆਪਣਾ ਫਰਸਟ ਜਿਹੜਾ ਬੀਪੀ ਹੁੰਦਾ ਆ ਤਾਂ ਉਹਦੇ ਵਿੱਚ ਹਾਂਜੀ ਸਿਰਫ ਆਪਾਂ ਇੱਕ ਹੀ ਆਈਡੀਆ ਦੇਣਾ ਹੁੰਦਾ ਜਾਂ ਆਪਾਂ ਇੱਕ ਸੈਕਿੰਡ ਆਈਡੀਆ ਵੀ ਦੇ ਬੱਚੇ ਸਕਦੇ ਆ ਸੈਕਿੰਡ ਵੀ ਦੇ ਸਕਦੇ ਆ, ਬਟ ਫਿਰ ਉਹਦੀ ਆਪਣੀ ਵਰਡ ਕਾਊਂਟ ਬਹੁਤ ਜ਼ਿਆਦਾ ਵਾਜੂ। ਆਪਾਂ 1 1 ਲਿਖ ਕੇ ਸਾਰਿਆਂ ਦੇ ਵਿੱਚ ਬੈਟਰ ਲਿਖਦੇ ਆ, ਫਰਸਟਲੀ ਪਹਿਲਾਂ ਪੁਆਇੰਟ, ਫਿਰ ਪਲੱਸ ਉਹਦੀ ਐਕਸਪਲੇਨੇਸ਼ਨ ਪਲੱਸ ਐਗਜ਼ਾਮਪਲ ਪਲੱਸ ਰਿਜ਼ਲਟ। ਓਕੇ ਠੀਕ ਹੈ ਓਕੇ ਥੈਂਕ ਯੂ ਸੋ ਮਚ ਐਕਚੁਅਲੀ ਆਫਟਰ ਲੈਕਚਰ ਤੁਸੀਂ ਮੈਨੂੰ ਸੈਂਡ ਕਰ ਦਿਓ ਜੀ ਸਟਰਕਚਰ ਕਿਉਂਕਿ ਮੈਂ ਐਕਚੁਅਲੀ ਜੋ ਜਿੱਦਾਂ ਪਹਿਲਾਂ ਲਿਖਦੀ ਸੀਗੀ ਮੈਂ ਉਹੀਓ ਫੋਲੋ ਕਰ ਰਹੀ ਹੈਗੀ ਤਾਂ ਉਦਾਂ ਹੀ ਲਿਖ ਕੇ ਤੁਹਾਨੂੰ ਸੈਂਡ ਉਹ ਤੁਹਾਨੂੰ ਕਰਤਾ ਇੱਕ ਸੋ ਡੇ ਡੋਂਟ ਹੈਵ ਐਨੀ ਕਰਵਾਈਆਂ ਸਟਰਕਚਰ ਜਾਣਗੀਆਂ ਰਾਈਟ ਨਾਓ ਸਾਰੀਆਂ ਸਟਰਕਚਰਸ। ਆਪਾਂ ਹਰ ਰੋਜ਼ ਓਕੇ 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 ਇੱਕ ਵੀਕ 'ਚ ਇੱਕ ਡੇ ਕਰਦੇ ਹੁੰਦੇ ਆ ਸਟਰਕਚਰਸ, ਉਹ ਤੁਹਾਨੂੰ ਕਰਵਾਈਆਂ ਜਾਣਗੀਆਂ ਜੀ। ਓਕੇ ਓਕੇ ਥੈਂਕ ਯੂ ਸੋ ਮਚ ਓਕੇ ਗੁਰਵਿੰਦਰ ਢਿੱਲੋਂ। then it can automatically ਕਿਹੜਾ ਰੂਲ ਅਪਲਾਈ ਕੀਤਾ ਸੀ ਉਹਨਾਂ ਨੇ, ਇੰਪਲੀਮੈਂਟਡ ਰੂਲ ਆਫ ਈਵਨ ਔਡ। ਠੀਕ ਹੈ ਮੈਮ। ਓਕੇ ਠੀਕ ਹੈ ਜੀ। ਓਕੇ ਦੈਨ ਪਵਨ। ਬਾਕੀ ਠੀਕ ਹੈ ਮੈਮ ਮੇਰਾ। ਹਾਂਜੀ ਹਾਂਜੀ ਓਕੇ ਪਵਨ ਤੁਸੀਂ ਲਿਖਿਆ ਫਰਸਟ ਐਂਡ ਦਾ ਫੋਰਮੋਸਟ ਇਜ਼ that by banning unnecessary cars on roads, ਇਹ ਕੀ ਬਣਿਆ ਜੀ? ਮੈਮ ਜੀ ਉਹਦੇ ਨਾਲ ਉਹ ਰਿਡਿਊਸ ਕਰ ਸਕਦੇ, ਸੋਲਵ ਕਰ ਸਕਦੇ ਹਾਂ ਪੋਲਿਊਸ਼ਨ। ਕਿੱਥੇ ਲਿਖਿਆ ਤੁਸੀਂ ਪੋਲਿਊਸ਼ਨ ਕਰ ਸਕਦੇ ਆ? ਸਟਾਰਟਿੰਗ ਲਾਈਨ ਤੁਸੀਂ ਸਿੰਪਲ ਬਣਾਈ ਆ, by banning unnecessary cars on roads। ਤਾਂ ਕੋਈ ਵੀ ਸੈਂਟੈਂਸ ਨਹੀਂ ਬਣਿਆ ਬੱਚੇ, ਬਿਲਕੁਲ ਗਲਤ ਹੈ ਤੁਹਾਡਾ। ਬੱਚੇ ਬੈਨ ਨਹੀਂ ਕਰਨਾ, ਉਹਨਾਂ ਨੇ ਕਿਹਾ ਵੀ ਉਹਨੂੰ ਕੀ ਹੈ, ਇੱਕ ਦਿਨ ਲਈ ਜਾਂ ਇਦਾਂ ਕਾਰ ਫ੍ਰੀ ਡੇਜ਼ ਬਣਾਉਣੇ ਚਾਹੀਦੇ ਵੀ ਜਿਸ ਦਿਨ ਕਾਰਸ ਨਹੀਂ ਚੱਲਣਗੀਆਂ, ਬੈਨ ਨਹੀਂ ਲਿਖੋਗੇ। number of passengers due to this start to give ਆਊਗਾ। ਬੱਚੇ ਜਿਹੜਾ ਤੁਸੀਂ ਇਹ ਲਿਖਿਆ ਨਾ, ਇਟ ਇਜ਼ ਅ ਡਿਊਟੀ ਆਫ ਗਵਰਨਮੈਂਟ, ਇਹ ਵਾਲਾ ਇਸ ਪੁਆਇੰਟ ਦੇ ਵਿੱਚ ਇਨਕਲੂਡ ਨਹੀਂ ਹੋਊਗਾ। ਓਕੇ ਦੈਨ ਮਨਪ੍ਰੀਤ ਦਾ ਪੜ੍ਹ ਰਹੀ ਹਾਂ। people should give ਦੇਣੀ ਚਾਹੀਦੀ ਆ, ਜਾਂ ਇਹ ਯੂਜ਼ ਕਰੋਗੇ, ਪਰ people give ਦਿੰਦੇ ਥੋੜੀ ਆ ਪਬਲਿਕ ਟਰਾਂਸਪੋਰਟੇਸ਼ਨ ਨੂੰ। ਓਕੇ ਮੈਮ ਬੱਚੇ ਤੁਸੀਂ ਲਿਖਿਆ when people avoid private vehicles use public transport then it reduce either air pollution or traffic congestion। when people avoid private vehicles then it can reduce ਕੀ simply ਕਹਿ ਦੋਗੇ then it can reduce either air pollution or traffic congestion। impact ਦੀ spelling ਗਲਤ ਹੈ ਜੀ। ਮੈਮ ਆਈ ਨਾਲ ਪੈਣਗੇ ਇੰਪੈਕਟ ਦੇ। ਹਾਂਜੀ ਹਾਂਜੀ ਓਕੇ ਮੈਮ ਓਕੇ ਬਾਕੀ ਠੀਕ ਹੈ। ਓਕੇ ਦੈਨ ਹਰਮਨਦੀਪ।
ਮੈਮ ਹਾਂਜੀ ਮੈਮ ਅਗਰ ਆਪਾਂ ਗੱਲ ਕਰਨੀ ਹੋਵੇ ਵੀ ਪਲਾਸਟਿਕ ought to be banned ਤਾਂ verb ਦੀ ਮਤਲਬ ਥਰਡ ਫਾਰਮ ਲੱਗੇਗੀ ਇੱਥੇ। ਹਾਂਜੀ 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 ਮੈਮ ਇੱਕ ਹੋਰ ਕਨਫਿਊਜ਼ਨ ਸੀਗੀ ਕਿ ਜਿੱਦਾਂ ਇਹਦੇ ਚ ਮਤਲਬ ਦੋ ਲੋਕਾਂ ਦਾ ਮਤਲਬ ਆਪਸ ਦੇ ਵਿੱਚ ਇੱਕ ਤਰ੍ਹਾਂ ਦਾ ਸਪੈਸ਼ਲ ਕੰਟਰਾਡਿਕਸ਼ਨ ਜਿਹਾ ਹੋ ਰਿਹਾ ਨਾ, ਕਿਉਂਕਿ ਕੁਝ ਉਹਦੇ ਤੇ ਐਗਰੀ ਹੈ ਕੁਝ ਉਹਦੇ ਤੇ ਐਗਰੀ ਹੈ। ਫਿਰ ਤਾਂ ਆਪਾਂ ਜਿੱਦਾਂ ਆਪਾਂ ਤੁਸੀਂ ਮੈਮ ਇੱਕ ਕੰਟਰਡਿਕਸ਼ਨ ਨਹੀਂ ਹੋਊਗਾ ਬੱਚੇ ਵੀ ਅਦਰ ਇਫੈਕਟਿਵ ਵੇਜ਼ ਵੀ ਹੈਗੇ। ਨਹੀਂ ਮੈਮ ਜਿੱਦਾਂ ਆਪਾਂ ਇਹ ਚਲਾਉਂਦੇ ਆ ਡਿਸਪਾਈਟ ਦਾ ਅਫਰਮੈਂਸ਼ਨਡ ਵਿਊਜ਼, ਤਾਂ ਫਿਰ ਮੈਮ ਉੱਥੇ ਆਪਾਂ ਔਨ ਦਾ ਕੰਟਰੀ ਵੀ ਕਹਿ ਸਕਦੇ ਹੈਗੇ ਇਸ ਨੂੰ। ਨਹੀਂ ਤੁਸੀਂ ਇਹ ਕਹਿ ਸਕਦੇ ਡਿਸਪਾਈਟ ਦਾ ਅਫਰਮੈਂਸ਼ਨ ਵਿਊਜ਼ देयर आर ਅਦਰ ਇਸ ਤੋਂ ਇਲਾਵਾ ਠੀਕ ਹੈ ਅਦਰ ਵੀ ਹੈਗੇ ਅਦਰ ਵੇਜ਼ ਵੀ ਹੈਗੇ ਟੂ ਰਿਡਿਊਸ ਦਾ ਪੋਲਿਊਸ਼ਨ। ਮਤਲਬ ਕੰਟਰਾਡਿਕਸ਼ਨ ਨਹੀਂ ਹੈਗਾ ਲੋਕਾਂ ਦੇ ਵਿੱਚ, ਵੀ ਨਹੀਂ ਵੇਜ਼ ਹੀ ਦੱਸ ਰਿਹਾ ਹੈਗਾ। ਵੇਜ਼ ਹੀ ਦੱਸ ਰਹੇ ਉਹ ਤਾਂ ਕੰਟਰਡਿਕਸ਼ਨ ਹੈਗੇ ਅਦਰ ਕੁਝ ਤਾਂ ਕਹਿੰਦੇ ਵੀ ਇਕੱਲਾ ਹੀ ਕਾਰਫਿਊ, ਕੁਝ ਤਾਂ ਇਹ ਕਹਿੰਦੇ ਵੀ ਇਕੱਲੇ ਕਾਰ ਫ੍ਰੀ ਨਾਲ ਹੀ ਘਟਾਇਆ ਜਾ ਸਕਦਾ ਪੋਲਿਊਸ਼ਨ, ਇਕੱਲੇ ਕਾਰ ਫ੍ਰੀ ਵੇਜ਼ ਨਾਲ। ਕੁਝ ਕਹਿੰਦੇ ਵੀ ਹੋਰ ਵੀ ਇਦੋਂ ਇਫੈਕਟਿਵ ਵੇਜ਼ ਹੈਗੇ ਪੋਲਿਊਸ਼ਨ ਨੂੰ ਘਟਾਉਣ ਦੇ, ਇਕੱਲੇ ਕਾਰ ਫ੍ਰੀ ਨਾਲ ਤਾਂ ਕੁਝ ਵੀ ਨਹੀਂ ਬਣਦਾ। ਠੀਕ ਹੈ ਮੈਮ। ਠੀਕ ਹੈ ਓਕੇ ਹਰਮਨਦੀਪ ਕੌਰ ਬੱਚੇ ਤੁਹਾਡਾ ਪੜ੍ਹ ਰਹੀ ਹਾਂ। ਹਾਂਜੀ ਠੀਕ ਹੈ ਬਿਲਕੁਲ ਬਹੁਤ ਵਧੀਆ ਲਿਖਿਆ ਹਰਮਨ ਤੁਸੀਂ। ਓਕੇ ਜਸਪ੍ਰੀਤ ਕੌਰ ਢਿੱਲੋਂ ਸੈਕਿੰਡ ਤੁਹਾਡਾ ਪੜ੍ਹ ਰਹੀ ਹਾਂ। ਦੈਟ ਤੋਂ ਬਾਅਦ ਕੌਮਾ ਨਹੀਂ ਆਊਗਾ ਬੱਚੀ, ਕੱਲ ਵੀ ਦੱਸਿਆ ਸੀ ਤੁਹਾਨੂੰ। And increase in the number of tree plantations will be helpful to reduce pollution. Okay ਕਿੱਦਾਂ helpful ਹੋਊਗਾ ਬੱਚੇ, ਉਹਨੂੰ explain ਵੀ ਕਰਨਾ ਆਪਾਂ ਜਿਹੜਾ point ਦਿੰਨੇ ਆ ਨਾ। ਤੁਸੀਂ point ਦਿੱਤਾ ਬਹੁਤ ਅੱਛਾ ਦਿੱਤਾ ਬਟ ਉਹਨੂੰ explanation ਵੀ ਥੋੜੀ ਜਿਹੀ ਦਿਓਗੇ। ਠੀਕ ਹੈ ਮੈਮ। ਓਕੇ ਪੁਆਇੰਟ ਦੂਸਰਾ ਵੀ ਵਧੀਆ ਦਿੱਤਾ ਬਟ ਇਹਦੀ ਐਕਸਪਲੇਨੇਸ਼ਨ ਨਹੀਂ, ਤੁਸੀਂ ਸਿਰਫ ਇੱਕ ਲਾਈਨ ਮੈਂਸ਼ਨ ਕਰਤੀਆਂ ਇਹਨਾਂ ਦੀਆਂ। ਓਕੇ ਮੈਮ। ਓਕੇ ਵੀਰਾ ਰਾਣੀ ਤੁਹਾਡਾ ਪੜ੍ਹ ਰਹੀ ਹਾਂ। ਮੈਮ 18 ਜੀ
ਮੈਮ ਹਾਂਜੀ ਬੋਲੋ ਹਰਪ੍ਰੀਤ। ਹਾਂਜੀ ਮੈਂ ਭੇਜਿਆ second ਓਕੇ ਨਾ ਤੁਹਾਡੇ ਆ ਰਹੇ ਆ ਬੱਚੇ ਕਿਉਂਕਿ ਪਹਿਲਾਂ ਹੋ ਰਹੇ ਆ ਸਾਰੇ ਬੱਚਿਆਂ ਦੇ ਚੈੱਕ ਸੀਰੀਅਲ ਅਕੋਰਡਿੰਗ। ਓਕੇ ਵੀਰਾ ਰਾਣੀ ਤੁਹਾਡਾ ਪੜ੍ਹ ਰਹੀ ਆ। ਹਾਂਜੀ ਮੈਮ। ਟਰੈਵਲ ਔਨ ਇਕੱਠਾ ਨਹੀਂ ਹੋਊਗਾ, ਟਰੈਵਲ ਔਨ ਪ੍ਰਾਈਵੇਟ ਟਰਾਂਸਪੋਰਟੇਸ਼ਨ ਠੀਕ ਹੈ ਜੀ। because of their hectic schedule sedentary lifestyle ਕੱਲਾ ਲਿਖਣਾ ਨਹੀਂ ਬਸ because of their hectic schedule ਦੇ ਕਰਕੇ। ਸੈਡੈਂਟਰੀ ਲਾਈਫਸਟਾਈਲ ਕੱਟਣਾ ਲਿਖਣਾ ਨਹੀਂ ਮੈਮ? ਨਹੀਂ ਨਹੀਂ ਠੀਕ ਹੈ ਜੀ। ਓਕੇ ਤੁਸੀਂ ਫਿਰ ਇੱਥੇ sedentary lifestyle ਨਹੀਂ ਸੀ ਲਿਖਣਾ, ਉੱਥੇ ਅੱਗੇ multitudes are busy in their work and they think that it is waste of time if they use public vehicles ਹਾਂਜੀ ਮੈਮ। that not only increase pollution but also harmful for people health। people life ਲਿਖਿਆ ਨਾ ਜਿਹੜਾ ਉੱਥੇ post of s ਆਊਗਾ people ਤੋਂ ਬਾਅਦ। ਪੀਪਲ ਲਾਈਫ ਤੋਂ ਬਾਅਦ ਕਿੱਥੇ ਮੈਮ? people ਤੋਂ ਬਾਅਦ ਬੱਚੇ post of s ਆਊਗੀ people's ਠੀਕ life। ਠੀਕ ਹੈ ਮੈਮ। ਓਕੇ ਬਾਕੀ ਠੀਕ ਹੈ ਜੀ। ਓਕੇ ਹਰਪ੍ਰੀਤ ਕੌਰ ਤੁਹਾਡਾ ਪੜ੍ਹ ਰਹੀ ਆ। in these days ਤੋਂ ਬਾਅਦ ਬੱਚੇ ਕੌਮਾ ਲਿਖਣਾ ਸੀਗਾ। imposed ਨਹੀਂ ਲਿਖਣਾ ਬੱਚੇ imposed ਲਿਖਣਾ ਹੈਗਾ। ਮੈਂ ਮੇਰੇ ਸਪੈਲਿੰਗ ਦੱਸਿਓ ਜੀ। IMPOSSED। ਠੀਕ ਹੈ ਮੈਮ। Okay, it certainly assists in reduction of contamination frequently. It either improves air quality leading to healthier surroundings which helps ਨਹੀਂ ਆਊਗਾ ਬੱਚੇ, ਵਿੱਚ help ਆਊਗਾ ਕਿਉਂਕਿ ਤੁਸੀਂ surroundings ਦੀ ਗੱਲ ਕਰਤੀ ਨਾ, ਇੱਥੇ help ਆਊਗਾ। ਠੀਕ ਹੈ ਮੈਮ। ਬਾਕੀ ਠੀਕ ਹੈ ਜੀ। ਓਕੇ ਦੈਨ ਹਰਪ੍ਰੀਤ ਤੁਹਾਡਾ ਨੈਕਸਟ ਵਾਰ ਇੱਕ ਹਰਪ੍ਰੀਤ ਕੌਰ ਹੋਰ ਹੈ ਜੀ, ਜਿਹੜੇ ਹਰਪ੍ਰੀਤ ਕੇ ਦੇ ਨੇਮ ਤੋਂ ਆ ਗੱਲੇ ਉਹਨਾਂ ਦਾ ਪੜ੍ਹ ਰਹੀ ਆ। ਯੈਸ ਮੈਮ। ਐਵਰੀਥਿੰਗਸ ਕਮ ਨਹੀਂ ਉੱਥੇ ਕੇਮ ਲਿਖੋਗੇ ਜੀ, ਪਾਸਟ ਦੀ ਗੱਲ ਕਰ ਰਹੇ ਹੋ ਨਾ ਤੁਸੀਂ। ਯੈਸ ਮੈਮ। ਕੇਮ the environment has had ਦੋਨੋਂ ਇਕੱਠੇ ਨਹੀਂ ਲਿਖ ਸਕਦੇ ਬੱਚੇ। the environment experienced a drastic positive change experienced ਕੀਤਾ ਸੀ ਉਸਨੇ। Himalayas were ਲਿਖੋਗੇ due to less pollution Himalayas were clearly visible at that time due to less pollution। ਓਕੇ ਓਕੇ ਬਾਕੀ ਠੀਕ ਹੈ ਜੀ। ਓਕੇ ਹਰਿੰਦਰ ਬੱਚੇ ਮੇਨ ਰੀਜ਼ਨ ਹੈਕਟਿਕ ਸਕੇਡਿਊਲ ਨਹੀਂ ਬਣਾ ਸਕਦੇ। ਓਕੇ ਮੈਮ ਐਕਚੁਅਲੀ ਮੇਰਾ ਨਾ ਥੋੜਾ ਰਹਿ ਗਿਆ ਸੀ, ਇਸ ਤੋਂ ਬਾਅਦ ਵੀ ਮੈਂ ਸੈਂਡ ਕੀਤਾ ਹੋਇਆ ਜਿਹੜਾ ਐਗਜ਼ਾਮਪਲ ਤੋਂ ਪਹਿਲਾਂ ਲਿਖਣਾ ਸੀ। ਓਕੇ ਓਕੇ ਕੋਈ ਗੱਲ ਨਹੀਂ, ਉਹ ਸੀਰੀਅਲ ਅਕੋਰਡਿੰਗ ਹੀ ਆ ਰਹੀ ਆ। in this competitive era people do not have enough time। individuals users ਨਹੀਂ ਆਊਗਾ, use ਆਊਗਾ ਜੀ, ਐਸ ਨਹੀਂ ਆਉਣੀ।
ਤੁਸੀਂ ਇੱਕ ਲਿਖਿਆ ਅ ਕਾਰ ਫ੍ਰੀ ਡੇਜ਼ ਵਿਲ ਰਿਡਿਊਸ, ਇੱਥੇ ਦਾ ਕੁਛ ਨਹੀਂ ਹੋਣਾ, ਵਿਲ ਕੈਨ ਰਿਡਿਊਸ 에ਅਰ ਪੋਲਿਊਸ਼ਨ। ਓਕੇ ਔਨ ਦੈਟ ਡੇ ਲਿਖਣ ਦੀ ਲੋੜ ਨਹੀਂ। ਅਬਰੋਡ ਦੀ ਸਪੈਲਿੰਗ ਗਲਤ ਹੈ ਬੱਚੇ, ਏ ਨਾਲ ਹੁੰਦਾ ਹੈ, ਈ ਨਾਲ ਨਹੀਂ ਹੁੰਦਾ। ਓਕੇ ਪੀਪਲ ਯੂਜ਼ ਸਾਈਕਲ, and it all started from car free days, ਇਹ ਨਹੀਂ ਲਿਖ ਸਕਦੇ ਵੀ ਉਹ ਸ਼ੁਰੂ ਹੋਇਆ ਸੀ car free days ਤੋਂ। ਠੀਕ ਹੈ ਜੀ। ਓਕੇ then ਮੁਸਕਾਨ, ਟੌਕਸਿਕ ਗੈਸਸ ਲਿਖਿਆ then ਮੁਸਕਾਨ ਵਿੱਚ ਇਸ ਨਹੀਂ ਵਿੱਚ ਆਰ ਆਊਗਾ। ਓਨ ਵਹੀਕਲਸ ਦੀ ਜਗ੍ਹਾ ਤੇ ਬੱਚੇ ਪ੍ਰਾਈਵੇਟ ਵਹੀਕਲਸ ਜਾਂ ਪਰਸਨਲ ਵਹੀਕਲਸ ਲਿਖੋ। ਕਾਰ ਫ੍ਰੀ ਡੇ, ਬੱਚੇ ਕਾਰ ਫ੍ਰੀ ਡੇ ਦੀ ਪਾਲਿਸੀ ਬਣਾਈ ਸੀ। ਓਕੇ ਠੀਕ ਹੈ ਜੀ। ਨੈਕਸਟ ਮਨਪ੍ਰੀਤ ਮਾਨ, ਤੁਹਾਡਾ ਅਗਲਾ ਪੁਆਇੰਟ ਮੋਰ ਓਵਰ। ਹਾਂਜੀ ਮੈਮ। This will not only assist in reducing air pollution, this will ਤੋਂ ਬਾਅਦ ਆਊਗਾ not only assist in reducing air pollution but also noise pollution। okay ਠੀਕ ਹੈ। then ਜਸਪ੍ਰੀਤ ਕੌਰ ਢਿੱਲੋਂ ਦਾ industrialization is booming, is ਆਊਗਾ ਬੱਚੇ। ਕੰਟਾਮੀਨੇਸ਼ਨ ਦੀ ਸਪੈਲਿੰਗ ਗਲਤ, ਏ ਆਣੀ ਹੈ ਈ ਦੀ ਜਗ੍ਹਾ ਤੇ। ਓਕੇ ਮੈਮ ਬਾਕੀ ਠੀਕ ਹੈ। okay then ਪਵਨ, when it comes to another factors ਦੀ ਗੱਲ ਕਰੀਏ ਬੱਚੇ ਜਾਂ ਫਿਰ another ways। ਓਕੇ ਬਾਕੀ ਠੀਕ ਹੈ ਤੁਹਾਡਾ ਪਵਨ। ਓਕੇ ਰਮਨ ਲੁਧਿਆਣਾ, ਕਾਰ ਦੇ ਸਪੈਲਿੰਗ ਕੇਅਰ ਫ੍ਰੀ ਨਹੀਂ ਬੱਚੇ ਕਾਰ ਫ੍ਰੀ ਲਿਖਣਾ ਸੀ। ਮੈਂ ਵੀ ਸੈਂਕਿਡ ਬੀਪੀ ਸੈਂਕਿਡ ਚੈੱਕ ਕਰੇ ਮੈਮ, ਉਹਦੇ ਵਿੱਚ ਮਿਸਟੇਕ ਹੋ ਗਈ ਹੈ, ਫਸਟ ਦੁਬਾਰਾ ਸੈਂਡ ਕੀਤਾ ਲਿਖ ਕੇ। ਓਕੇ ਇਹ ਦੁਬਾਰਾ ਇਹੀ ਸੇਮ ਸੈਂਡ ਕੀਤਾ ਜੀ। ਹਾਂਜੀ ਮੈਮ ਉਹ ਮਿਸਟੇਕ ਹੋ ਗਈਆਂ ਸੀਗੀਆਂ। ਓਕੇ ਉਹ ਮੈਂ ਬਾਅਦ ਚ ਚੈੱਕ ਕਰਦੀ ਹਾਂ। ਓਕੇ ਫਿਰ ਪਿੰਕੀ, ਵਿੱਚ ਲੀਡਸ ਨਹੀਂ ਆਊਗਾ, ਵਿੱਚ ਲੀਡ ਆਊਗਾ ਕਿਉਂਕਿ ਤੁਸੀਂ ਗੈਂਸਸ ਦੀ ਗੱਲ ਕੀਤੀ ਹੈ। ਓਕੇ ਮੈਮ not only on ਬਾਅਦ ਚ ਆਊਗਾ। ਬੱਚੇ if ਵਾਲੀ ਸਟਰਕਚਰ ਲਗਾਈ ਹੈ ਬਟ ਉਹ ਥੋੜਾ ਗਲਤ ਯੂਜ਼ ਹੈ। ਤੁਸੀਂ ਯੂਜ਼ ਕੀਤਾ if car free days are happen in a year and also no use of cars that day and people prefer to use either bicycle or electric car। ਅੱਗੇ ਬੱਚੇ ਇਹਦਾ ਕੁਝ ਹੈ ਹੀ ਨਹੀਂ, then ਦਾ ਰਿਜ਼ਲਟ ਰੋਂਗ ਯੂਜ਼ ਮੈਮ ਹੈ ਤੁਹਾਡਾ ਐਗਜ਼ਾਮਪਲ ਤੋਂ ਸਟਰਕਚਰ ਦਾ। ਬਾਅਦ ਕੱਢ ਦਿੱਤਾ ਸੀ। ਨਹੀਂ ਬੱਚੇ then if ਵਾਲੀ ਸਟਰਕਚਰ ਲਗਾ ਰਹੇ ਹੋ ਫਿਰ ਵੀ ਉਹਦਾ then ਦਾ ਤਾਂ ਕੁਝ ਕਹਿ ਨਹੀਂ ਹੁੰਦਾ ਵੀ ਜੇ if ਐਵੇਂ ਹੋਊਗਾ then ਐਵੇਂ ਹੋਊਗਾ। ਓਕੇ ਮੈਮ
In some areas ਆਊਗਾ, is celebrated ਲਿਖੋਗੇ, is ਲਿਖੋਗੇ ਬੱਚੇ। Okay, ma'am. Also it can be seen, also pollution can be seen less in these areas। Okay, then Muskan, okay good। ਮੁਸਕਾਨ, ਤੁਸੀਂ ਸਿਰਫ ਜਿਹੜਾ ਲਾਸਟ ਲਿਖਿਆ ਨਾ ਪੀਪਲ ਹੈਲਥ, ਉੱਥੇ ਆਪੋਸਟ ਆਫ ਹੀ ਐਸ ਆਣੀ ਹੈ, ਪੀਪਲਸ ਹੈਲਥ। ਮੈਮ ਪੋਸਟ ਆਫ ਐਸ ਆ ਲਿਖ ਸਕਦੇ ਆਪਾਂ ਰਾਈਟਿੰਗ ਚ? ਹਾਂਜੀ ਹਾਂਜੀ, ਹੁਣ ਤੁਸੀਂ ਇੱਥੇ ਲਿਖਿਆ ਨਾ ਔਨ ਪੀਪਲ ਹੈਲਥ, ਹਾਂਜੀ ਮੈਮ, ਪੀਪਲਸ ਮੈਂ ਹੈਲਥ ਤਾਂ ਨਹੀਂ ਹੋਊਗਾ ਲਾਈ ਜੀ, ਸੀਗੀ, ਜਾਂ ਮੈਨੂੰ ਫਿਰ ਲੱਗਾ ਔਨ, ਸ਼ਾਇਦ ਲਿਖ ਦੇਣ। ਨਹੀਂ ਔਨ ਹੈਲਥ ਆਫ ਪੀਪਲ ਆਊ ਫਿਰ। ਓਕੇ ਮੈਮ। ਓਕੇ ਹਰਿੰਦਰ, ਤੁਹਾਡਾ ਜਿਹੜਾ ਰਹਿੰਦਾ ਸੀ ਇਨਫੈਕਟ ਮੈਮ ਵਾਲਾ। ਇੱਕ ਮੇਰੀ ਗੱਲ ਹਾਂਜੀ ਸੁਣਿਓ, ਜਿਹੜਾ ਆਪਾਂ ਵਿੱਚ ਲੀਡਸ ਟੂ ਲਾਉਂਦੇ ਆ, ਉਹਦੇ ਵਿੱਚ ਲੀਡਸ ਦੇ ਨਾਲ ਐਸ ਕਦੋਂ ਲੱਗਦੀ ਤੇ ਕਦੋਂ ਨਹੀਂ ਲੱਗਦੀ, ਉਹ ਦੱਸਣਾ। ਬੱਚੇ ਅਗਰ ਤੁਸੀਂ ਸਟਾਰਟਿੰਗ ਤੋਂ ਪਹਿਲਾਂ, ਠੀਕ ਹੈ ਜੀ, ਤੁਹਾਡਾ ਸਿੰਗੂਲਰ ਹੈ ਫਿਰ ਤਾਂ ਲੱਗੂਗੀ ਹਾਂਜੀ, ਐਸ, ਅਗਰ ਓਕੇ ਪਲੂਰਲ ਹੈ ਮੈਮ, ਫਿਰ ਐਸ ਨਹੀਂ ਲੱਗਦੀ। ਠੀਕ ਹੈ ਮੈਮ। ਓਕੇ ਹਰਿੰਦਰ, ਇਨਫੈਕਟ ਵਾਲਾ ਪੜ੍ਹ ਰਹੀ ਹਾਂ ਤੁਹਾਡਾ। Why using public transport such as buses and trains ਫਿਰ ਉਸ ਤੋਂ ਬਾਅਦ ਕੌਮਾ ਆਣਾ ਸੀ ਬੱਚੇ, ਆ ਯੂਜ਼ ਲੈਸ ਆਇਲ ਐਂਡ ਇਹ ਨਾ ਦੈਟ ਯੂਜ਼, ਏਦਾਂ ਲਿਖਣਾ ਸੀ, ਦੈਟ ਯੂਜ਼ ਲੈਸ ਆਇਲ ਐਂਡ ਗੈਸ ਆਇਲ, ਦੈਨ ਕੌਮਾ ਪਾਉਣਾ ਸੀ, ਫਿਰ it can reduce, it can lead to reduction of fossil fuels, toxic gases that are released into in environment, into ਨਹੀਂ ਆਊਗਾ, in ਆਊਗਾ ਜੀ। ਓਕੇ ਸੁਨੈਨਾ, Yes, ma'am. with the aid of car free days ਤੋਂ ਬਾਅਦ ਕੌਮਾ ਆਊਗਾ ਜੀ। ਫॉर इंस्टांस ਤੋਂ ਬਾਅਦ ਵੀ ਕੌਮਾ ਆਊਗਾ, ਆਸਟ੍ਰੇਲੀਆ ਤੋਂ ਬਾਅਦ ਵੀ ਕੌਮਾ ਆਊਗਾ। ਗਵਰਨਮੈਂਟ ਅਨਾਉਂਸਡ ਕਾਰ ਫ੍ਰੀ ਡੇ ਰੂਲ ਅਨਾਉਂਸ ਕੀਤਾ। ਓਕੇ ਦੈਨ ਅਰਸ਼ਪ੍ਰੀਤ ਕੌਰ, ਡਿਸਪਾਈਟ ਤੋਂ ਬਾਅਦ ਕੌਮਾ ਨਹੀਂ ਆਊਗਾ ਅਰਸ਼ਪ੍ਰੀਤ, ਤੇ ਡਿਸਪਾਈਟ ਦਾ ਅਫੋਰਡਮੈਂਸ਼ਨਡ ਵਿਊ ਉਸ ਤੋਂ ਬਾਅਦ ਹੀ ਕੌਮਾ ਆਊਗਾ। will start to use, start using ਨਹੀਂ start to use, ਓਕੇ ਠੀਕ ਹੈ ਅਰਸ਼ਪ੍ਰੀਤ, ਬਟ ਤੁਸੀਂ will ਦਾ ਓਵਰ ਯੂਜ਼, will ਆਪਾਂ ਯੂਜ਼ ਨਹੀਂ ਕਰਨਾ ਟਾਸਕ 2 ਚ, ਬਸ ਬਹੁਤ ਰੇਅਰ ਯੂਜ਼ ਕਰਨਾ ਦਾ, ਇੱਕ ਵਾਰ ਕਰ ਸਕਦੇ ਹੋ 2 ਵਾਰ, ਬਟ ਆਪਾਂ ਹਰੇਕ ਸੈਂਟੈਂਸ will ਨਾਲ ਨਹੀਂ ਬਣਾਉਣਾ, ਕਿਉਂਕਿ ਆਪਾਂ ਨੂੰ ਹਰੇਕ ਚੀਜ਼ ਦੀ ਸ਼ੋਰਿਟੀ ਨਹੀਂ ਹੁੰਦੀ, ਕੈਨ ਨਾਲ ਬਣਾ ਸਕਦੇ ਹੋ ਜੀ ਤੁਸੀਂ। ਓਕੇ ਹਰਪ੍ਰੀਤ ਦਾ ਪੜ੍ਹ ਰਹੀ ਹਾਂ। ਬੱਚੇ ਬਸ ਸਟਾਪ ਕਰੋ ਆਪਣਾ ਆਪਣਾ ਭੇਜਣਾ, ਕਿਉਂਕਿ ਇਸ ਤੋਂ ਬਾਅਦ ਆਪਾਂ ਲਿਸਨਿੰਗ ਸਟਾਰਟ ਕਰਨੀ ਆ।
there are other methods to decrease the toxic fumes, कॉमा पाके या फिर is that लिख के फिर लिखना सी जी फ्यूम्स तो बाद कॉमा हाँ या फिर is तो बाद that पा देंगे ओके strict rules, government ought to implement strict rules. स्ट्रिक्ट ओके ओके भूल गई मैं टाइपिंग कोई की गल जी ओके ठीक है जी ओके देन हरमनदीप बच्चे ਆਪਾਂ ਕਾਰ ਫ੍ਰੀਜ਼ ਵਾਲਾ ਤਾਂ ਹਰਮਨ ਪਹਿਲੇ ਵੀ ਪੀਜ ਲਿਖਤਾ ਅਦਰਵਾਈਜ਼ ਲਿਖੋਗੇ ਤੁਸੀਂ ਇੱਥੇ ਕਿਉਂਕਿ ਕਾਰ ਫ੍ਰੀ ਵਾਲਾ ਹੀ ਲਿਖ ਰਹੇ ਹੋ ਤੁਸੀਂ ਉਹ ਫਰਸਟ ਚ ਨਹੀਂ ਲਿਖਿਆ No, ma'am. Oh, first other way. ਡਿਊ मैम ਟੂ ਦਿਸ ਆਊਗਾ ਜੀ ਡਿਊ ਟੂ ਦਿਸ it will affect air due to this air pollution can be decreased ਇਹਦਾ ਲਿਖ ਸਕਦੇ ਹੋ owing to this air pollution is decreased ਹੋ ਜਾਂਦਾ ਠੀਕ ਹੈ at large extent ਥੋੜੀ explanation ਘੱਟ ਹੈ ਜੀ मैम ਹਾਂਜੀ ਮੈਮ ਮੈਨੂੰ ਕਲਾਸ ਥੋੜੀ ਲੀਵ ਕਰਨੀ ਹੈ ਅੱਜ ਵੀ ਤਾਂ ਮੈਨੂੰ ਤੁਸੀਂ ਆ ਹੁਣ ਲਿਸਨਿੰਗ ਕਰਵਾਉਣੀ ਉਹਦੀ ਰਿਕਾਰਡਿੰਗ ਮੈਨੂੰ ਮਿਲ ਸਕਦੀ ਹਾਂਜੀ ਕੋਈ ਗੱਲ ਨਹੀਂ ਮਿਲ ਜੂਗੀ ਓਕੇ ਓਕੇ ਫਿਰ ਲਿਸਨਿੰਗ ਦਾ ਆਪਾਂ ਕਰ ਦੋ ਡਿਕਟੇਟ ਕਰਾ ਕੇ ਨਹੀਂ ਕਰਵਾਉਂਦੇ ਅੱਜ ਕਿਉਂਕਿ ਟਾਈਮ ਘੱਟ ਆ ਉਹ ਡਿਕਟੇਟ ਵਾਲੀ ਆਪਾਂ ਕੱਲ ਤੇ ਹੀ ਰੱਖਾਂਗੇ ओके आज सिंपल करनी है सिर्फ ਅਸੀਂ ਸਿੰਪਲ ਕਰਨੀ ਹੀ ਕਰਾਂਗੇ ਕਿਉਂਕਿ ਟਾਈਮ ਉਸ ਤੇ ਵੀ ਜ਼ਿਆਦਾ ਚਾਹੀਦਾ ਨਾ ਆਲਰੇਡੀ ਆਪਣਾ ਟਾਈਮ है ਬਹੁਤ ਹੋ फिर ਗਿਆ फिर नहीं ਠੀਕ ਹੈ चाहिए ਜੀ मैम ਓਕੇ ਜੀ मैम अगर स्पीकिंग मैंने फोन कर ले सकते स्पीकिंग टाइम से ਹੁਣ पहले ਓਕੇ ਜੀ 1 ਸੈਕਿੰਡ ਓਕੇ ਹਰਪ੍ਰੀਤ ਅੱਜ ਬੱਚੇ ਸਪੀਕਿੰਗ ਹੋਣੀ ਹੀ ਨਹੀਂਗੀ ਕਿਉਂਕਿ ਅੱਜ ਟੀਚਰਸ ਦੇ ਫਾਸਟ ਹੈ ਸਾਰਿਆਂ ਦੇ ਹੀ ओके ओके ਓਕੇ ਜੀ ਮੈਮ ਕੱਲ ਮੈਮ ਤੁਸੀਂ ਲਿਖੇ ਸੀ ਸਪੀਕਿੰਗ ਲਈ ਨੇਮ ਹਾਂਜੀ ਮੈਮ ਮੇਰੀਅਮ ਕੱਲ ਹੋਈ ਨਹੀਂ ਤੁਹਾਨੂੰ ਟਾਈਮ ਮਿਲ ਗਿਆ ਸਪੀਕਿੰਗ ਦਾ ਨੋ ਮੈਮ ਮੈਮ ਅੱਜ ਕਿਸੇ ਬੱਚੇ ਦੀ ਵੀ ਨਹੀਂ ਹੋਏਗੀ ਹੈਲੋ ਮੈਮ ਹਾਂਜੀ ਜਿਨ੍ਹਾਂ ਨੂੰ ਨਹੀਂ ਮਿਲਿਆ ਉਹਨਾਂ ਨੂੰ ਕੱਲ ਨੂੰ ਟਾਈਮ ਮਿਲ ਜੂ ਅੱਜ ਬੱਚੇ ਕਿਸੇ ਵੀ ਸਟੂਡੈਂਟ ਦੀ ਸਪੀਕਿੰਗ ਨਹੀਂ ਹੋਊਗੀ ਓਕੇ ਠੀਕ ਹੈ ਮੈਮ ਓਕੇ ਸੁਨੈਨਾ ਤੁਹਾਡਾ ਪੜ੍ਹ ਰਹੀ ਹਾਂ in their daily basis ਆਊਗਾ by which the pollution not on pollution is decreased या फिर ये लिखोगे by which pollution it not only decrease the pollution but also okay overall funds ਕਿੱਦਾਂ increase ਹੋ ਸਕਦੇ ਆ ਜੀ ਫਿਰ ਉਹਨੂੰ explain ਕਰੂੰਗੀ ਥੋੜਾ ਜਿਹਾ in hilly areas ਤੋਂ ਬਾਅਦ comma okay then pinky more and more factories are constructed it can be solved by government it can be solved by government if they build
ओके बाकी ठीक है। देन रमन लुधियाना। मैम हिली एरिया वाली एग्जांपल पाई हुई है ये बच्चों ने। हाँ जी मैम एग्जांपल पा सकते ਆਪਾਂ हिली एरिया वाली। हाँ ਇਹਨਾਂ ਨੇ ਤਾਂ ਪਬਲਿਕ ਟਰਾਂਸਪੋਰਟੇਸ਼ਨ ਦੀ ਕੀਤੀ ਵੀ ਉੱਥੇ ਕੀ ਹੈ ਪੋਲਿਊਸ਼ਨ ਘੱਟ ਹੈ ਕਿਉਂਕਿ ਪਬਲਿਕ ਟਰਾਂਸਪੋਰਟੇਸ਼ਨ ਹੀ ਯੂਜ਼ ਕਰਦੇ ਉਧਰ ਜਾਣ ਲਈ। ठीक है मैम। ਓਕੇ ਰਮਨ ਲੁਧਿਆਣਾ ਤੁਹਾਡਾ ਪੜ ਰਹੀ ਹੈ। ਹਾਂਜੀ ਪਾ ਸਕਦੇ ਸੀ ਆਪਾਂ। ਬੱਚੇ ਐਗਜ਼ਾਮਪਲ ਕੋਈ ਵੀ ਰਿਲੇਟ ਕਰਕੇ ਆਪਣੇ ਪੁਆਇੰਟ ਨਾਲ ਰਿਲੇਟ ਹੋਣੀ ਚਾਹੀਦੀ ਹੈ। ਵੀ ਐਵਰੀ ਪੁਆਇੰਟ ਨਾਲ ਪਾਉਣੀ ਹੈ ਜੀ ਆਪਾਂ। ਹਾਂਜੀ ਨਹੀਂ ਹਰੇਕ ਨਾਲ ਜ਼ਰੂਰੀ ਨਹੀਂ ਅਗਰ ਤੁਹਾਡੀ ਐਕਸਪਲੇਨੇਸ਼ਨ ਵਧੀਆ ਹੋ ਰਹੀ ਹੈ ਠੀਕ ਹੈ ਜੀ ਬੀਪੀ ਦੀ ਲੈਂਥ ਬਹੁਤ ਹੋ ਜਾ ਰਹੀ ਹੈ ਫਿਰ ਨਹੀਂ ਜ਼ਰੂਰੀ ਅਗਰ ਤੁਸੀਂ ਇੱਕ ਪੁਆਇੰਟ ਹੀ ਲਿਖ ਰਹੇ ਹੋ ਇੱਕ ਬੀਪੀ ਦੇ ਵਿੱਚ ਫਿਰ ਪਾਓ। ਠੀਕ ਹੈ ਜੀ ਮੈਂ ਮਤਲਬ ਇਹਦਾ ਕਲਾਸ ਦੇ ਐਂਡ ਦੇ ਉੱਤੇ ਫਿਰ ਆਪਾਂ ਇਹਨੂੰ ਆਹ ਇਸ ਲਈ ਤੁਹਾਨੂੰ ਲਿਖ ਕੇ ਭੇਜਣਾਗਾ। ਨਹੀਂ ਨਹੀਂ ਬੱਚੇ ਇੱਥੇ ਹੀ ਚੈੱਕ ਹੋ ਗਿਆ ਬਸ ਉਹ ਸਿਰਫ ਮੌਕ ਟੈਸਟ ਵਾਲੇ ਦਿਨ ਭੇਜਣਾ ਹੁੰਦਾ ਹੈ। ਠੀਕ ਹੈ मैम आज स्पीकिंग नहीं होगी। ਨਹੀਂ ਹੋਣੀ ਜੀ। ओके ਰਮਨ ਲੁਧਿਆਣਾ ਤੁਸੀਂ ਵੀ ਓਨ ਯੂਜ਼ ਕੀਤਾ ਓਨ ਨਹੀਂ ਯੂਜ਼ ਕਰੋਗੇ ਪ੍ਰਾਈਵੇਟ ਵਹੀਕਲਸ ਕਹੋਗੇ देयर ਪ੍ਰਾਈਵੇਟ ਵਹੀਕਲਸ। ओके मैम। ਮੋਰ ਓਵਰ ਤੋਂ ਬਾਅਦ ਕੌਮਾ ਆਊਗਾ ਜੀ। ओके मैम। then it emit ਦੇ ਸਪੈਲਿੰਗ ਗਲਤ ਹੈ ਬੱਚੇ। ओके M मैम। ਤੋਂ ਬਾਅਦ E ਨਹੀਂ ਆਣੀ I ਆਊਗੀ। lot of toxic gases that's why ਨਹੀਂ ਲਿਖੋਗੇ that is why ਲਿਖੋਗੇ ਫਿਰ ਉਸ ਤੋਂ ਬਾਅਦ ਕੌਮਾ pollution is increasing ਵੱਧ ਰਿਹਾ ਹੈ। यस। मैम एक ਆਪਾਂ ਬੱਚੇ ਇੱਥੇ ਤੁਸੀਂ ਕਹਿ ਰਹੇ ਹੋ ਕਾਰ ਫ੍ਰੀ ਡੇਜ਼ ਇੱਕ ਸੈਕਿੰਡ ਜੀ ਰਮਨ ਤੁਸੀਂ ਇੱਥੇ ਤਾਂ ਕਹਿ ਰਹੇ ਹੋ ਕਾਰ ਫ੍ਰੀ ਡੇਜ਼ ਰਿਜ਼ਲਟਸ ਦਾ ਬਟ ਤੁਸੀਂ ਦੱਸ ਰਹੇ ਹੋ ਵੀ ਜਿਹੜੀਆਂ ਫੈਕਟਰੀਜ਼ ਆ ਉਹ ਬਰਨ ਕਰਦੀਆਂ ਇੱਥੇ ਤੁਸੀਂ ਫੈਕਟਰੀਜ਼ ਦੀ ਗੱਲ ਲਿਖੀ ਆ। ਕਾਰ ਫ੍ਰੀ ਵਾਲਾ ਅਲੱਗ ਤੋਂ ਪੁਆਇੰਟ ਹੈ ਸੈਕਿੰਡ ਬੀਪੀ ਦੇ ਵਿੱਚ ਆਊਗਾ ਜੀ। ओके ਓਕੇ ਦੈਨ ਗਗਨਦੀਪ। मैम ठीक है। ਹਾਂਜੀ ਬਾਕੀ ਠੀਕ ਹੈ ਬਟ ਉਹਨੂੰ ਸੈਕਿੰਡ 'ਚ ਇਨਕਲੂਡ ਕਰਨਾ ਸੀ। ओके थैंक ਨਿਊਮਰਸ ਥਿੰਗਸ ਕਿਹੜੀਆਂ ਥਿੰਗਸ ਡਿਵੈਲਪ ਹੋ ਰਹੀਆਂ ਜੀ ਗਗਨ। ਮੈਨੀ ਇੰਡਸਟਰੀ ਨਹੀਂ ਹੁੰਦਾ ਮੈਨੀ ਇੰਡਸਟਰੀਜ਼ ਹੁੰਦਾ ਮੇਕਿੰਗ ਦੀ ਸਪੈਲਿੰਗ ਗਲਤ ਹੈ। ਸਿੰਸ ਦੀ ਸਪੈਲਿੰਗ ਗਲਤ ਹੈ। ਓਕੇ ਬਾਕੀ ਠੀਕ ਹੈ ਓਕੇ ਦੈਨ ਮੁਸਕਾਨ। Why planting more and more trees ਤੋਂ ਬਾਅਦ ਬੱਚੇ comma ਲਿਖ ਕੇ it will be helpful। ओके मैम। which are produced which is ਨਹੀਂ which are against ਹੋ ਗਿਆ ਨਾ ਤਾਂ ਉਹ are ਆਊਗਾ। ਬਾਕੀ ਠੀਕ ਹੈ ਐਂਡ ਗਗਨ ਦਾ ਤੁਹਾਡਾ ਬੱਚੇ ਬੈਨ ਜਾਂ if ਦੇ ਨਾਲ ਕਦੇ ਵੀ should 'ਚ ਸੈਂਟੈਂਸ ਨਹੀਂ ਬਣਦਾ। ਬੱਚੇ ਚੈਟ ਬਾਕਸ ਦੇ ਵਿੱਚ ਸਿਰਫ ਲਿਖ ਕੇ ਹੀ ਭੇਜਿਆ ਕਰੋ ਪਿਕ ਕਿਸੇ ਕਲੀਅਰ ਨਹੀਂ ਹੁੰਦੀ ਤੇ ਉਹ ਚੈੱਕ ਨਹੀਂ ਹੁੰਦੀ। why other ways are more effective ਆਊਗਾ ਜੀ ਮਨਪ੍ਰੀਤ। ओके मैम। when people do not burn plastic burn ਪਹਿਲਾਂ ਆਊਗਾ। ओके मैम। after using ਆਊਗਾ after use ਨਹੀਂ ਆਊਗਾ। after using ਇੱਥੇ after burning ਆਊਗਾ ਬੱਚੇ after use burn ਕਦੇ ਵੀ ਨਹੀਂ ਹੁੰਦਾ। after burning ਤੋਂ ਬਾਅਦ comma it create ओके due to this it lead to many health problems। okay then ਗੁਰਵਿੰਦਰ ਢਿੱਲੋਂ।
ਦ ਪ੍ਰੋਮੀਨੈਂਟ ਵਨ ਹੁੰਦਾ ਬੱਚੇ, ਦ ਲੱਗੂਗਾ। ਓਕੇ ਮੈਮ। ਟੂ ਫੁੱਲ ਸਟਾਪ ਔਰ ਕੌਮਾ ਤੁਸੀਂ ਕਿਤੇ ਵੀ ਨਹੀਂ ਯੂਜ਼ ਕੀਤਾ। ਮਸਟ ਆਫ ਦਾ ਨਹੀਂ ਬੱਚੇ, ਮੋਸਟ ਇਹ ਆਫ ਦਾ। ਰਹਿ ਗਿਆ ਮੈਮ। ਓਕੇ ਮੈਮ। ਇਨ ਅਦਰ ਵਰਡਸ ਤੋਂ ਬਾਅਦ ਕੌਮਾ। ਓਕੇ ਠੀਕ ਹੈ ਜੀ। ਰੂਲਸ ਤੋਂ ਬਾਅਦ ਅੱਗੇ ਤੁਹਾਡਾ ਹਾਫ ਰਹਿ ਗਿਆ। ਓਕੇ ਸੁਨੈਨਾ ਦਾ। ਇਹ ਹਾਂਜੀ ਇਹ ਮੈਮ ਇੰਪੈਕਟ ਤੱਕ ਹੀ ਸੀ ਤੇ ਇਹ ਬਾਅਦ 'ਚ ਮੈਂ ਸੈਕਿੰਡ ਲੀਪ ਕਰਕੇ ਭੇਜਿਆ ਇੱਕ ਹੋਰ। ਓਕੇ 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 ਠੀਕ ਹੈ। ਮਨਪ੍ਰੀਤ ਮਾਨ। ਯੈਸ ਮੈਮ। ਵਿਦ ਅਦਰ ਪੀਪਲਸ ਨੋਸ਼ਨ, ਇਹ ਲਿਖਣ ਦੀ ਲੋੜ ਨਹੀਂ ਬੱਚੇ। ਡਿਸਪਾਈਟ ਨਾਲ ਸ਼ੁਰੂ ਕਰਦੇ ਹਾਂ ਆਪਾਂ। ਡਿਸਪਾਈਟ ਦਾ ਅਫੋਰਡ ਮੈਂਸ਼ਨਡ ਵਿਊ, ਹਾਊ ਅਦਰ ਮੈਥਡਸ ਕੈਨ ਬੀ ਬੈਨੀਫੀਸ਼ੀਅਲ ਫॉर डिक्रीजिंग एयर पोल्यूशन। ਮੈਮ ਪਲੀਜ਼ ਮੈਨੂੰ ਫਾਰਮੈਟ ਭੇਜ ਦੋਗੇ, ਮੇਰੇ ਕੋਲ ਤੁਹਾਡਾ ਫਾਰਮੈਟ ਬੱਚੇ ਨਹੀਂ ਉਹ ਹੈਗਾ। ਲਿਖਵਾਵਾਂਗੇ ਇਦਾਂ, ਆਪਣਾ ਕੋਈ ਆਪਣਾ ਸਿੰਪਲ ਫਾਰਮੈਟ ਕੋਈ ਵੀ ਆਪਾਂ ਇਦਾਂ ਕੋਈ ਯੂਜ਼ ਨਹੀਂ ਕਰਦੇ ਹੈਗੇ। ਠੀਕ ਹੈ, ਆਪਾਂ ਕੀ ਡੇਲੀ ਤੁਹਾਨੂੰ ਸਟਰਕਚਰਸ ਤੁਹਾਨੂੰ ਕੱਲ ਨੂੰ ਕਰਵਾ ਦਿੱਤੀਆਂ ਜਾਣਗੀਆਂ। ਮੈਮ ਕਿਵੇਂ ਤੁਸੀਂ ਕੀ ਬੋਲ ਦੁਬਾਰਾ ਦੱਸਿਓ। ਡਿਸਪਾਈਟ ਅਫੋਰਡ ਮੈਂਸ਼ਨਡ ਵਿਊ, ਬਸ ਫਿਰ ਉਸ ਤੋਂ ਬਾਅਦ ਹਾਊ ਵਾਲੀ ਲਾਈਨ ਸਿੰਪਲ ਬਣਾ ਦੂਗੀ ਕੌਮਾ ਪਾ ਕੇ। ਠੀਕ ਹੈ ਮੈਮ। ਇਨ ਕਾਮਨ ਪੀਪਲ ਆਫ सोसाइटी नहीं बचे, अमंग। ठीक है मैम। Why this governmental strategy? Okay, बस इथे लोड नहीं, दिस ही सही है। ओके बाकी ठीक है। ठीक है मैम। ओके गगन। Because plenty of things। बजे प्लास्टिक वाला तुसी सेम ही लिखता, पहला भी तुसी प्लास्टिक वाली रिपीट हो गया गगन। गुरविंदर ढिल्लो। ओके ठीक है जी ਤੁਹਾਡਾ। ओके हरप्रीत कौर। बच्चे जिन्होंने ने इस पेज का स्क्रीनशॉट लेना वो स्क्रीनशॉट लै लो। आफ्टर मैं ਤੁਹਾਡੀ स्क्रीन स्टॉप करन जा रही हाँ। प्लूटेंट नहीं बच्चे, पोल्यूशन। बच्चे मैम चेक बर्निंग करना ऑफ कि प्लास्टिक तो बाद की लिखिया जी तुसी? हरप्रीत कौर। मैम ऑट पाया होया हैगा, वो ऑड स्पेलिंग दी गलत स्पेलिंग हैगी है। गलत, जी आनी सी जी। ओके हाँ जी मैम। ओके ठीक है जी। ओके देन पिंकी। सेकंड दी स्पेलिंग गलत है। When it burn। ओके ठीक है। हरप्रीत कौर ਜਿਹੜੇ ਕੇ ਵਾਲੇ ਦੇ ਨੇਮ ਤੋਂ ਸ਼ੋ ਹੋ ਰਿਹਾ। यस मैम। beneficial to decline the air pollution, simple। ओके recommended नहीं बचे, recommend। ओके मैम।
Before emitting. Emitted नहीं बचे, emitting. Okay. Okay, then stop. मैं listening play कर रही हूँ. मैम एक लाइन देखियो जी, ठीक हैगी है। मैं बोला मैम मेरा हाँ। लास्ट पैराग्राफ ਤਾਂ ਹੋਇਆ ਨਹੀਂ ਚੈੱਕ। ਬੱਚੇ ਕੋਈ ਗੱਲ ਨਹੀਂ, ਇੱਕ ਵਾਰ ਅਗਰ ਤੁਸੀਂ ਲਿਖ ਰੱਖਿਆ then ਭੇਜ ਦਿਓ, ਮੈਂ ਤੁਹਾਡਾ ਚੈੱਕ ਕਰ ਦਾਂਗੀ। ਹਾਂਜੀ ਲਾਈਨ ਬੋਲੋ, ਕੌਣ ਕਹਿ ਰਹੇ ਹੋ? Ma'am, I reckon by growing more trees as well as promoting use of public I transportation, reckon, ਇੱਕ multitudes. second, I reckon to And use, to I ਆਊਗਾ ਬੱਚੇ, reckon by by ਨਹੀਂ growing. ਆਊਗਾ। Okay, ma'am, 2 ਮੈਮ आएगा। ਮੈਂ ਲਿਖਿਆ ਹੋਇਆ। ਓਕੇ ਕੋਈ ਗੱਲ ਨਹੀਂ, ਸੈਂਡ ਕਰ ਦਿਓ। ਮੈਮ ਕਰਿਆ ਹੋਇਆ। ਬੱਚੇ ਸੈਂਡ ਵਾਲਿਆਂ ਦੀ ਸਾਰੀ ਚੈੱਕ ਹੋਗੀ। ਤੁਹਾਡਾ ਨੇਮ ਕੀ ਹੈਗਾ? ਮੈਮ ਵਿੱਚ ਤੁਸੀਂ ਕਿਸੇ ਹੋਰ ਦਾ ਨਾਮ ਲੈਤਾ ਸੀ ਤਾਂ ਕਰਕੇ ਹੋਇਆ ਨਹੀਂ। ਤੁਹਾਡਾ ਨੇਮ ਕੀ ਹੈ ਜੀ? ਸੁਨੈਨਾ ਮੈਮ। ਸੁਨੈਨਾ। ਬੱਚੇ ਤੁਹਾਡਾ ਹੁਣ ਤਾਂ ਚੈੱਕ ਕਰਕੇ ਹਟੀ ਆ ਮੈਂ। ਮੈਮ ਲਾਸਟ ਪੈਰਾ ਨਹੀਂ ਕਰਿਆ ਤੁਸੀਂ ਚੈੱਕ। ਓਕੇ ਮੈਂ ਕਰ ਦਿੰਦੀ ਆ ਦੁਬਾਰਾ। I think, ma'am, I think ਤੋਂ ਬਾਅਦ 2 ਕਿੱਦਾਂ ਮੈਮ? ਦੁਬਾਰਾ ਇੱਕ ਸੈਕਿੰਡ, ਦੁਬਾਰਾ ਬੋਲੋਗੇ ਇੱਕ। In reducing pollution ਲਿਖਿਆ ਨਾ ਸੁਨੈਨਾ ਤੁਸੀਂ, and reduce the uses of, and ਲਿਖ, ਓਕੇ ਠੀਕ ਹੈ, reduce the uses of fossil fuel। ਓਕੇ ਠੀਕ ਹੈ ਜੀ, ਹਾਂਜੀ। ਓਕੇ ਥੈਂਕ ਯੂ ਮੈਮ। ਓਕੇ ਹਾਂਜੀ ਹੁਣ ਦੁਬਾਰਾ ਬੋਲੋ, ਕੀ ਲਾਈਨ ਕਹਿ ਰਹੇ ਸੀ ਤੁਸੀਂ ਆਪਣੀ? ਮੈਂ ਲਿਖਿਆ ਸੀਗਾ I reckon by growing more trees as well as promoting use of public transportation, multitudes can easily decrease pollution. Okay, I reckon that आ जाऊगा, बाकी ठीक है। Ma'am, Okay, then I think that growing more trees. By growing more trees, बाकी ठीक है। ठीक है मैम। This is the IELTS listening test. हाँ जी बच्चे, वॉल्यूम आ रही है? हाँ जी वॉल्यूम आ रही है साਰਿਆਂ ਨੂੰ? ਓਕੇ ਦੈਨ ਤੁਹਾਡੀ ਲਿਸਨਿੰਗ ਸਟਾਰਟ ਹੈ ਜਿਹੜੀ ਆਪਾਂ ਡਿਕਟੇਟ ਕਰਾ ਕੇ ਕਰਾਉਣੀ ਸੀ, ਉਹ ਤੁਹਾਨੂੰ ਕੱਲ ਨੂੰ ਕਰਵਾਵਾਂਗੇ। ਓਕੇ ਲਿਸਨਿੰਗ ਪਲੇ ਹੈ ਜੀ। You will hear a number of different recordings and you will have to answer questions on what you hear. There will be time for you to read the instructions and questions, and you will have a chance to check your work. All the recordings will be played once only. The test is in 4 parts. At the end of the test, you will be given 10 minutes to transfer your answers to the answer sheet. Now turn to part 1. You are going to hear a conversation between an agent and a client. First, you have some time to look at questions 1 to 6. Now listen to the tape and answer the questions. Hello? Hi, good morning. Are you open yet? Yes, we are. Come in. Would you like to rent an apartment in the city? Well, kind of. I'd rather rent one near the harbor if possible. Oh, okay. Do you like the water? Yes, I do, but I actually repair sailboats for a living, so I'd like to be close to work. That's understandable. We all want to live close to work. Well, I think I have something near there. How many rooms would you like?
Just one. I'm alone. But I would like to have an extra room for my dog. So you'd like 2 rooms and an apartment that accepts animals. Here's one. It's 1 block up from the harbor and renting for $445. How's that? That's perfect. Just what I was hoping to pay. What floor is it on? Floor? Oh, it's on the 12th floor. That's too high. I'd like to be on the 1st or 2nd floor so that I don't have to use the elevator. My dog, he's scared of them. Oh, well then, that's a little more complicated. Let me make a few calls. Okay, I think I found a couple more for you. Here's one that might suit your needs. How much? $395 a month. That's cheap. But it's only a 1-bedroom, a large one, but it's still just 1 room. Oh, well, regardless of whether the room is small, I still need a separate room for my dog. What else do you have? Then I have a 2-bedroom for $565 on the 2nd floor that is a little further away from the harbor. How far? About a half mile, and they accept pets. That's a little more than I had planned on paying, but I guess I could look at it. What's the address? 224 Williams Avenue, Harbor Square. 224 Williams Avenue. Got it. Now look at questions 7 to 10. As the talk continues, answer questions 7 to 10. What else is included? Let's see, it has a washer and dryer, refrigerator and stove, a bed, dressers and shelves, and access to a swimming pool, game room, and gym. Ooh, I'll definitely take a look. Hi, how did you like it? It's great. I love the amenities, but the bed and furniture are awfully dirty. Can they replace those before I move in? Sure, that shouldn't be a problem. Anything else? Yeah. I didn't see anywhere to park my car. Is there a parking lot in the basement? Yes, there is. Would you like to rent a space? No, I'd like that to be included in the rent. Oh, well, I'll see what I can do, but I can't guarantee that. Do you want to take it anyhow? If those 2 issues were solved, I would love to take it. That is the end of part 1. You now have half a minute to check your answers. Now turns to part 2. You'll hear a guide talking to visitors about a tourist attraction. First, you have some time to look at questions 11 to 14. Now listen carefully and answer questions 11 to 14. Good morning, everybody. Welcome to the Roman Baths. My name's Amanda, and I'm your guide for today. Before we begin the tour, I'd like to point out that we have child carriers, free of charge, of course, for those of you with young children, and I can see that there are 1 or 2 of you here this morning. It might make things a bit easier for you than using a pushchair. If you don't want to carry your coats and bags around with you, there is a cloakroom behind reception where they'll be quite safe. Also, should anyone want to use the bathroom, there's one here in the reception hall, opposite the ticket office, and another one by the shop where we end our tour, right by the exit.
Having mentioned the shop, I should tell you that it's full of interesting things for you to remember your visit by. Posters, postcards, replicas of the Gorgon's head, the Haruspex stone, and the statues that you'll be seeing on your tour. There are also games, books and videos for children and other souvenirs. Our first stop will be the terrace, where you will get your first view of the baths. Now the statues that line the terrace here are of Roman emperors, governors of Britain and various military leaders. These aren't from Roman times either. In fact, they were sculpted in 1894, especially for the grand opening of the baths in 1897. But what you can see from here is only a fraction of the whole Roman bath site, which stretches below ground level under the surrounding streets and squares of the town. While we're here on the terrace, getting our first look at the baths, let me fill you in on a bit of the history. This site, with its hot springs, has long been seen as a sacred place, and the first people to build here were the Celts, and the shrine they built was dedicated to the goddess Sulis. Of course, back in those days they had no way of explaining how hot water came to be bubbling out of the ground, so they believed it to be the work of the gods. When the Romans came, they too built a temple here and dedicated it to their goddess, Minerva. Before you hear the rest of the talk, you have some time to look at questions 15 to 20. Now listen and answer questions 15 to 20. The bath you can see from here is called the Great Bath. Not very imaginative, I know, but it is the biggest. Impressive, isn't it? At one time it was housed in a huge vaulted hall 40 meters high, which for many people of the period must have been the largest building they'd ever seen in their lives. The bath itself is 1.6 meters deep, ideal for bathing, and has steps leading down to the water on all sides. The niches or alcoves you can see all around the bath would have had benches and possibly small tables for drinks and snacks. Not a bad way to spend your free time, relax, and tell yourself it's all good for your health. Let's move on to our next stop, the Sacred Spring. This is the heart of the site, where the hot water bubbles up from the ground at a temperature of 46 degrees centigrade. The water comes up from a depth of between roughly 2,500 and 4,500 meters, where geothermal energy raises the water temperature to between 64 degrees and 96 degrees. Over 1 million litres of this hot water rise up here every day, and as well as being hot, the water is rich in minerals, and it was thought it would cure various ailments and illnesses. In fact, people came here from all over the Roman Empire to try out its healing powers. Before we take a look at the changing rooms and saunas, which are known as the East Baths, and the plunge pools and heated rooms of the west part of the bathhouse, we'll pass through the site of the temple and the temple courtyard. Here we are. This temple is one of only 2 known classical Roman temples in Britain. The other is the Temple of Claudius at Colchester. This temple is said to date from the late 1st century AD, being built between 60 and 70 AD. But the original temple has been knocked about and added to over the centuries, and what you can see here are just bits of the original temple. Okay, shall we move on? That is the end of part 2. You now have half a minute to check your answers. Now turns to part 3.
You now have 30 seconds to read questions 21 to 28. Hi, Kirsten. Have you heard about that architecture conference in Oxford at the end of the year? Yeah, I saw the leaflet on the notice board. As it's my final year, I ought to try giving a paper, but I've got no idea how to go about it. Oh, I think you should go for it. I did one last year. It's quite straightforward. First of all, you need to see what the conference themes are. You know, what topics they are covering. You can do that by looking it up on the website. You need to submit a paper that falls into one of the categories they give you. Oh, that may give me some ideas. Then, while you're doing that, you should also have a look at the information on how to submit your paper. The rules, if you like, such as the length. It's important you follow those. I see. And then I suppose the next stage is to start writing it up. I'd like to use it as an opportunity to propose some future work, but I understand it must be based on current work. Still, there's plenty to choose from. It makes sense to do something that I'm more familiar with. Yes, and the other thing is, when you've written it up, then go back and look at your data carefully and make certain that you've presented it in a format that is standard for your subject. Remember, people have to absorb information very quickly while they're listening. Don't make it too complicated. Okay, well, I reckon that'll take me about a month to get that sorted. Then the next thing I have to do, I guess, before I send it off to the conference organizer, is give the whole thing to the events officer so that he can look through it and see if it all makes sense and is okay. Yeah. Remember to warn him that it's en route, so he can fit it into his schedule. Oh. Then you're done, really. All you have to do after that is to go through it and sort out any changes you need to make. Then finally, you can submit it. You can do that online. Phew, good. Then I just wait to hear, I suppose. How long does that take? It depends, but usually about 6 weeks. Oh. When you hear if your paper has been accepted, then at that stage, it's worth giving them a list of any technical things you need when you actually give the talk. A screen or video players or that sort of thing. Okay, but that's a long way off. And I know that if my paper is accepted, then at that stage, I have to give them a short text about myself and my academic background so that they can put it in the brochure. Famous at last. Yeah. You now have 15 seconds to read questions 29 to 30. Right, well, I've got to get a couple of things sorted if I'm going to get this paper completed. Have you got enough data? Possibly. I'd like to reinforce some of it, though, so I thought I'd send out some more questionnaires. I was looking at that thesis that Angela wrote last year, and she said you need a sample of over 100 to be sure of your results. I think some of this year's postgraduates are doing some of the same stuff as you on buildings. Why don't you talk to them? I'll end up getting confused. It would be more useful for me to actually go out to that site by the rail bridge to see how they're building the new factory. Oh. I managed to get hold of Professor Barnett at London University, and he said I should go out and take pictures. I'm pretty busy, but I'll have to make time. Anyway, what about you? That is the end of part 3.
Now turns to part 4. You will hear a wildlife expert giving a talk to a group of bird lovers in the UK about a species called the tawny owl. Before you listen, you have some time to look at questions 31 to 40. Now listen and answer questions 31 to 40. Good evening, everyone. You're all likely to be familiar with pictures of the tawny owl. Because of all the owl species in the UK, it's actually the most common one. But the chances are that you're more likely to have heard one than actually seen one, as it's also strongly nocturnal. This means that it normally ventures out at night. So, what kind of habitat does the tawny owl prefer? Well, a survey carried out in the 1980s confirmed that this owl is most likely to be found in woodland. If you look at a map of tawny owl distribution across Britain, you'll only see gaps in the treeless marshy areas of eastern England and in some of the more upland parts of northwest Scotland. However, you can sometimes find populations of tawny owls in urban areas too, either in parks or in large gardens. The tawny owl shows some obvious adaptations to its natural habitat. For example, both its wings and its tail are short, which helps it to maneuver through the trees. Also, the bird's plumage is a mixture of brown and grey, and this provides suitable camouflage for when the owl perches up against a tree trunk. Then there are its large eyes. The tawny owl's visual capacities are considerably better than those of humans, and although it can't see in complete darkness, it's sufficiently well equipped to be able to navigate its way around woodland on all but the most overcast nights. Another factor that contributes to the tawny owl's success as a hunter is its excellent memory of the layout of different areas. If you combine this ability with the owl's strongly territorial and sedentary nature, most populations of tawny owl are sit-and-wait predators, you realize that it has a good opportunity to predict where prey might be found. Finally, as well as having large eyes, the owl's sense of hearing is excellent, and this helps it to locate potential prey as it sits on its perch. Turning now to the tawny owl's diet. Woodland tawny owls feed mainly on mammals, especially small ones, such as wood mice and bank voles. But they'll also take things like frogs or bats, or even fish, if they happen to be available. In urbanized landscapes, the owls seem to prey more on birds. So there are some differences there. Let's just look briefly now at survival rates in the tawny owl. Young tawny owls face a difficult time once they leave home, and 2 out of every 3 are likely to die within their first year. So, with such high mortality levels, it's a good job that established breeding pairs can produce young over a number of seasons and maximize their chances of passing their genes on to the next generation of owls. I've already mentioned the sedentary nature of the tawny owl, but it's not just adult tawny owls that are sedentary in their habits. Young birds, dispersing away from where they were born, rarely move far. The average distance is just 4 kilometers.
There also appears to be some reluctance to cross large bodies of water. The owl is absent from many of the islands around our shores, with only occasional sightings in Ireland and the Isle of Wight off the south coast of England. Right, well, now I'll show you some photographs that have been taken in one or two of the... That is the end of part 4. You now have half a minute to check your answers. ठीक है क्लास देन ਹੁਣ ਆਪਾਂ ਆਨਸਰ ਚੈੱਕ ਕਰਦੇ ਹਾਂ ਫਿਰ ਮਨਪ੍ਰੀਤ ਨੂੰ ਹਜੇ ਲਾਵੀਂ ਨਾ ਲਿਸਨਿੰਗ ਟੈਸਟ 5 ਆਨਸਰ ਠੀਕ ਹੈ ਜੀ ਸਾਰਿਆਂ ਨੂੰ ਵਿਜ਼ੀਬਲ ਨੇ ਚੈੱਕ ਕਰੋ ਜੀ ਆਪਣੇ ਆਪਣੇ ਆਨਸਰ Section 3. You will hear Jim and Jane, 2 students, talking about their मैम 21 to 28 वन वर्ड नहीं थे ਕੀ ਪੁੱਛ ਰਹੇ ਹੋ ਰਜੇ मैम 21 to 28 ਜਿਹੜੇ ਬਲੈਂਕ वन वर्ड ਸੀਗੇ ਵੇਟ तो ਰਜੇ उन्होंने ਚੈੱਕ द ਕਰ वेबसाइट लिखा है ਰਜੇ ਇੰਟਰਨੈਟ ਵੀ ਤਾਂ ਲਿਖਿਆ ਹੀ ਹੈ ਜੀ ਜਾਂ ਦ मैम ਵੈਬਸਾਈਟ द ਜਾਂ लेंथ भी तो मैम द ਹਾਂਜੀ ਨਾਲ 2 वर्ड नहीं बन जाएंगे ਦ ਵੈਬਸਾਈਟ ਜਾਂ ਤਾਂ ਕੱਲਾ ਦ ਵੈਬਸਾਈਟ ਲਿਖ ਸਕਦੇ ਸੀ ਜਾਂ ਇੰਟਰਨੈਟ ਰਜੇ ਨਹੀਂ ਮੈਮ ਇਹ ਕਹਿ ਰਹੇ ਹੈਗੇ ਆ ਵੀ ਉਹਦਾ ਆਨਸਰ ਵਨ ਵਰਡ ਚ ਦੇਣਾ ਹੈਗਾ ਇਹ ਕਹਿ ਰਹੇ ਆ ਮੈਮ ਫਿਰ ਇੰਟਰਨੈਟ ਹੋਊਗਾ ਨਾ ਜੀ ਉਹਦਾ ਆਨਸਰ ਇਹਦਾ ਆਨਸਰ ਇੰਟਰਨੈਟ ਹੈ ਮੈਮ ਜਿਹੜਾ 60 70 ਪਾਇਆ ਹੋਇਆ ਕੋਈ ਆਨਸਰ ਨੰਬਰ 20 ਦੇ ਵਿੱਚ ਹਾਂਜੀ ਮਤਲਬ ਉਹਨਾਂ ਨੇ ਦਿੱਤਾ ਸੀ 60 to 70 AD ਮਤਲਬ ਉਹ 60 ਦੇ ਅੱਗੇ ਹਾਈਫਨ ਆਪਾਂ ਜਿਹੜਾ ਲਾਈਨ ਜੀ ਵਿੱਚ ਮਾਰਦੇ ਹੈਗੇ ਉਹ ਮਾਰ ਸਕਦੇ ਆ ਜਾਂ ਸਲੈਸ਼ ਪਾਉਣਾ ਪਏਗਾ ਆਈਫੋਨ ਪੈ ਸਕਦਾ ਬੱਚੇ ਬਾਕੀ ਸਟੂਡੈਂਟਸ ਵੀ ਭੇਜ ਦਿਓ ਰਾਜੇ ਆਪਣੇ ਸਕੋਰ ਵੈਰੀ ਗੁੱਡ ਮੁਸਕਾਨ ਹਰਿੰਦਰ ਮਨਪ੍ਰੀਤ ਹੀਰਾ ਰਾਣੀ ਪਿੰਕੀ ਗਗਨ
ਠੀਕ ਹੈ ਜੀ, ਹੁਣ ਜੀਟੀ ਸਟੂਡੈਂਟ ਕਲਾਸ ਨੂੰ ਲੀਵ ਕਰ ਸਕਦੇ ਨੇ ਤੇ ਅਕੈਡਮਿਕ ਆਪਾਂ ਰੀਡਿੰਗ ਕੰਟੀਨਿਊ ਕਰਦੇ ਹਾਂ ਜੀ। मैम ਹਾਂਜੀ मैम एक्चुअली मैं थोड़ी देर ਹੁਣੇ क्लास अटेम्प्ट नहीं कर पाई। टास्क 2 मैं ਤੁਹਾਨੂੰ ਭੇਜਤਾ ਸੀ, ਤੁਸੀਂ ਚੈਟ ਬਾਕਸ 'ਚ ਚੈੱਕ ਕੀਤਾ ਸੀ, ਮੈਨੂੰ ਮਿਸਟੇਕ ਦੱਸ ਦਿਓ ਇੱਕ ਵਾਰ ਮੈਮ। ਤੁਹਾਡਾ ਨਾਮ ਕੀ ਹੈ ਰਾਜੇ? ਗਗਨ? मैम गगनदीप, हाँ जी मैम। ਵੇਟ ਰਾਜੇ ਦੇ ਅਕੋਰਡਿੰਗ ਟੂ ਮਾਈ ਮੈਮ ਟਾਸਕ 1 ਦੇ ਮੈਮ ਬਾਰ ਚਾਰਟ ਵਗੈਰਾ ਮੈਮ ਤੁਸੀਂ ਕਰਵਾ ਦਿਓ ਕੰਬੀਨੇਸ਼ਨ ਚਾਰਟ ਵਗੈਰਾ। ਹਾਂਜੀ ਹਾਂਜੀ ਬੱਚੇ, ਸੀਕੁਐਂਸ ਦੇ ਵਿੱਚ ਤੁਹਾਨੂੰ ਸਾਰੇ ਚਾਰਟ ਹੀ ਮਿਲਿਆ ਕਰਨਗੇ। ਇੱਕ ਵੀਕ ਇੱਕ ਚਾਰਟ ਚੱਲਦਾ ਹੁੰਦਾ, ਨੈਕਸਟ ਵੀਕ ਅਗਲਾ ਚਾਰਟ ਚੱਲਦਾ ਹੁੰਦਾ। ਓਕੇ ਮੈਮ। ਬੱਚੇ ਉਦਾਂ ਦਾ ਗਗਨ ਤੁਹਾਡਾ ਟਾਸਕ ਠੀਕ ਹੈ, ਬਟ ਜਦੋਂ ਤੁਸੀਂ ਇਨ ਮਾਈ ਪਰਸਪੈਕਟਿਵ ਵਾਲੇ ਬੀਪੀ ਦੇ ਵਿੱਚ ਲਾਸਟ ਲਾਈਨ ਜਿੱਥੋਂ ਕਹਿ ਰਹੇ ਹੋ ਪਲਾਸਟਿਕ ਮਟੀਰੀਅਲ ਇਨ देयर ਲਾਈਫ ਡੇਲੀ ਲਾਈਫ ਇਫ ਦੇ ਯੂਜ਼ ਲੈਸ ਦੇ ਕੈਨ ਈਜ਼ੀਲੀ ਰਿਡਿਊਸ 에ਅਰ ਪੋਲਿਊਸ਼ਨ, ਇਹਨੂੰ ਥੋੜਾ ਜਿਹਾ ਇਫੈਕਟਿਵ ਬਣਾ ਸਕਦੇ ਹੋ। ओके मैम। मैम ਠੀਕ बाकी ਹੈ ਜੀ, बीपी 2 और अजय मैं बीपी 2 देख रही हूँ। ਹੁਣ ਤੁਸੀਂ ਉੱਥੇ ਲਿਖਿਆ ਨਿਊਮਰਸ ਥਿੰਗਸ। यस मैम। ਮੇਕਿੰਗ ਦੇ ਸਪੈਲਿੰਗ ਜੀ, ਮਾਰਕੀਟਿੰਗ ਲਿਖਣਾ ਚਾਹ ਰਹੇ ਹੋ ਕਿ ਮੇਕਿੰਗ ਉਹਦੇ ਸਪੈਲਿੰਗ? मैम मेकिंग। ਹਾਂਜੀ ਉਹਦੇ ਸਪੈਲਿੰਗ ਗਲਤ ओके ਨੇ। मैम। यस मैम। ਬਿਕੋਜ਼ ਦਾ ਦੁਬਾਰ ਤੋਂ ਯੂਜ਼ ਨਾ ਕਰੋ ਕਿਉਂਕਿ ਬਿਕੋਜ਼ ਤੁਸੀਂ ਆਲਰੇਡੀ यस मैम। ਯੂਜ਼ ਕਰ ਚੁੱਕੇ ਹੋ। ठीक है गगन जी। यस मैम। ओके बच्चे। मैम हाँ एक जी और डाउट है मैम, ਕੱਲ ਮੈਂ ਜਿਹੜਾ ਟਾਸਕ ਕੱਲ ਮੈਂ ਚੈਟ ਬਾਕਸ 'ਚ ਲਿਖ ਕੇ ਭੇਜ ਪਾਈ ਸੀ ਮੈਮ, ਤੇ ਮੈਂ ਉੱਤੇ WhatsApp ਤੇ ਮੈਮ ਨੂੰ ਭੇਜਤਾ ਸੀ, ਮੈਨੂੰ ਉਹ ਚੈੱਕ ਕਰਕੇ ਭੇਜ ਦਿਓ ਤੇ ਮੌਕ ਵਾਲਾ ਵੀ ਭੇਜ ਦਿਓ ਮੈਮ। ओके बच्चे जी। थैंक यू मैम। ठीक है क्लास अपने अपने रजे ओपन करो रीडिंग ਦਾ ਟੈਸਟ ਸੈਕਿੰਡ ਦਾ ਪਹਿਲਾ ਪੈਸੇਜ ਜਿਹੜਾ ਤੁਸੀਂ ਘਰੋਂ ਕਰਿਆ ਸੀ ਆਨਸਰ ਚੈੱਕ ਕਰਦੇ ਹਾਂ। मैम मैं करिया नहीं क्योंकि रिकॉर्डिंग ओपन नहीं हो रही सी। क्यों बच्चे जी ਤੁਸੀਂ ਕਿਉਂ ਨਹੀਂ ਕੀਤਾ? मैम क्योंकि रिकॉर्डिंग प्राइवेट है वो ओपन नहीं हो रही सी मैम। वेट रजी ਇਨਕੁਆਇਰੀ ਨੰਬਰ ਤੇ ਕਾਲ ਕਰਕੇ ਪੁੱਛੋ ਬੱਚੇ ਜੀ। ओके मैम। मैम नंबर केड़ा? ਇਨਕੁਆਇਰੀ ਵਾਲਾ ਨੰਬਰ ਆ ਜਿਹੜਾ ਜੇ ਤੁਸੀਂ ਕਿਸੇ ਤੇ ਵੀ ਕਰ ਪੁੱਛ ਸਕਦੇ ਹੋ। ਰਜੇ 81466 ਵਾਲਾ ਨੰਬਰ ਆ ਜਿਹੜਾ ਜੀ। ओके देन क्लास ਹੁਣ ओके आंसर मैम। चेक करो जी अपने। फर्स्ट आंसर ए,
second D, third C, fourth B, fifth A, sixth C, 7D, fourth A, sixth C, 7D, 8th A, 9B, 10th adventure, 11th sustainable, 12th tropical forest, 13 illegal killing या illegal hunting. सिर्फ 3 बच्चों ने आंसर भेजे ने जी बाकी स्टूडेंट्स मैम केड़े आंसर भेजने ने इन्हां दे स्कोर भेजने ने रिपीट करो बच्चे जी की पूछ रहे हो मैम ਜਿਹੜੇ ਤੁਸੀਂ ਪੈਸੇ ਦਿੱਤਾ ਸੀ ਸੋਲਵ ਕਰਨ ਲਈ ਜਿਹੜੇ ਹੁਣ ਤੁਸੀਂ ਕਰਵਾਏ ਰੀਚੈਕ ਕੀ ਇਹਨਾਂ ਦੇ ਸਕੋਰ ਭੇਜਣੇ ਨੇ हाँ जी ਇਹਦੇ ਸਕੋਰ ਭੇਜਣੇ ਨੇ ਕਿ ਕਿੰਨੇ ਆਏ ਨੇ ਤੁਹਾਡੇ ਆਊਟ ਆਫ 13 ਸੌਰੀ ठीक है जी हुण अपने अपने डाउट्स दस दो जी एक 12 क्वेश्चन डाउट है एंड एक डाउट हैगा जी 6 एंड 12 होर डाउट्स फर्स्ट एंड सेकंड 8th 9th 8th 9th मैम 6th आंसर एक 5th ते 12 6th मैम 6th ओके एंड ठीक है जी 13 मैम 13 ओके जी देन हुन डाउट्स लो पहला क्वेश्चन की कह रही है कहंदे पहला की है कहंदे एक प्लेस जेडी इंप्रूव करदी सी लोकल एजुकेशन टू हेल्प टूरिस्ट भी वो किनू इंप्रूव कर रही है लोकल एजुकेशन नु किदी हेल्प करन लई टूरिस्ट दी आंसर हैगा जी कूबा मतलब वो प्लेस दा नाम है इहदी गल सुनो बी पैराग्राफ सेकंड पैराग्राफ बनया होया ओदे विच जिथे उन्होंने की लिखा एजुकेशन अपॉर्चुनिटी किनू हैवी इंटर्न मतलब इनक्रीज किदे लई कर रही है विजिटर्स लई ते रेजिडेंट्स लई विजिटर कौन हो गए टूरिस्ट लई वेटन मतलब इनक्रीज करी जाती है मतलब ओनू इनहांस करी जाती है ठीक है जी ओके मैम हाँ जी मैम अगला देख लो सेकंड कहने एक प्लेस जेडी सस्टेनेबल आ किन्ना लई रिच ते पुअर दोनों वास्ते ਇਹਦਾ आंसर डी है इंडोनेशिया इस दी गल ਤੁਹਾਨੂੰ ਮਿਲੂਗੀ जी पैराग्राफ एफ इंडोनेशियन ਦਾ पैराग्राफ ਬਣਿਆ ਹੋਇਆ 4th ਲਾਈਨ ਦੇ ਵਿੱਚ ਲਿਖਿਆ ਹੋਇਆ ਜੀ ਉੱਥੇ ਕਹਿੰਦੇ ਕੀ ਹੈ ਕਿ ਸਾਇਲੈਂਟ ਜਨਰੇਸ਼ਨ ਆ
55 to 64 ਤਰ੍ਹਾਂ ਦੇ ਲੋਕ ਨੇ ਜਿਹੜੇ ਕੀ ਨੇ ਵੈਲਦੀ ਨੇ, ਰਿਚ ਇਨਫ ਨੇ ਤੇ ਜਨਰਲੀ ਉਹ ਵੈਲ ਐਜੂਕੇਟਡ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਗੱਲ ਕਹੀ ਹੈ ਵੀ ਜੂਨੀਅਰ ਲੋਕ ਵੀ ਨੇ ਕਿਹੜੇ ਨੇ ਉਹ ਲੈਸ ਸਕਸੈਸਫੁਲ ਨੇ ਜਿਹੜੇ ਕਿ ਦੋ ਨੇ 35 to 54 ਇਅਰਸ ਦੇ 올ਡ ਨੇ ਤੇ ਉਹ ਵੀ ਉੱਥੇ ਆਉਂਦੇ ਨੇ ਆਪਦੀ ਫੈਮਿਲੀ ਨਾਲ ਇੰਜੋਏ ਕਰਨ ਲਈ। ਤੇ ਉਹ ਕਿੰਨਾ ਟਾਈਮ ਰਹਿੰਦੇ ਨੇ ਉੱਥੇ 2 ਤੋਂ 3 ਵੀਕਸ ਤੱਕ ਰਹਿੰਦੇ ਨੇ। ਮਤਲਬ ਫਿਰ ਉਹ ਕਹਿੰਦੇ ਵੀ ਇੱਥੇ ਸਟੂਡੈਂਟਸ ਵੀ ਆਉਂਦੇ ਨੇ ਜਿਨ੍ਹਾਂ ਦਾ ਮਹੀਨੇ ਦਾ ਖਰਚਾ ਹੁੰਦਾ ਜੀ $300 ਤੋਂ ਲੈ ਕੇ 500 ਤੱਕ। ਤਾਂ ਮਤਲਬ ਉੱਥੇ ਉਹ ਕੀ ਦਿਖਾ ਰਹੇ ਨੇ ਕਿ ਰਿਚ ਪੀਪਲ ਵੀ ਆ ਰਹੇ ਨੇ, ਮਿਡਲ ਕਲਾਸ ਵੀ ਆ ਰਹੇ ਨੇ, ਸਟੂਡੈਂਟਸ ਵੀ ਆ ਰਹੇ ਨੇ। ਮਤਲਬ ਇਹ ਪਲੇਸ ਜੀ ਸਸਟੇਨੇਬਲ ਆ all type of people ਲਈ। ਕਲੀਅਰ ਸੈਕਿੰਡ ਕੁਐਸਚਨ? ਹਾਂਜੀ ਮੈਮ। ਓਕੇ ਮੂਵ ਕਰਦੇ ਹਾਂ ਜੀ 5th ਦੇ ਉੱਪਰ। 5th ਕਹਿੰਦੇ ਨੇ ਕਹਿੰਦੇ ਇੱਕ ਪਲੇਸ ਜਿੱਥੇ ਹੈਲਥ ਕੇਅਰ ਸਿਸਟਮ ਡਿਵੈਲਪ ਕੀਤਾ ਗਿਆ। ਆਨਸਰ ਹੈਗਾ A ਕਿਊਬਾ ਦੇ ਵਿੱਚ ਹੈਲਥ ਕੇਅਰ ਸਿਸਟਮ ਡਿਵੈਲਪ ਹੋਇਆ। B ਪੈਰਾਗ੍ਰਾਫ, B ਦੇ ਵਿੱਚ ਚੌਥਾ ਪੈਰਾਗ੍ਰਾਫ ਹੈ ਜੀ, ਉੱਥੇ ਲਿਖਿਆ ਹੋਇਆ tradition of herbal medicine and provide natural medicines for its healthcare system। ਤਾਂ ਉੱਥੇ ਉਹ ਕੀ ਗੱਲ ਕਹਿ ਰਹੇ ਨੇ ਕਿ ਉਹਨਾਂ ਨੇ ਆਪਦੀ ਕਿਹੜੀ ਚੀਜ਼ ਨੂੰ ਇੰਪਰੂਵ ਕਰਿਆ ਜੀ, ਮੈਡੀਸਨਸ ਨੂੰ, ਹੈਲਥ ਕੇਅਰ ਸਿਸਟਮ ਨੂੰ ਹਰਬਲ ਮੈਡੀਸਨਸ ਦੇ ਰਹੇ ਨੇ। ਠੀਕ ਹੈ ਜੀ। ਓਕੇ ਦੈਨ 6th ਕੁਐਸਚਨ ਦੇਖੋ ਜੀ ਕਹਿੰਦੇ ਵਿਜ਼ਿਟਿੰਗ ਦਾ ਚੀਜ਼ ਫੈਕਟਰੀ। ਚੀਜ਼ ਫੈਕਟਰੀ ਦੇ ਵਿੱਚ ਕੌਣ ਸੀ? ਆਨਸਰ ਹੈਗਾ ਸੀ। ਸੀ ਕੀ ਹੈ ਜੀ? ਜਿਹੜੀ ਸਿਚੁਏਟਡ ਆ ਇਨ ਦਾ ਹਾਰਟ ਆਫ ਜੰਗਲ। ਇਨ ਦਾ ਹਾਰਟ ਆਫ ਜੰਗਲ ਮਤਲਬ ਇਨ ਦਾ ਸੈਂਟਰ ਆਫ ਜੰਗਲ। ਲਾਸਟ ਪੈਰਾਗ੍ਰਾਫ H, third line, the cheese factory here export a great quantity of cheese of various countries across the globe. It located in the center of forest. Center ਕੀ ਹੁੰਦਾ? In the heart। ਠੀਕ ਹੈ ਜੀ। Yes ma'am। 8th ਦੇਖ ਲਓ ਕਹਿੰਦੇ having a picnic while। ਕਹਿੰਦੇ ਇੱਕ ਪਿਕਨਿਕ ਹੋਣਾ while ਕਿਹੜੀ ਚੀਜ਼ ਦੇ? ਆਨਸਰ ਹੈਗਾ A eating local fruits at the same time। ਆਨਸਰ ਜੀ ਇਹਦਾ A ਆ ਤੇ ਇਹਦੀ ਲੋਕੇਸ਼ਨ ਹੋਈ ਹੈ ਆਪਾਂ ਨੂੰ ਜੀ 8th ਕੁਐਸਚਨ ਦੀ ਪੈਰਾਗ੍ਰਾਫ G, ਲਾਸਟ ਸੈਕਿੰਡ ਲਾਈਨ a picnic of Iceland pastries and local fruits fresh tropical juices। ਤਾਂ ਪਿਕਨਿਕ ਦੀ ਗੱਲ ਹੋ ਰਹੀ ਸੀ। ਪਿਕਨਿਕ ਤੇ ਕੀ ਸੀ ਵੀ ਉਹ ਲੋਕਲ ਫਰੂਟਸ ਨੂੰ ਖਾ ਰਹੇ ਨੇ ਸੇਮ ਟਾਈਮ ਦੇ ਉੱਪਰ। ਓਕੇ ਮੈਮ। ਦੈਨ 9th ਦੇਖ ਲਓ the residents in Cuba could ਕੀ ਕਰ ਸਕਦੇ ਨੇ? ਆਨਸਰ ਹੈਗਾ B find job opportunities in the community। ਮਤਲਬ job opportunities ਮਿਲ ਜਾਂਦੀਆਂ ਨੇ। ਇਹਦੀ ਗੱਲ ਕਿੱਥੇ ਹੋਈ ਆ? 9th ਦੀ ਕੂਬਾ ਵਾਲਾ 4th ਪੈਰਾਗ੍ਰਾਫ। ਉੱਥੇ ਉਹ ਕੀ ਕਹਿ ਰਹੇ ਨੇ ਇਨ ਕੂਬਾ ਜਿਹੜੀ ਉੱਥੇ ਕੀ ਕਰ ਰਹੇ ਨੇ ਮਨੀ ਇਨਟੂ ਇਕੋਨਮੀ ਐਂਡ ਕ੍ਰੀਏਟਿੰਗ ਜੌਬਸ। ਕ੍ਰੀਏਟਿੰਗ ਜੌਬਸ ਮਤਲਬ ਉਹਨਾਂ ਨੂੰ ਓਪਰਚੁਨਿਟੀਜ਼ ਪ੍ਰੋਵਾਈਡ ਹੋ ਰਹੀਆਂ ਨੇ। ਠੀਕ ਹੈ ਬੱਚੇ ਜੀ। ਯੈਸ ਮੈਮ। ਦੈਨ ਅੱਗੇ ਦੇਖੋ 12th ਕੁਐਸਚਨ ਆ ਕਹਿੰਦੇ ਜਿਹੜਾ the reason why ਸਾਊਥ ਅਮਰੀਕਾ ਪ੍ਰਮੋਟ ਕਰਦਾ ਇਕੋ ਟੂਰਿਜ਼ਮ ਨੂੰ ਡਿਊ ਟੂ ਕਿਹੜੀ ਚੀਜ਼ ਦੀ ਡਿਸਟਰਕਸ਼ਨ ਕਰਕੇ? ਆਨਸਰ ਹੈਗਾ ਜੀ ਟ੍ਰੋਪੀਕਲ ਫੋਰੈਸਟ। ਡਿਸਟਰਕਸ਼ਨ ਕਰਕੇ ਉੱਥੇ ਉਹਨਾਂ ਨੇ ਵਰਡ ਯੂਜ਼ ਕਰਿਆ ਹੋਇਆ ਸੀਗਾ ਜੀ डिफोरेस्टेशन। ਕਿਹੜੀ ਚੀਜ਼ ਦੀ ਜੀ? ਆਨਸਰ ਡੀ ਪੈਰਾਗ੍ਰਾਫ 5ਵੀਂ 6ਵੀਂ ਲਾਈਨ the primary threats of South Americans ਕੀ ਸੀਗਾ? ਟ੍ਰੋਪੀਕਲ ਫੋਰੈਸਟ ਸੀਗੇ ਤੇ ਆਨਸਰ ਵੀ ਕੀ ਸੀ? ਟ੍ਰੋਪੀਕਲ ਫੋਰੈਸਟ। ਕਲੀਅਰ 12 ਕੁਐਸਚਨ ਰੁਪਿੰਦਰ? ਯੈਸ ਮੈਮ। ਓਕੇ 13 ਦੇਖ ਲਓ ਈਸਟ ਅਫਰੀਕਾ also encourages this kind of tourism for cutting the dash। ਕਿਹੜੀ ਚੀਜ਼ ਨੂੰ cutting ਦਾ? illegal hunting ਦੇ ਲਈ। cutting ਦਾ ਮਤਲਬ ਕੱਟਣਾ ਨਹੀਂ, cutting ਦਾ ਮਤਲਬ ਇੱਥੇ reduce ਹੈ ਜੀ। E ਪੈਰਾਗ੍ਰਾਫ ਪਹਿਲੀ ਲਾਈਨ significantly reducing ਮਤਲਬ cutting such illegal hunting। illegal hunting ਵੀ ਹੋ ਸਕਦਾ ਸੀ, illegal killing ਵੀ ਆਨਸਰ ਹੋ ਸਕਦਾ ਸੀ।
ਓਕੇ ਮੈਮ ਠੀਕ ਹੈ ਜੀ ਪਹਿਲੇ ਪੈਸੇ ਦੇ ਵਿੱਚ ਕਿਸੇ ਵੀ ਬੱਚੇ ਨੂੰ ਕੋਈ ਡਾਊਟ ਰਿਹਾ ਹੋਵੇ नो मैम नो मैम नो मैम मैम 10 ਦਾ ਆਨਸਰ ਐਡਵੈਂਚਰ ਦੱਸਿਆ ਸੀ ਨਾ ਟੈਂਥ ਸਮਝਣਾ ਬੱਚੇ 10th ਕੁਐਸਚਨ ਦੇ ਵਿੱਚ ਕਿਹਾ ਸੀ ਕਹਿੰਦੇ ਜਿਹੜੀ ਇਕੋ ਟੂਰਿਜ਼ਮ ਆ ਇਜ਼ ਨਾਟ ਅ ਨੈਚੁਰਲ Yes, ਇਜ਼ ma'am. ਨਾਟ ਅ ਨੇਚਰ ਕੀ ਨਹੀਂ ਹੈਗਾ ਨੇਚਰ ਐਡਵੈਂਚਰ ਨਹੀਂ ਹੈਗਾ ਜੀ ਡੀ ਪੈਰਾਗ੍ਰਾਫ ਤੀਜੀ ਲਾਈਨ ਇੱਥੇ ਲਿਖਿਆ ਹੋਇਆ ਅ ਨੇਚਰ ਐਡਵੈਂਚਰ ਉੱਥੇ ਉਹ ਕੀ ਕਹਿ ਰਹੇ ਨੇ ਰੈਦਰ ਦੈਨ ਮਤਲਬ ਇਹ ਚੀਜ਼ ਨਹੀਂ ਹੈਗੀ ਕੀ ਚੀਜ਼ ਨਹੀਂ ਹੈਗੀ ਨੇਚਰ ਐਡਵੈਂਚਰ ਨਹੀਂ ਹੈਗਾ Okay. ਹੁਣ ਜੀ ਮੂਵ ਕਰੀਏ ਅਗਲੇ ਪੈਰਾਗ੍ਰਾਫ ਦੇ ਵਿੱਚ ਜੇ ਕਿਸੇ ਬੱਚੇ ਨੂੰ ਵੀ ਕੋਈ ਡਾਊਟ ਨਹੀਂ ਰਿਹਾ ਹੋਣਾ Yes, ma'am. ਓਕੇ ਅਗਲਾ ਦੇਖੋ ਜੀ ਸਮੈਲ ਐਂਡ ਮੈਮਰੀ ਇਹ ਪੈਸੇਜ ਹੈ ਜੀ ਅੱਜ ਥੋੜਾ ਜਿਹਾ ਓਪਨ ਦੇ ਤਰੀਕੇ ਨਾਲ ਕਰਾਂਗੇ ਲਾਈਕ ਮੈਂ ਕੁਐਸਚਨ ਸਮਝਾਉਂਗੀ ਲੋਕੇਸ਼ਨ ਵੀ ਦੇਵਾਂਗੀ ਬਸ ਤੁਸੀਂ ਮੈਨੂੰ ਆਨਸਰ ਹੀ ਦਿਓਗੇ ਮੈਮ ਕਿਹੜਾ ਪੈਸੇਜ ਹੈ ਜੀ ਕਿੰਨਾ ਪੇਜ ਹੈ ਜੀ ਕਿੰਨਾ ਪੇਜ ਨੰਬਰ ਬੱਚੇ ਪੇਜ ਨੰਬਰ ਤਾਂ ਨਹੀਂ ਮੈਨੂੰ ਪਤਾ ਟੈਸਟ 2 ਦਾ ਸੈਕੰਡ ਪੈਸੇਜ ਹੈ ਜੀ ਸਮੈਲ ਐਂਡ ਮੈਮਰੀ ਠੀਕ ਹੈ ਮਿਲ ਗਿਆ ਜੀ ਹੁਣ ਇਹਦੇ ਵਿੱਚ ਪਹਿਲਾਂ ਗੱਲ ਕਰ ਸਮਝਦੇ ਆ ਜੀ ਪਹਿਲੀ ਕੁਐਸਚਨ ਟਾਈਪ ਕੀ ਹੈ 14 ਤੋਂ ਲੈ ਕੇ 18 ਤੱਕ ਕੁਐਸਚਨ ਨੇ ਕਿ ਜਿਹਦੇ ਵਿੱਚ ਆਪਾਂ ਜੀ ਪਰਸਨ ਦਾ ਨਾਮ ਮੈਚ ਕਰਨਾ ਉਹਦੀ ਸਟੇਟਮੈਂਟ ਨਾਲ ਉਹਦੇ ਓਪੀਨੀਅਨ ਨਾਲ ਕਰ ਸਕਦੇ ਹਾਂ ਇੱਥੇ ਆਪਾਂ ਨੂੰ ਓਪੀਨੀਅਨ ਨਾਲ ਮੈਚ ਕਰਨਾ ਆ ਤਾਂ ਦੈਨ ਦੇਖਾਂਗੇ ਕਿ ਕੀ ਓਪੀਨੀਅਨ ਆ ਤੇ ਕੀ ਪਰਸਨ ਨੇ ਉਹ ਗੱਲ ਕੀਤੀ ਹੈ ਕਿ ਨਹੀਂ ਹੁਣ ਕਹਿੰਦੇ ਦ ਫਾਊਂਡ ਪਹਿਲਾਂ ਦੇਖੋ 14 ਕਹਿੰਦੇ ਦ ਫਾਊਂਡ ਪੈਟਰਨ ਆਫ ਡਿਫਰੈਂਟ ਸੈਂਸਰੀ ਮੈਮਰੀਜ਼ stored in various zones of the brain ਕਹਿੰਦੇ ਬਹੁਤ ਉਹਨੇ ਇੱਕ ਫਾਊਂਡ ਕੀਤਾ ਵੀ ਜਿਹੜੇ ਪੈਟਰਨ ਨੇ ਕਿਹੜੀ ਚੀਜ਼ ਦੇ ਸੈਂਸਰੀ ਮੈਮਰੀ ਦੇ ਉਹ ਸਟੋਰ ਕੀਤੇ ਜਾਂਦੇ ਨੇ ਅਲੱਗ-ਅਲੱਗ ਦਿਮਾਗ ਦੇ ਜ਼ੋਨਸ ਦੇ ਵਿੱਚ ਹੁਣ ਦੇਖਾਂ ਕਿਹੜੇ ਬੰਦੇ ਨੇ ਇਹ ਗੱਲ ਕਰੀ ਆ ਅਗਲਾ ਕਹਿੰਦੇ ਸਮੈਲ ਬ੍ਰਿੰਗਸ ਅ ਡਿਟੇਲ ਇਵੈਂਟ ਅੰਡਰ ਦਾ ਸਮੈਲ ਆਫ ਸਰਟਨ ਸਬਸਟੈਂਸ ਕਹਿੰਦੇ ਜਿਹੜੀ ਸਮੈਲ ਉਹ ਬ੍ਰਿੰਗ ਕੀ ਕਰਦੀ ਹੈ ਡਿਟੇਲ ਕਿਸੇ ਵੀ ਇਵੈਂਟ ਦੀ ਕਦੋਂ ਜਦੋਂ ਇੱਕ ਆਪਾਂ ਸਮੈਲ ਹੋਵੇ ਇੱਕ ਸਰਟਨ ਸਬਸਟੈਂਸ ਦੀ ਠੀਕ ਹੈ ਜੀ ਅਗਲਾ ਹੈਗਾ ਕਨੈਕਸ਼ਨ ਆਫ ਸਮੈਲ ਐਂਡ ਸਰਟਨ ਜ਼ੋਨਸ ਪਵਨ ਚੱਕ ਲਾ ਮੈਂ ਕਹਦੇ ਮੈਡਮ ਕਹਿ ਦੋ ਕਦੇ ਪਵਨ ਹੈ ਨਹੀਂ ਦੈਨ ਅਗਲਾ ਦੇਖ ਲਓ ਜੀ ਤੇ ਕਨੈਕਸ਼ਨ ਨੇ ਕਹਿੰਦੇ ਸਮੈਲ ਦੇ ਤੇ ਸਰਟਨ ਜ਼ੋਨ ਦੇ ਉਹ ਅਲੱਗ-ਅਲੱਗ ਹੁੰਦੇ ਨੇ ਅਲੱਗ-ਅਲੱਗ ਸੈਂਸਿਸ ਦੇ ਉੱਪਰ ਐਂਡ 17 ਡਿਵਰਸ ਲੋਕੇਸ਼ਨਸ ਜਿਹੜੀਆਂ ਸਟੋਰਡ ਕਰਦੀਆਂ ਨੇ ਇਨਫੋਰਮੇਸ਼ਨ ਨੂੰ ਕੀਪ ਅਵੇ ਫਰਮ ਹਜ਼ਾਰਡ ਕੀ ਹੁੰਦਾ ਖਤਰਾ ਜੀ ਖਤਰੇ ਹਾਂਜੀ ਖਤਰੇ ਤੋਂ ਤੇ ਲਾਸਟ ਦੇਖ ਲਓ there is no necessary correlation between smell and processing zone of the brain ਕਹਿੰਦੇ ਕੋਈ ਵੀ necessary correlation ਨਹੀਂ ਹੈਗਾ smell ਤੇ processing zone ਆ ਜਿਹੜਾ ਆਪਣੇ ਦਿਮਾਗ ਦੇ ਵਿੱਚ ਕੁਐਸਚਨ ਕਲੀਅਰ ਹੋ ਗਏ ਜੀ ਹਾਂਜੀ ਮੈਮ ਮੈਂ ਪਹਿਲਾਂ ਮਤਲਬ ਕਿ ਆਪਾਂ ਪਹਿਲਾਂ ਇਹਨਾਂ ਦੀ ਪੁਆਇੰਟ ਪੜ੍ਹ ਲੈਣੇ ਉਸ ਤੋਂ ਬਾਅਦ ਆਪਾਂ ਪੈਰੇ 'ਚ ਜਾਣਾ ਹਾਂ ਉਸ ਤੋਂ ਬਾਅਦ ਪੈਰਾਗ੍ਰਾਫ ਬੱਚੇ ਦੀ ਸਕਰੀਨ ਸ਼ੇਅਰ ਹੀ ਨਹੀਂ ਕੀਤੀ ਅੱਜ ओके मैम
ਹਾਂਜੀ ਕੁਐਸਚਨ ਪੜ੍ਹ ਲਏ ਹੁਣ ਪਰਸਨ ਦੇ ਨਾਮ ਦੇਖ ਲਓ ਹੁਣ ਰਿਚਲ ਹੈਰਸ ਆ ਸੈਮਨ ਚੂ ਆ ਇੱਕ ਜੋਏ ਗॉटफ्रेड ਆ ਹੁਣ ਜਾਂ ਤਾਂ ਇਹਦਾ ਪੂਰਾ ਨਾਮ ਲਿਖਿਆ ਹੋ ਜਾਂ ਉਹਦਾ ਪਹਿਲਾ ਨਾਮ ਜਾਂ ਉਹਦਾ ਸਰਨੇਮ ਇਹ ਨਹੀਂ ਕਿ ਪ੍ਰੋਪਰ ਹਮੇਸ਼ਾ ਲਿਖਿਆ ਮਿਲੂਗਾ ਹੁਣ ਮੈਂ ਤੁਹਾਨੂੰ ਇਹਨਾਂ ਦੀ ਤੁਸੀਂ ਕੀ ਕਰੋਗੇ ਏ ਪੈਰਾਗ੍ਰਾਫ ਤੋਂ ਪੜ੍ਹਿਆ ਜਿੱਥੇ ਮੈਂ ਗੱਲ ਮਿਲ ਰਹੀ ਹੈ ਫਿਰ ਬੀ ਸੀ ਡੀ ਬਟ ਮੈਂ ਅੱਜ ਤੁਹਾਨੂੰ ਲੋਕੇਸ਼ਨਾਂ ਆਪ ਦੇ ਰਹੀ ਹਾਂ ਬੀ ਸੀ ਐਂਡ ਆਂਸਰ ਮਿਲਣਗੇ ਅੱਜ ਬੀ ਪੈਰਾਗ੍ਰਾਫ ਸੀ ਪੈਰਾਗ੍ਰਾਫ ਐਫ ਠੀਕ ਹੈ ਜੀ ਬੀ ਸੀ ਮੈਮ ਤੇ ਐਫ ਕੌਣ ਪੈਸੇਜ ਪੁੱਛ ਰਹੇ ਨੇ ਹੈਲੋ ਹੈਲੋ ਮੈਮ ਰਮਨ ਬੱਚੇ ਜੀ ਟੈਸਟ 2 ਦਾ ਸੈਕਿੰਡ ਪੈਸੇਜ ਕਰ ਰਹੇ ਹਾਂ ਓਕੇ ਮੈਮ ਬੀ ਸੀ ਤੇ ਐਫ ਪੈਰਾਗ੍ਰਾਫ ਦੇ ਵਿੱਚੋਂ ਤੁਹਾਨੂੰ ਇਹ ਮਿਲਣਗੇ ਜੀ 14 15 16 17 ਐਂਡ 18 ਠੀਕ ਹੈ ਜੀ ਪੰਜੇ ਕੁਐਸਚਨ ਹੁਣ ਅਟੈਂਪਟ ਕਰੋਗੇ ਤੇ ਚੈਟ ਬਾਕਸ ਦੇ ਵਿੱਚ ਆਪਣਾ ਆਪਣਾ ਸਕੋਰ ਭੇਜੋਗੇ ਮੈਮ ਟੈਸਟ 2 ਹੈਲੋ
ਬੱਚੇ ਜੀ ਭੇਜੋ, ਆਪੋ ਆਪਣੇ ਆਨਸਰ ਕੋਈ ਵੀ ਨਹੀਂ ਭੇਜ ਰਿਹਾ। मैम स्कोर या आंसर स्कोर या आंसर ਬੱਚੇ ਜੀ ਆਨਸਰ ਭੇਜੋ ਜਿਹੜੇ ਤੁਸੀਂ ਅਟੈਂਪਟ ਕਰੇ ਨੇ। ओके मैम ਰੁਪਿੰਦਰ ਤੁਹਾਡਾ ਕੱਲਾ 4th ਕੁਐਸਚਨ ਗਲਤ ਹੈ ਜੀ, ਉਹਨੂੰ ਰੀਡ ਕਰੋ। ਗਗਨ ਤੁਹਾਡਾ 15 ਕੁਐਸਚਨ ਗਲਤ ਹੈ, 16 and 18 ਹਰਿੰਦਰ 16 ਗਲਤ ਹੈ and ਜਸਪ੍ਰੀਤ all correct ਬੱਚਾ ਜੀ and ਪਿੰਕੀ ਤੁਹਾਡਾ ਜੀ 15 17 18 ਗਲਤ ਹੈ। ਵੀਰਾ ਰਾਣੀ 15 ਗਲਤ ਹੈ ਜੀ and ਲਾਸਟ ਵਾਲਾ 18। मैम 16 ਦੇ ਵਿੱਚ A ਆਪਸ਼ਨ ਆਣੀ ਹੈ ਨਾ, ਮੇਰੀ B ਗਲਤ ਆਣੀ। ਤੁਸੀਂ ਆਨਸਰ ਹੁਣ ਦੇਖ ਲਓ ਜੀ, ਆਨਸਰ ਕੀ ਨੇ A B A C C। ओके मैम ਹਰਜੋਤ ਬੱਚੇ ਤੁਸੀਂ ਸਾਰਾ ਪੈਸੇਜ ਕਿਉਂ ਅਟੈਂਪਟ ਕਰ ਰਿਹਾ? मैम मैं पहले ही कर रखा सीगा। ओके जी ਕਿਸੇ ਬੱਚੇ ਨੂੰ ਕੋਈ ਡਾਊਟ ਰਿਹਾ ਹੋਵੇ? मैम सेकंड ਇੱਕ ਤਾਂ ਬੱਚੇ ਜੀ ਡਾਊਟ ਹੈਗੇ ਨੇ 16 ਐਂਡ 17, ਕਿਸੇ ਹੋਰ ਬੱਚੇ ਨੂੰ ਕੋਈ ਹੋਰ ਡਾਊਟ? 15 और 18 मैम। ਮੈਮ ਆਨਸਰ ਦੱਸਿਓ ਦੁਬਾਰਾ ਜੀ, ਕਿ ਆਨਸਰ ਕੀ ਸੀ ਇਹਨਾਂ ਦੇ? A B A C C। A B A C C ਠੀਕ ਹੈ। 16 ਦੇਖ ਲਓ, 16 ਕਹਿ ਰਿਹਾ ਸੀ ਕੁਐਸਚਨ ਕਿ ਕਨੈਕਸ਼ਨ ਜਿਹੜੇ ਸਰਟਨ ਜੋ ਡਿਫਰੈਂਟ ਹੁੰਦਾ। ਆਨਸਰ ਹੈਗਾ ਜੀ A ਰਿਚਰਡ ਨੇ ਗੱਲ ਕਹੀ ਸੀ, C ਪੈਰਾਗ੍ਰਾਫ ਦੀਆਂ ਪਹਿਲੀਆਂ ਲਾਈਨਾਂ। ਉੱਥੇ ਲਿਖਿਆ ਹੋਇਆ ਲਿੰਕ ਆਕਟੋਪਸ ਰੀਚਿੰਗ, ਉੱਥੇ ਕੀ ਲਿਖਿਆ ਹੋਇਆ
Smell affect other organisms as well. In a recent experiments, neuroscientists smell ਕੀ ਕਰਦੇ ਨੇ ਲੰਡਨ asked 15 volunteers to look the picture ਤਾਂ ਮਤਲਬ ਪੂਰੀ ਕਹਾਣੀ ਗੱਲ ਕਰ ਰਿਹਾ ਠੀਕ ਹੈ ਜੀ ਮੈਂ 14 16 14 ਨੂੰ ਜਿਹੜੇ ਫਾਊਂਡ ਕਰਦਾ ਪੈਟਰਨ ਆਫ ਡਿਫਰੈਂਟ ਸੈਂਸਰੀ ਮੈਮਰੀ ਦੇ ਸਟੋਰ ਕਿੱਥੇ ਹੁੰਦੇ ਨੇ ਬ੍ਰੇਨ ਦੇ ਵਿੱਚ ਰਿਚਰਡ ਨੇ ਗੱਲ ਕਹੀ ਹੈ ਇਹ ਵੀ ਸੇਮ ਬੀ ਪੈਰਾਗ੍ਰਾਫ ਦੀ ਪਹਿਲੀ ਲਾਈਨ ਆ ਰਿਚਰਡ ਹੈਰੇ ਨੇ ਕੀ ਕਿਹਾ ਸੀ ਤੀਜੀ ਲਾਈਨ ਚ ਹਾਊ ਸੈਂਸਰੀ ਮੈਮਰੀ ਆਰ ਸ਼ੇਅਰਡ ਅਕ੍ਰੋਸ ਦਾ ਬ੍ਰੇਨ ਵਿਦ ਡਿਫਰੈਂਟ ਬ੍ਰੇਨ ਰੀਜਨਸ ਦਾ ਸੇਮ ਗੱਲ ਕਰ ਰਿਹਾ ਜੀ ਉਹ ਇਹ ਸਾਰੇ ਜਵਾਕਾਂ ਨਾਲ ਹੁੰਦੇ ਨੇ ਪਾਸਪੋਰਟ ਦੇ ਬਾਹਰਲੇ ਇਹ ਫਿਕਸ਼ਨ ਬਣਦੀ ਹੈ ਬਣਾਉਣੀ ਹਾਂ ਇਹ ਕੀ ਬਣਾਉ ਸਰ ਸਾਰੇ ਜਵਾਕਾਂ ਨਾਲ ਹੁੰਦਾ ਠੀਕ ਹੈ ਜੀ 15 ਦੇਖ ਲਓ ਕਹਿੰਦੇ ਵੀ the smell bring ਕੀ ਕਰਦੇ detailed event under a certain substance ਆਨਸਰ ਹੈਗਾ B ਸਮੋਨ ਚੂ ਨੇ ਗੱਲ ਕਹੀ ਹੈ ਜੀ ਇਹ ਪੈਰਾਗ੍ਰਾਫ ਦੇ ਵਿਚਾਲੇ ਉਹਨਾਂ ਨੇ ਸਿਮਨ ਚੂ ਨੇ ਕੀ ਲਿਖਿਆ ਹੋਇਆ ਜੀ ਸਟੋਰੀ ਇਨ ਮਚ ਡਿਟੇਲ ਕੀ ਪੋਸੀਬਲ ਵੀ ਸਮੈਲ ਸੇਮ ਸਮੈਲ ਅਰਾਊਂਡ ਅਗੇਨ ਮਤਲਬ ਉਹਨੇ ਪੂਰੀ ਕਹਾਣੀ ਸੁਣਾਈ ਤੇ ਉਹਨੂੰ ਸਾਰਾ ਇਵੈਂਟ ਦੁਬਾਰਾ ਯਾਦ ਆ ਗਿਆ ਸੀ ਕਿਵੇਂ ਆ ਗਿਆ ਸੀ ਕਿਉਂਕਿ ਜਿਹੜੀ ਸਟੋਰੀ ਸੀ ਉਹਨੂੰ ਸਾਰਾ ਕੁਝ ਇਵੈਂਟ ਦੁਬਾਰਾ ਆ ਗਿਆ ਸੀ ਯਾਦ ਓਕੇ ਮੈਮ ਠੀਕ ਹੈ ਜੀ ਹੋਰ ਕੋਈ ਡਾਊਟ 18 ਮੈਮ 18 there is no necessary correlation between smell and processing zone in the brain ਆਨਸਰ ਹੈਗਾ ਸੀ ਜੇ ਨੇ ਗੱਲ ਕਹੀ ਸੀ ਨਹੀਂ ਖੁੱਲੇ ਵੈਸੇ ਹਾਂ ਮੈਂ ਪੁੱਛੇ ਵੀ ਕਿੰਨੇ ਜਾਂਦੇ ਆ ਕੀ ਦੋ ਸੀ ਪੈਰਾਗ੍ਰਾਫ ਦੀ ਪੰਜਵੀਂ ਲਾਈਨ ਚ ਕਲੀਅਰ the volunteer brains were particularly active in region known as olfactory context which known to be involved in processing smells ठीक है जी हाँ जी मैम फोर डाउट जी मैम 17 17 diverse location of stores information help us keep away the hazard answer C है जी hazards ਤੋਂ ਬਚਾਉਣ ਦੀ ਗੱਲ 17 ਦੀ ਹੋਈ ਹੈ C ਪੈਰਾਗ੍ਰਾਫ ਲਾਸਟ ਲਾਈਨ The slight of the waves become stored in one area whereas the crash stops anywhere. ਫਿਰ ਉਹਨਾਂ ਨੇ spread around the brain. ਉਹ ਹਜ਼ਾਰਡ ਦੀ ਗੱਲ ਕਰ ਰਹੇ ਨੇ ਪ੍ਰੋਪਰ ਕਿ ਉਹ ਫਿਰ ਦਿਮਾਗ ਦੇ ਵਿੱਚ ਫੈਲ ਜਾਂਦਾ ਬਹੁਤ ਸੋਹਣੀ ਨਾਲ ਦੀ ਤਾਂ ਮਤਲਬ ਹਜ਼ਾਰਡ ਤੋਂ ਹੀ ਬਚਣ ਦੀ ਗੱਲ ਹੋ ਰਹੀ ਹੈ ਜੀ ਐਂ ਲੱਗਦਾ ਜਿਵੇਂ ਪਹਿਲਾਂ ਹੋਈ ਗਈ ਹੈ ਬਣਾ ਜਾ ਓਕੇ ਕਲਾਸ ਹੁਣ ਜਿਹੜੇ ਅਗਲੇ ਕੁਐਸਚਨ ਨੇ ਉਹ ਤੁਸੀਂ ਅਟੈਂਪਟ ਕਰੋਗੇ ਦੈਨ ਆਪਾਂ ਆਨਸਰ ਚੈੱਕ ਕਰਾਂਗੇ 19 to 26 ਠੀਕ ਹੈ ਜੀ ਹੁਣ ਤੁਸੀਂ ਬੈਠ ਕੇ ਇਹਨਾਂ ਨੂੰ ਅਟੈਂਪਟ ਕਰੋ ਤੁਹਾਡੇ ਕੋਲ 15 ਮਿੰਟ ਦਾ ਟਾਈਮ ਹੈ ਜੀ ਠੀਕ ਹੈ ਜੀ ਕਰੋ ਇਹਨਾਂ ਨੂੰ ਅਟੈਂਪਟ 19 ਤੋਂ 22 ਪਰ ਦੇਖੋ ਜੇ ਹਨਾ
Processing smells होगा processing smells.
हाँ जी आंसर्स चेक करो 19th ਦਾ डी आंसर है 20B 21C 22C 23 is create a story 23 create a story 24 brain scans 25 olfactory cortex and 26 spice हाँ जी आंसर चेक करके भेजो नवी संदीप मैडम मैं ठीक है जी अपने डाउट्स एक तो 21 डाउट है थानू 11 सही ने MCQ मैम आर यू रुपिंदर मैम हुज मेन मनप्रीत जी थानू की काम बचे मैम 24 फिफ्थ था और 20 थी मैम 26 नहीं मनप्रीत तुसी मैम दा का तो पूछ रहे सी मनप्रीत मान ਹਾਂਜੀ ਮੈਂ ਕਿਉਂਕਿ ਮੈਂ ਉਹਨਾਂ ਤੋਂ ਕਲਾਸਿਸ ਲੈਣੀਆਂ ਸੀ ਤਾਂ ਕਰਕੇ ਪੁੱਛ ਰਹੀ ਸੀ बच्चे सानू हरेक मॉड्यूल ਲਈ अलग-अलग टीचर्स नेगे रीडिंग राइटिंग लिसनिंग ਤੇ ਟੀਚਰਸ ਚੇਂਜ ਹੁੰਦੇ ਹੀ ਰਹਿੰਦੇ ਨੇ ਠੀਕ ਹੈ ਜੀ ਹਾਂਜੀ ਸਪੀਕਿੰਗ ਕੌਣ ਲਊਗਾ ਜੀ ਫਿਰ ਹਾਂਜੀ ਸਪੀਕਿੰਗ ਕੌਣ ਲਊ ਜੀ ਸਪੀਕਿੰਗ ਲਈ ਵੀ ਬੱਚੇ ਟੀਚਰਸ ਹੈਗੇ ਨੇ ਕਿਉਂਕਿ ਤੁਸੀਂ ਇਹ ਚੀਜ਼ ਵੀ ਅੰਡਰਸਟੈਂਡ ਕਰ ਸਕਦੇ ਹੋ ਕਿੰਨੇ ਬੱਚੇ ਨੇ ਇੱਕ ਟੀਚਰ ਤੋਂ ਤਾਂ ਉਹ ਚੀਜ਼ ਪੋਸੀਬਲ ਹੀ ਨਹੀਂ ਹੁੰਦੀ ਜੀ ਠੀਕ ਹੈ ਹਾਂਜੀ ਤੇ ਦੈਨ ਇੱਕ ਹੁਣ ਡਾਊਟ ਸੁਣ ਲਓ 20 22 23 24 ਐਂਡ 25 ਇਸ ਤੋਂ ਬਿਨਾ ਕੋਈ ਹੋਰ ਡਾਊਟ मैम 26 26 ਓਕੇ ਜੀ ਪਹਿਲਾਂ ਦੇਖੋ ਜੀ 20 ਕੁਐਸਚਨ ਕੀ ਕਹਿ ਰਿਹਾ ਕਹਿੰਦੇ what does the second experiment conduct by Harry suggest ਜਿਹੜਾ ਪਰਸਨ ਨੇ ਸੈਕੰਡ ਐਕਸਪੈਰੀਮੈਂਟ ਕੀਤਾ ਸੀ ਉਹ ਕੀ ਚੀਜ਼ ਸੁਜੈਸਟ ਕਰ ਰਿਹਾ ਸੀ ਆਨਸਰ ਹੈਗਾ ਜੀ B result of her first experiment is correct ਕਿ ਜਿਹੜਾ ਉਹਨੇ ਪਹਿਲਾ ਐਕਸਪੈਰੀਮੈਂਟ ਕੀਤਾ ਸੀ ਉਹ ਸਹੀ ਸੀਗਾ ਉੱਥੇ ਉਹਨਾਂ ਨੇ ਜੀ 1 ਲਾਈਨ ਦੇ ਵਿੱਚ ਇਹਦਾ ਆਨਸਰ ਦਿੱਤਾ ਹੋਇਆ ਈ ਪੈਰਾਗ੍ਰਾਫ ਦੀ ਪਹਿਲੀ ਲਾਈਨ but she could not be sure that other senses would not also elicit a strong response do another study compared smell with sound and pictures ਕਹਿੰਦੇ ਫਿਰ ਉਹ sure ਹੀ ਨਹੀਂ ਸੀਗੀ
ਜਦੋਂ श्योर नहीं ਸੀਗੇ ਕਿ ਅਦਰ ਸੈਂਸਿਸ ਕਰਦੀਆਂ ਨੇ ਤਾਂ ਡੂ ਅਨਦਰ ਸਟੱਡੀ, ਫਿਰ ਉਹਨੇ ਦੂਸਰੀ ਸਟੱਡੀ ਕਰੀ, ਮਤਲਬ ਉਹ ਆਪਣੇ ਪਹਿਲੇ ਨੂੰ ਕੀ ਮੰਨ ਰਹੀ ਸੀਗੀ, ਨਾ ਤਾਂ ਉੱਥੇ ਕੌਨਫਲਿਕਟਸ ਹੋਏ ਨੇ, ਨਾ ਸਲਾਈਟ ਤੇ ਸਾਊਂਡ ਦਾ ਇਕੁਅਲ ਲੈਵਲ ਦੀ ਗੱਲ ਸੀ, ਨਾ ਹੀ ਪਰਫੈਕਟ ਐਗਜ਼ਾਮਪਲ ਦੀ ਗੱਲ ਸੀ। ਆਨਸਰ ਕੱਲਾ ਬੀ ਬਣਦਾ ਸੀ ਜੀ। ਯਸ ਮੈਮ। 19 ਦੇਖ ਲਓ ਜੀ, ਕਹਿੰਦੇ ਬੀ ਪੈਰਾਗ੍ਰਾਫ ਦੇ ਵਿੱਚ ਜਿਹੜਾ ਐਕਸਪੈਰੀਮੈਂਟ ਹੋਇਆ ਸੀ ਉਹ ਕੀ ਚੀਜ਼ ਸ਼ੋ ਕਰਾਉਂਦਾ ਸੀ। ਆਨਸਰ ਹੈਗਾ ਡੀ, certain part of brains related to emotion to the smell of sense। ਜਿਹੜੇ ਦਿਮਾਗ ਦੇ ਕੁਝ ਕੁ ਪਾਰਟਸ ਨੇਗੇ ਉਹ ਕਿਹਦੇ ਨਾਲ ਰਿਲੇਟ ਕਰਦੇ ਨੇ, ਇਮੋਸ਼ਨ ਟੂ ਦਾ ਸੈਂਸ ਆਫ ਸਮੈਲ ਦੇ ਨਾਲ। ਆਨਸਰ ਹੈਗਾ ਡੀ 19 ਦੀ ਗੱਲ, ਬੀ ਪੈਰਾਗ੍ਰਾਫ ਵਿਚਾਲੋਂ ਲਿਖਿਆ ਹੋਇਆ ਜੀ। when you inhale odor molecules set brain cells dancing with the region known as amygdala, a part of brain that help control emotions. In contrast, the other senses such as taste or touch get rubbed through other parts brain before reaching the। मतलब वो पूरी गल की कह रहे कि ਜਿਹੜੇ certain parts ਨੇ ਆਪਣੇ brain ਦੇ ਉਹ ਕੀ ਚੀਜ਼ ਕਰਦੇ ਨੇ ਜੀ, emotions ਨਾਲ। ਇਮੋਸ਼ਨਸ ਲਾਈਕ ਕੀ ਕਹਿ ਰਹੇ ਨੇ ਵੀ ਜਦੋਂ ਟੱਚ ਕਹਿ ਸਕਦੇ ਹੋ, ਟੇਸਟ ਕਹਿ ਸਕਦੇ ਹੋ, ਤੇ ਉਸ ਤੋਂ ਬਾਅਦ ਉਹਨਾਂ ਨੇ ਸਮੈਲ ਦੀ ਵੀ ਪ੍ਰੋਪਰ ਗੱਲ ਕਰੀ ਹੈ। ਠੀਕ ਹੈ ਜੀ। नाइनटीन क्वेश्चन सही है जी। मनप्रीत मान, मनप्रीत may I audible to you? हाँ जी मैम। ਹੁਣ 21 ਦੇਖਦੇ ਹਾਂ ਜੀ, ਕਹਿੰਦੇ ਕੀ ਆਊਟਕਮ ਮਿਲੀ ਸੀ ਇੱਕ ਐਕਸਪੈਰੀਮੈਂਟ ਤੋਂ ਜਿਹੜਾ ਚੂਸ ਤੇ ਡੌਨਸ ਨੇ ਕੰਡਕਟ ਕੀਤਾ ਸੀ। ਆਨਸਰ ਸੀਗਾ ਸੀ, ਸਮੈਲ ਆਫ ਸਰਟਨ ਓਡਰਸ ਐਗਜ਼ਿਸਟ ਸਟੋਰੀ ਰਿਲੇਟਸ। ਕਹਿੰਦੇ ਜਿਹੜੀ ਸਮੈਲ ਸੀਗੀ ਕੁਝ ਓਡਰ ਦੀ ਉਹ ਅਸਿਸਟ ਕੀ ਕਰਦੀ ਸੀ, ਸਟੋਰੀ ਟੈਲਰਸ ਨੂੰ ਅਸਿਸਟ ਕਰਨਾ, ਹੈਲਪ ਕਰਨਾ। ਇਹਦੀ ਗੱਲ ਹੋਈ ਹੈ ਜੀ 21 ਦੀ। ਪੈਰਾਗ੍ਰਾਫ ਐਫ ਲਾਸਟ ਲਾਈਨ ਆ, Chu and Dons asked 42 volunteers to tell a story, then test us। Ma'am, can you please share the screen when you explain? ਬੱਚੇ ਜੀ ਤੁਹਾਨੂੰ ਸਕਰੀਨ ਇਸ ਵਾਸਤੇ ਨਹੀਂ ਸ਼ੇਅਰ ਕਰੀ ਜਾਂਦੀ ਕਿਉਂਕਿ ਤੁਹਾਨੂੰ ਆਲਰੇਡੀ ਕਿਹਾ ਜਾਂਦਾ ਕਿ ਜਿਹੜੀ ਤੁਹਾਨੂੰ ਪੀਡੀਐਫ ਮਿਲ ਜਾਂਦੀ ਹੈ ਤੁਸੀਂ ਉਹਦਾ ਪ੍ਰਿੰਟ ਆਊਟ ਰੱਖੋਗੇ। ਵੈਸੇ ਵੀ ਰਜੇ ਆਪਾਂ ਨੂੰ ਇਹ ਗੱਲ ਪਤਾ ਹੀ ਹੈ ਵੀ ਬਿਨਾ ਆਪਾਂ ਜਦੋਂ ਪੇਪਰ ਤੇ ਦੇਖਾਂਗੇ ਨਹੀਂ, ਪੇਪਰ ਤੋਂ ਬਹੁਤ ਇੰਪੋਰਟੈਂਟ ਆ, ਬਿਨਾ ਪੇਪਰ ਤੋਂ ਰੀਡਿੰਗ ਹੋ ਹੀ ਨਹੀਂ ਸਕਦੀ ਜੀ। ਤਾਂ ਕਰਕੇ ਤੁਹਾਨੂੰ ਕਿਹਾ ਜਾਂਦਾ ਕਿ ਆਪਣੇ ਪ੍ਰਿੰਟ ਆਊਟਸ ਆਪਣੇ ਕੋਲ ਰੱਖਿਆ ਕਰੋ। ਟੀਚਰ ਤੁਹਾਨੂੰ ਪੈਰਾਗ੍ਰਾਫ ਪਲੱਸ ਲਾਈਨ ਦੱਸਦਾ ਹੁੰਦਾ ਜੀ ਲੋਕੇਸ਼ਨ ਲਈ। ਠੀਕ ਹੈ। ਓਕੇ ਜੀ। ਉੱਥੇ ਉਹ ਕੀ ਗੱਲ ਕਹਿ ਰਹੇ ਨੇ ਦੂਸਰੇ, ਉਹਨਾਂ ਨੇ 42 ਵਲੰਟੀਅਰਸ ਨੂੰ ਕੀ ਕਿਹਾ ਸੀ, ਇੱਕ ਸਟੋਰੀ ਸੁਣਾਉਣ ਲਈ ਉਹਨਾਂ ਦੀ ਲਾਈਫ ਸਟੋਰੀ, ਤੇ ਉਹਨਾਂ ਨੇ ਟੈਸਟ ਕੀਤਾ ਸੀ ਕਿ ਵੈਦਰ ਜਿਹੜੀਆਂ ਆਰਡਰਸ ਨੇਗੀਆਂ ਲਾਈਕ ਕਾਫੀ ਜਾਂ ਸਿਨੇਮਨ ਦੀ ਉਹਨਾਂ ਦੀ ਹੈਲਪ ਕਰਦੀਆਂ ਨੇ ਰਿਮੈਂਬਰ ਕਰਨ ਦੇ ਵਿੱਚ ਡਿਟੇਲ ਨੂੰ। ਆਨਸਰ ਅੱਗੇ ਕਲੀਅਰ, ਦੇ ਕੁਡ ਮਤਲਬ ਉਹ ਕਰਦੀਆਂ ਨੇ ਹੈਲਪ। ਕਿਹਦੀ ਹੈਲਪ ਕਰਦੀਆਂ ਨੇ, ਸਟੋਰੀ ਟੈਲਰਸ ਦੀ। ਠੀਕ ਹੈ ਜੀ। ਇਹਦੀ ਗੱਲ ਹੋਈ ਹੈ ਰਜੇ ਜੀ। ਪੈਰਾਗ੍ਰਾਫ ਅਗਲਾ ਕੁਐਸਚਨ ਹੈਗਾ 22। What is a ਕਮੈਂਟ ਜਿਹੜੇ ਜੀਕ ਨੇ ਕੀਤਾ ਸੀ ਚੂ ਤੇ ਡੌਨਸ ਦੇ ਇਸ਼ੂ ਕੀ ਸੀਗਾ, ਕੈਮੀਕਲ ਸੈਂਸਿਸ ਦੇ ਉੱਤੇ। ਆਨਸਰ ਹੈਗਾ ਸੀ, ਉਹ ਪਰਸਨ ਕਹਿੰਦੇ ਕੀ ਚੀਜ਼ ਨੂੰ ਸੁਜੈਸਟ ਕਰ ਰਿਹਾ ਸੀਗਾ, ਕਹਿੰਦੇ देयर वाज नो फर्दर क्लू, ਵੀ ਇਹਦੇ ਲਈ ਹੋਰ ਕੋਈ ਕਲੂਜ਼ ਨਹੀਂ ਹੈਗਾ, ਬਟ ਸਪੈਸੀਫਿਕ ਮੈਮਰੀਜ਼ ਅਸੌਟ, ਕਿ ਕਿਹੜੀਆਂ ਸਪੈਸੀਫਿਕ ਮੈਮਰੀਜ਼ ਨੇਗੀਆਂ। ਆਨਸਰ 22 ਦਾ ਜੀ ਪੈਰਾਗ੍ਰਾਫ ਸੈਕੰਡ ਲਾਈਨ, ਦੋਨੇ ਪਰਸਨ ਨੇ ਐਕਸਚੇਂਜ ਕੀ ਕੀਤਾ ਸੀ ਵਿਦ ਰੈਨੋਵਡ ਦੇ ਨਾਲ ਪਰਫਿਊਮ ਨੂੰ, ਤੇ ਅੱਗੇ ਇੱਕ ਮਿਸਟ ਦੀ ਇੱਕ ਹੋਰ ਪਰਸਨ ਨੂੰ ਇਨਵੋਲਵ ਕਰ ਰਿਹਾ
ਜਿਹੜਾ ਲਿਵਰਪੂਲਸ ਰਿਸਰਚਰ ਸੀਗਾ ਤੇ ਅਮੰਗ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਤੇ ਉਹ ਪ੍ਰੈਜ਼ੈਂਟਿੰਗ ਕਿਹੜੀ ਚੀਜ਼ ਨੂੰ ਪ੍ਰੈਜ਼ੈਂਟ ਕਰ ਰਿਹਾ ਸੀ ਵੀ ਜਿਹੜੀਆਂ ਸਮੈਲਸ ਨੇ ਐਂਡ ਆਸਕਿੰਗ ਦਾ ਵਲੰਟੀਅਰਸ ਟੂ ਥਿੰਕ ਆਫ ਮੈਮਰੀਜ਼ ਕਹਿੰਦੇ ਰੈਦਰ ਦੈਨ ਸੀਇੰਗ ਵਟ ਮੈਮਰੀਜ਼ ਵਰ ਸਪੋਰਟਰੀ ਦਾ ਮਤਲਬ ਹੁੰਦਾ ਜੀ ਸਿੰਪਲ ਜਾਂ ਵਲੰਟੀਅਰ ਆਪਣੇ ਆਪ ਹੀ ਪੈਦਾ ਹੁੰਦੀਆਂ ਵੀ ਉਹ ਕਹਿੰਦੇ ਉੱਥੇ ਉਹ ਕੀ ਗੱਲ ਕਰ ਰਹੇ ਨੇ ਵੀ ਉਹ ਵਲੰਟੀਅਰ ਨੂੰ ਕੋਈ ਸਮੈਲ ਦਿੰਦੇ ਨੇ ਫਿਰ ਉਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਯਾਦ ਕਰੋ ਐਕਚੁਅਲੀ ਪਰ ਇਹ ਤਾਂ ਨਹੀਂ ਕਿ ਮੈਮਰੀਜ਼ ਵਿਦਆਊਟ ਸਮੈਲ ਆਪਣੇ ਆਪ ਨਹੀਂ ਰਿਮੈਂਬਰ ਹੁੰਦੀ ਆਪਣੇ ਆਪ ਨਹੀਂ ਸ਼ੋ ਹੁੰਦੀ ਤਾਂ ਸੇਮ ਗੱਲ ਕੁਐਸਚਨ ਕਹਿ ਰਿਹਾ ਸੀ ਕਿ ਇਹਦਾ ਕੋਈ ਵੀ ਫਰਦਰ ਕਲੂ ਨਹੀਂ ਹੈਗਾ ਵੀ ਸਪੈਸੀਫਿਕ ਮੈਮਰੀ ਆਉਂਦੀ ਤਾਂ ਕਿਵੇਂ ਆ ਅੱਗੇ ਉਹਨਾਂ ਲਿਖਿਆ ਬਟ देयर इज ओनली सो मच साइंस कैन डू द टेस्ट मतलब ਉਹਨਾਂ ਕੋਲ ਪ੍ਰੋਪਰ ਹੈ ਨਹੀਂ ਜੀ ਆਪਣੀ ਉਹ ਚੀਜ਼ ਲਈ ਹੁਣ 23 ਸਮਝਦੇ ਆ ਜੀ 23 ਇੱਕ ਸਮਰੀ ਸੀ ਜਿੱਥੇ ਉਹ ਕਹਿ ਰਹੇ ਨੇ एवरीवन वुड हैव डैश हैव टू ਦਾ ਮਤਲਬ ਹੁੰਦਾ ਜੀ should on everyone ਨੂੰ ਕੀ ਕਰਨਾ ਪਊਗਾ ਆਨਸਰ ਹੈਗਾ ਕ੍ਰੀਏਟ ਅ ਸਟੋਰੀ ਮਤਲਬ ਉਹਨਾਂ ਨੇ ਕੋਈ ਸਟੋਰੀ ਬਣਾਉਣੀ ਪਊਗੀ ਇਹਦੀ ਗੱਲ ਹੋਈ ਹੈ ਸੀ ਪੈਰਾਗ੍ਰਾਫ 5ਵੀਂ ਲਾਈਨ then be asked to ਕਹਿੰਦੇ ਪਹਿਲਾਂ ਫਿਰ ਉਹਨਾਂ ਨੂੰ ਕੁਝ ਕਰਾਇਆ ਫਿਰ then ਉਹਨਾਂ ਨੂੰ ਬਾਅਦ ਚੋਂ ਕੀ ਕਿਹਾ ਉਹਨਾਂ ਨੂੰ ਕਿਹਾ ਗਿਆ ਸੀ ਕੀ ਕਰਨ ਲਈ ਕ੍ਰੀਏਟ ਅ ਸਟੋਰੀ ਮਤਲਬ ਇੱਕ ਸਟੋਰੀ ਬਣਾਉਣ ਲਈ ਕਿਹਾ ਗਿਆ ਸੀਗਾ ਤਾਂ ਸੇਮ ਗੱਲ ਕੁਐਸਚਨ ਪੁੱਛ ਰਿਹਾ ਵੀ ਸ਼ੁੱਡ ਉਹਨਾਂ ਨੂੰ ਕੀ ਕਰਨ ਨੂੰ ਕਿਹਾ ਗਿਆ ਸੀ ਕ੍ਰੀਏਟ ਅ ਸਟੋਰੀ ਬਣਾਉਣ ਨੂੰ ਕਿਹਾ ਗਿਆ ਸੀ ਕਲੀਅਰ ਜੀ 23 ਯੈਸ ਮੈਮ ਓਕੇ 24 ਦੇਖ ਲਓ ਕਹਿੰਦੇ ਦਾ ਮੈਥਡ ਕਾਲਡ ਡੈਸ਼ ਕਿਹੜਾ ਮੈਥਡ ਮਤਲਬ ਮੈਥਡ ਦਾ ਨਾਮ ਦੱਸਣਾ ਸੁਜੈਸਟ ਕਰਦਾ ਹੈ ਵੀ ਜਿਹੜਾ ਬ੍ਰੇਨ ਦੇ ਇੱਕ ਸਪੈਸੀਫਿਕ ਏਰੀਆ ਪਹਿਲਾਂ ਹੁਣ ਮੈਥਡ ਪੜ੍ਹ ਲੈਣੇ ਆ ਮੈਥਡ ਕੀ ਸੀਗਾ ਸੇਮ ਪੈਰਾਗ੍ਰਾਫ ਸੀ ਸੇਮ ਲਾਈਨ ਬ੍ਰੇਨ ਸਕੈਨਸ ਤਾਂ ਮੈਥਡ ਕੀ ਸੀ ਬ੍ਰੇਨ ਸਕੈਨਸ ਟੇਕ ਐਟ ਦਾ ਟਾਈਮ ਰਿਵੀਲਡ ਅੱਗੇ ਉਹ ਕੀ ਕਹਿ ਰਹੇ ਨੇ ਉੱਥੇ ਉਹਨਾਂ ਨੇ ਲਿਖਿਆ ਹੋਇਆ ਸੀ ਬ੍ਰੇਨ ਦਾ ਕੋਈ ਸਪੈਸੀਫਿਕ ਏਰੀਆ ਉਹਦਾ ਨਾਮ ਪੁੱਛਿਆ ਸੀ 24ਵੇਂ 25ਵੇਂ ਕੁਐਸਚਨ ਚ ਅੱਗੇ ਉਹ ਕੀ ਕਹਿ ਰਹੇ ਨੇ ਇੱਕ ਲਾਈਨ ਛੱਡ ਕੇ particularly active in a region known as region मतलब area known as ली named word use हो गया तो आंसर की हो गया olfactory cortex मैम 24 यस मैम 24 मिलिया नहीं बच्चे हले मैम मिल गया सही है मैम यस मैम ਹੁਣ ਲਾਸਟ ਦੇਖ ਲਓ ਲਾਸਟ ਕੁਐਸਚਨ ਕੀ ਕਹਿ ਰਿਹਾ ਸੀ ਕਹਿੰਦੇ when smelling a bowl of dash or incense ਕਹਿੰਦੇ ਕਿਹੜੀ ਚੀਜ਼ ਦਾ ਬਾਉਲ ਹੁੰਦਾ ਕੌਲੀ ਲਾ ਲਓ ਕਿਸੇ ਚੀਜ਼ ਦਾ ਬਾਉਲ ਕਿਹੜੀ ਚੀਜ਼ ਦਾ ਸਮੈਲ ਹੋ ਰਿਹਾ ਸੀ ਇਹਦੀ ਗੱਲ ਹੋਈ ਸੀ ਐਫ ਪੈਰਾਗ੍ਰਾਫ ਉੱਥੇ ਬਾਉਲ ਲਈ ਜੀ ਪॉट ਵਰਡ ਯੂਜ਼ ਕੀਤਾ ਗਿਆ ਚੌਥੀ ਲਾਈਨ they would pass a small pot of ਕਿਹੜੀ ਚੀਜ਼ ਦਾ ਸੀਗਾ ਜੀ ਸਪਾਈਸ ਦਾ ਸੀਗਾ मम्मी नहीं मिली ਬੱਚੇ ਜੀ ਐਫ ਪੈਰਾਗ੍ਰਾਫ ਚੌਥੀ ਲਾਈਨ ਦੇ ਵਿੱਚ ਐਸ ਜਨਰੇਸ਼ਨਸ ਵਾਲਾ ਪੈਰਾਗ੍ਰਾਫ ਲਾਈਨ ਹੈ ਜੀ ओके ਓਕੇ ਸੈਕੰਡ ਪੈਸੇਜ ਦੇ ਵਿੱਚ ਫਿਰ ਸਾਰਾ ਕਲੀਅਰ ਹੋ ਗਿਆ ਬੱਚੇ ਜੀ Yes, ma'am. ਹਰਜੋਤ ਕਲੀਅਰ Yes, ma'am. ਜਸਪ੍ਰੀਤ Yes, ma'am. ਮਨਪ੍ਰੀਤ ਕੌਰ Yes, ma'am. ਮਨਪ੍ਰੀਤ ਮਾਨ
Manpreet Maan, may I audible to you? ਮੈਨੂੰ ਤਾਂ ਮੈਂ ਸਮਝ ਨਹੀਂ ਆਇਆ 19 ਤੋਂ 22 ਤੱਕ ਸੱਚੀ ਗੱਲ ਦੱਸਾਂ। ਕੀ ਨਹੀਂ ਸਮਝ ਆਇਆ ਬੱਚੇ? 19 ਤੋਂ 22 ਤੱਕ ਮੇਰੀ ਗਲਤ ਸੀਗੀ ਤੇ ਮੈਨੂੰ ਸਮਝ ਵੀ ਨਹੀਂ ਲੱਗੀ ਉੱਥੋਂ। ਓਕੇ ਬੱਚੇ ਦੁਬਾਰਾ ਕਰ ਲੈਣੇ ਆ। ਹਰਿੰਦਰ, Yes, ma'am. Clear ਰੁਪਿੰਦਰ, news. ਹਰਪ੍ਰੀਤ, ਹਰਪ੍ਰੀਤ clear? Yes, ma'am. ਗਗਨ, Yes, ma'am. ਅਮਨ, ਰਮਨ sorry, ਰਮਨ, ਹਾਂਜੀ ਮੈਮ। ਹਰਮਨਦੀਪ ਕੌਰ, Yes, ma'am. ਸੁਨੈਨਾ, Yes, ma'am. ਓਕੇ। ਬਾਕੀ ਜੀ ਥਰਡ ਪੈਸੇਜ ਤੁਹਾਡਾ ਕੱਲ ਹੀ ਹੋਮਵਰਕ ਹੈ। ਬਾਕੀ ਕਲਾਸ ਸਾਰੀ ਲੀਵ ਕਰ ਸਕਦੇ ਹੋ। ਮਨਪ੍ਰੀਤ ਮਾਨ ਤੁਸੀਂ ਬੱਚੇ ਰੁਕ ਜਾਓ, ਮੈਂ ਤੁਹਾਨੂੰ ਕਲੀਅਰ ਕਰਵਾ ਦਿੰਨੀ ਹਾਂ ਕੁਐਸਚਨਸ। ਮੈਮ ਰਾਈਟਿੰਗ ਕੋਡ ਟਾਸਕ। ਨਹੀਂ ਬੱਚੇ ਜੀ ਅਜੇ ਟਾਸਕ 1 ਹੈ ਨਹੀਂ ਰਾਈਟਿੰਗ ਦਾ। ਓਕੇ ਮੈਮ, ਥੈਂਕ ਹਾਂਜੀ, ਬਾਕੀ ਸਾਰੇ ਬੱਚੇ ਲੀਵ ਕਰ ਸਕਦੇ ਹੋ। ਮੈਮ ਰੀਡਿੰਗ ਇੰਪਰੂਵ ਕਰਨ ਲਈ ਕੀ ਕਰਨਾ, ਕੀ ਹੋ ਸਕਦਾ ਵਾ? ਮਤਲਬ ਮੈਮ ਇੰਪਰੂਵਮੈਂਟ ਨਹੀਂ ਆ ਰਹੀ ਹੈਗੀ। ਇੰਪਰੂਵਮੈਂਟ ਤਾਂ ਬੱਚੇ ਪਹਿਲਾਂ ਤਾਂ ਗੁੱਡ ਲਿਸਨਰ ਬਣੋ। ਲਿਸਨਰ ਲਾਈਕ ਕਿ ਸਮਝੋ ਗੱਲ ਨੂੰ ਕਿ ਗੱਲ ਕੀ ਹੋ ਰਹੀ ਹੈ, ਟੀਚਰ ਕਿਵੇਂ ਮੈਨੂੰ ਆਨਸਰ ਲੱਭ ਕੇ ਦੇ ਰਿਹਾ। ਜਦੋਂ ਤੁਸੀਂ ਟੀਚਰ ਦੀ ਟੈਕਨੀਕ ਸਮਝ ਗਏ ਕਿ ਹਾਂ ਅੱਜ ਮੈਡਮ ਨੇ ਮੈਨੂੰ ਐਵੇਂ ਆਨਸਰ ਲੱਭਣਾ ਸਿਖਾਇਆ ਸੀ, ਦੈਨ ਉਹ ਨਾਲ ਹੀ ਤੁਹਾਡੀ ਇੰਪਰੂਵਮੈਂਟ ਹੋ, ਫਿਰ ਤੁਹਾਨੂੰ ਛੇਤੀ ਛੇਤੀ ਆਨਸਰ ਸੋਲਵ ਹੋਣ ਲੱਗ ਜਾਣਗੇ। ਸਕਿਮ ਐਂਡ ਸਕੈਨ ਦਾ ਯੂਜ਼ ਕਰੋ ਜੀ। ਮੈਮ ਕਈ ਵਾਰੀ ਬਹੁਤ ਮੈਮ ਜ਼ਿਆਦਾ ਆਨਸਰ ਤਾਂ ਮਿਲ ਜਾਂਦੇ ਆ, ਪਰ ਕਲੀਅਰ ਲੋਕੇਸ਼ਨ ਵੀ ਮਿਲ ਜਾਂਦੀ ਹੈ, ਪਰ ਕਲੀਅਰ ਦਾ ਨਹੀਂ ਹੁੰਦਾ ਵੀ ਹਾਂ ਇਹੀ ਆਨਸਰ ਹੈ ਜਾਂ ਹੋਰ ਵੀ ਹੋ ਬੱਚੇ ਸਕਦਾ। ਪ੍ਰੋਪਰ ਪਹਿਲਾਂ ਕੁਐਸਚਨ ਦੀ ਡਿਮਾਂਡ ਪੜ੍ਹਨੀ ਸਿੱਖੋ ਕਿ ਡਿਮਾਂਡ ਕੀ ਹੈ, ਨਾਊਨ ਹੈ, ਪ੍ਰਨਾਊਨ ਹੈ, ਐਡਵਰਬ ਹੈ, ਐਡਜੈਕਟਿਵ ਹੈ, ਕੀ ਹੈ ਕੁਐਸਚਨ ਦੀ ਡਿਮਾਂਡ। ਫਿਰ ਉਸ ਹਿਸਾਬ ਨਾਲ ਦੇਖੋ ਵੀ ਇਹ ਫਿੱਟ ਬੈਠ ਰਿਹਾ, ਮੈਮ ਮੈਚ ਟਾਈਮ ਹੋ ਰਿਹਾ। ਜ਼ਿਆਦਾ ਲੱਗ ਜਾਂਦਾ ਆ ਆਨਸਰ ਲੱਭਣ ਨੂੰ। ਹਾਂਜੀ, ਮੈਮ ਟਾਈਮ ਜ਼ਿਆਦਾ ਲੱਗ ਜਾਂਦਾ ਟਾਈਮ ਬੱਚੇ ਡੇਲੀ ਬੇਸਿਸ ਤੇ ਪ੍ਰੈਕਟਿਸ ਕਰੋਗੇ, ਸਕਿਮ ਐਂਡ ਸਕੈਨ ਕਰੋਗੇ। ਓਕੇ ਮੈਮ, ਥੈਂਕ ਯੂ। ਓਕੇ ਜੀ। ਹੁਣ ਮਨਪ੍ਰੀਤ ਤੁਹਾਡੇ ਡਾਊਟ ਦੇਖਦੇ ਹਾਂ। ਪਹਿਲਾਂ ਤਾਂ ਬੱਚੇ ਜੀ ਐਮਸੀਕਿਊ ਸਮਝੋ, ਐਮਸੀਕਿਊ ਹੁੰਦੇ ਕੀ ਨੇ। ਐਮਸੀਕਿਊ ਮਲਟੀਪਲ ਚੋਇਸ ਇੱਕ ਕੁਐਸਚਨਸ ਹੁੰਦੇ ਨੇ ਜਿਹਦੇ ਵਿੱਚ ਇੱਕ ਕੁਐਸਚਨ ਪੁੱਛਿਆ ਜਾਂਦਾ ਤੇ ਆਪਾਂ ਐਕੂਰੇਟ ਦੱਸਣਾ ਹੁੰਦਾ। ਇਹਦੇ ਵਿੱਚ ਐਲੀਮੀਨੇਸ਼ਨ ਲੱਗਦਾ ਹੁੰਦਾ ਕਿ ਲਾਈਕ ਇਹਦੇ ਵਿੱਚ ਪ੍ਰੋਪਰ ਲੋਕੇਸ਼ਨ ਕਦੇ ਵੀ ਨਹੀਂ ਮੈਚ ਹੁੰਦੀ ਕਿ ਤੁਹਾਨੂੰ ਲੱਗੇ ਕਿ ਡੀ ਆਪਸ਼ਨ ਸਾਰੀ ਦੀ ਸਾਰੀ ਮੈਚ ਹੋ। ਨਹੀਂ ਜੀ, ਡੀ ਆਪਸ਼ਨ 30% ਮੈਚ ਹੋ ਰਹੀ ਹੈ, ਬਾਕੀ 10% ਮੈਚ ਹੋ ਰਹੀਆਂ ਨੇ। ਦੈਟ ਮੀਨ ਤੁਹਾਡਾ ਆਨਸਰ ਜਿਹੜਾ ਜ਼ਿਆਦਾ ਪਰਸੈਂਟ ਮੈਚ ਆ ਉਹੀ ਆਨਸਰ ਹੁੰਦਾ ਹੈ। ਸਭ ਤੋਂ ਔਖੀ ਕੁਐਸਚਨ ਟਾਈਪ ਹੀ ਐਮਸੀਕਿਊ ਆ। ਹੁਣ ਜਿਵੇਂ 19 ਕੁਐਸਚਨ ਸਮਝੋ, ਕਹਿੰਦੇ 20 ਪੈਰਾਗ੍ਰਾਫ ਦੇ ਵਿੱਚ ਜਿਹੜਾ ਐਕਸਪੈਰੀਮੈਂਟ ਕੰਡਕਟ ਹੋਇਆ ਸੀ, ਪਰਸਨਸ ਦੇ ਨਾਮ ਦਿੱਤੇ ਹੋਏ ਨੇ, ਉਹ ਕੀ ਚੀਜ਼ ਸ਼ੋ ਕਰ ਰਿਹਾ ਸੀ। ਪਹਿਲੀ ਆਪਸ਼ਨ ਸੀ ਵੀ ਜਿਹੜੀਆਂ ਵੂਮਨ ਨੇ ਉਹ ਈਜ਼ੀਲੀ ਅਡਿਕਟ ਹੋ ਜਾਂਦੀਆਂ ਇੱਕ ਟਾਈਪ ਦੀ ਮੈਡੀਸਨ ਦੇ ਉੱਪਰ। ਸੈਕਿੰਡ ਕੁਐਸਚਨ ਕਹਿ ਰਿਹਾ ਵੀ ਜਿਹੜੀ ਸਮੈਲ ਆ ਉਹ ਸੁਪੀਰੀਅਰ ਆ, ਸੁਪੀਰੀਅਰ ਹੋਣਾ ਮਤਲਬ ਦੂਸਰਿਆਂ ਨਾਲੋਂ ਬੈਟਰ ਹੋਣਾ, ਅਦਰ ਸੈਂਸਿਸ ਨਾਲੋਂ ਕਿਹੜੀ ਕਨੈਕਸ਼ਨ ਥਰੂ ਬ੍ਰੇਨ ਦੇ ਨਾਲ। ਆਨਸਰ ਥਰਡ ਹੈਗਾ ਜੀ, ਸਮੈਲ ਇਜ਼ ਮੋਰ ਇੰਪੋਰਟੈਂਟ ਦੈਨ ਅਦਰ ਸੈਂਸਿਸ। ਕਹਿੰਦੇ ਉਹਨਾਂ ਦਾ ਪੈਰਾਗ੍ਰਾਫ ਇਹ ਗੱਲ ਕਹਿ ਰਿਹਾ ਸੀ ਵੀ ਜਿਹੜੀ ਸਮੈਲ ਆ ਉਹ ਜ਼ਿਆਦਾ ਇੰਪੋਰਟੈਂਟ ਹੈ ਹੋਰ ਸੈਂਸਿਸ ਨਾਲੋਂ। ਪਰ ਡੀ ਕਹਿੰਦਾ ਜੀ ਜਿਹੜਾ ਸਰਟਨ ਪਾਰਟ ਆਫ ਬ੍ਰੇਨ ਮਤਲਬ ਬ੍ਰੇਨ ਦਾ ਕੁਝ ਕੁ ਪਾਰਟਸ ਉਹ ਕਿਹਦੇ ਨਾਲ ਰਿਲੇਟ ਕਰਦੇ ਨੇ, ਇਮੋਸ਼ਨਸ ਨਾਲ ਟੂ ਦਾ ਸੈਂਸ ਆਫ ਸਮੈਲ। ਕਿਹੜੇ ਇਮੋਸ਼ਨਸ ਨਾਲ? ਕਿਸੇ ਚੀਜ਼ ਦੀ ਸੈਂਸ ਹੋਣੀ ਉਸ ਚੀਜ਼ ਦੀ ਸਮੈਲ ਦੇ ਨਾਲ। ਹੁਣ ਜਦੋਂ ਬੀ ਪੈਰਾਗ੍ਰਾਫ ਦੀ ਆਪਾਂ ਲੋਕੇਸ਼ਨ ਦੇਖਦੇ ਹਾਂ ਜੀ, ਬੀ ਪੈਰਾਗ੍ਰਾਫ ਦੇ ਉਹਨਾਂ ਨੇ ਲਾਸਟ ਦੇ ਉੱਪਰ ਕੀ ਮੈਂਸ਼ਨ ਕਰਿਆ, ਜਦੋਂ ਕਹਿੰਦੇ ਉਸ ਬੰਦੇ ਨੇ ਕੀ ਇਨਹੇਲ ਕੀਤਾ ਸੀ। ਇਨਹੇਲ ਹੁੰਦਾ ਜਿਵੇਂ ਆਪਾਂ ਕਿਸੇ ਚੀਜ਼ ਨੂੰ ਅੰਦਰ ਕਰਨਾ, ਇਨਹੇਲ ਕੀਤਾ ਆਰਡਰ ਨੂੰ, ਜਿਹੜੇ ਉਹਦੇ ਮੋਲੀਕਿਊਲਸ ਸੀਗੇ ਉਹਦੇ ਬ੍ਰੇਨ ਦੇ ਸੈਲਸ ਸੀਗੇ ਉਹ ਡਾਂਸਿੰਗ ਕਰਨ ਲੱਗ ਗਏ ਸੀ। ਕਿਵੇਂ ਕਰਨ ਲੱਗੇ ਸੀ? ਉਹਨੂੰ ਇਮੈਲਜਨ ਦਾ ਕਿਹਾ ਜਾਂਦਾ, ਇੱਕ ਪਾਰਟਿਕੂਲਰ ਚੀਜ਼ ਦਾ ਨਾਮ ਦਿੱਤਾ ਜਾਂਦਾ। ਉਹ ਕੀ ਆ? ਇੱਕ ਬ੍ਰੇਨ ਦਾ ਪਾਰਟ ਆ ਜਿਹੜਾ ਕਿਹਨੂੰ ਕੰਟਰੋਲ ਕਰਦਾ? ਇਮੋਸ਼ਨਸ ਨੂੰ। ਹੁਣ ਇੱਥੇ ਵਿਮਨਸ ਦੀ ਗੱਲ ਹੋਈ ਨਹੀਂ ਹੋਈ, ਇਹ ਆਪਸ਼ਨ ਕੱਟੀ ਗਈ। ਬੀ, ਨਾ ਤਾਂ ਉਹਨਾਂ ਨੇ ਕਿਸੇ ਚੀਜ਼ ਨੂੰ ਸੁਪੀਰੀਅਰ ਹੋਣਾ ਕਿਹਾ ਕਿ ਹਾਂਜੀ ਦੂਸਰਿਆਂ ਨਾਲੋਂ ਬ੍ਰੇਨ ਦੀ ਆ ਸੈਂਸ ਜ਼ਿਆਦਾ, ਨਾ ਕਿਹਾ ਵੀ ਸਮੈਲ ਜ਼ਿਆਦਾ, ਪਰ ਬ੍ਰੇਨ ਦੀ ਗੱਲ ਹੋਈ ਆ, ਇਮੋਸ਼ਨਸ ਨਾਲ ਹੋਈ ਆ, ਬ੍ਰੇਨ ਦੇ ਸਰਟਨ ਪਾਰਟ ਦੀ ਗੱਲ ਹੋਈ ਆ, ਤਾਂ ਆਨਸਰ ਕੀ ਬਣੂਗਾ ਜੀ?
डी जी। ਹੁਣ ਕਲੀਅਰ ਹੋਇਆ ਜੀ? हाँ जी हाँ जी। 20 ਦੇਖ ਲਓ, ਕਹਿੰਦੇ ਜਿਹੜਾ ਸੈਕੰਡ ਐਕਸਪੈਰੀਮੈਂਟ ਹੋਇਆ ਸੀ ਉਹ ਪਰਸਨ ਦੁਆਰਾ ਉਹ ਕੀ ਚੀਜ਼ ਸੁਜੈਸਟ ਕਰ ਰਿਹਾ ਸੀ। ਪਹਿਲਾ ਕੀ ਆ ਵੀ ਉਹਦੇ ਜਿਹੜੇ ਰਿਜ਼ਲਟ ਸੀਗੇ ਕਨਫਲਿਕਟ ਕਰ ਰਹੇ ਸੀ ਉਹਦੇ ਪਹਿਲੇ ਨਾਲ, ਮਤਲਬ ਉਹਦੇ ਪਹਿਲੇ ਰਿਜ਼ਲਟ ਨਾਲ ਉਹ ਵਿਵਾਦ ਖੜੇ ਕਰ ਰਹੇ ਨੇ। ਦੂਸਰਾ ਉਹ ਕੀ ਗੱਲ ਕਹਿ ਰਿਹਾ ਹੈਗਾ, ਕਹਿੰਦੇ ਜਿਹੜੀ ਉਹਦਾ ਪਹਿਲਾ ਉਹਨੂੰ ਜਿਹੜਾ ਰਿਜ਼ਲਟ ਸੀਗਾ ਉਹਦੇ ਪਹਿਲੇ ਐਕਸਪੈਰੀਮੈਂਟ ਦਾ ਉਹ ਕਹਿੰਦੇ ਉਹ ਸਹੀ ਸੀਗਾ। ठीक है। ਐਂਡ ਥਰਡ ਕੀ ਗੱਲ ਕਹਿ ਰਿਹਾ ਹੈਗਾ, ਕਹਿੰਦੇ ਜਿਹੜੇ ਸਲਾਈਟ ਹੁੰਦਾ ਦੇਖਣਾ ਸਾਊਂਡ ਹੁੰਦਾ ਜੀ ਟ੍ਰਿਗਰ ਕਰਦਾ ਮੈਮਰੀਜ਼ ਨੂੰ ਇੱਕ ਇਕੁਅਲ ਜਿਹੇ ਲੈਵਲ ਦੇ ਉੱਤੇ। ਅਗਲਾ ਹੈਗਾ ਲਾਸਟ, ਕਹਿੰਦਾ ਲੋਨ ਆਵਰ ਪਰਫੈਕਟ ਐਗਜ਼ਾਮਪਲ ਆ ਇਸ ਐਕਸਪੈਰੀਮੈਂਟ ਦੀ। ਹੁਣ ਇਸਦੀ ਲੋਕੇਸ਼ਨ ਮਿਲੂਗੀ ਜੀ ਆਪਾਂ ਨੂੰ ਪੈਰਾਗ੍ਰਾਫ ਈ। ਉੱਪਰੋਂ ਪਹਿਲਾਂ ਪੜ੍ਹ ਲਓ ਜੀ, ਕਹਿੰਦੇ ਹੈਰਸ ਪਬਲਿਸ਼ ਦਾ ਵਰਕ ਅਰਲੀਅਰ ਇਨ ਹਰ ਲਾਈਫ ਜਰਨਲਸ। मैम ਉਸ ਤੋਂ केड़ा ਬਾਅਦ ਉਹ पैराग्राफ जी? केड़ा पैराग्राफ जी? ਡੀ ਪੈਰਾਗ੍ਰਾਫ ਤੋਂ ਪਹਿਲਾਂ ਉੱਪਰ ਵਾਲੀ ਲਾਈਨ ਪੜਾਈ ਆ, ਹੁਣ ਈ ਪੜਾਂਗੇ। ਉੱਥੇ ਕਹਿੰਦੇ ਬਟ ਸ਼ੀ ਕੁਡ ਨਾਟ ਸ਼ੋਰ ਦੈਟ ਅਦਰ ਸੈਂਸਿਸ ਵੁੱਡ ਆਲਸੋ ਐਲੀਗੇਟ। ਕਹਿੰਦੇ ਸ਼ੁਰੂ ਕਹਿੰਦੇ ਉਹ ਸ਼ੋਰ ਨਹੀਂ ਸੀਗੀ ਵੀ ਜਿਹੜੀਆਂ ਦੂਸਰੀਆਂ ਸੈਂਸਿਸ ਨੇ ਉਹ ਵੁੱਡ ਨਾਟ ਆਲਸੋ ਇਲੈਕਟ ਕਰਨਾ, ਮਤਲਬ ਤੁਰੰਤ ਇਲੈਕਟ ਦਾ ਮਤਲਬ ਹੁੰਦਾ ਸਡਨਲੀ ਇੱਕ ਸਟਰੋਂਗ ਰਿਸਪੌਂਸ ਦਿੰਦੀਆਂ ਨੇ। ਡੂ ਅਨਦਰ ਸਟੱਡੀ, ਉਹਨੇ ਫਿਰ ਦੂਸਰੀ ਇੱਕ ਹੋਰ ਸਟੱਡੀ ਕਰੀ ਕੰਪੇਅਰ ਟੂ ਸਮੈਲ ਵਿਦ ਸਾਊਂਡ ਐਂਡ ਪਿਕਚਰਸ। ਫਿਰ ਉਹਨੇ ਇੱਕ ਹੋਰ ਸਟੱਡੀ ਕਰੀ ਤੇ ਉਹਨੇ 70 ਲੋਕ ਲਏ ਸੀ ਡਿਸਕ੍ਰਾਈਬ ਕਰਨ ਲਈ ਇਮੋਸ਼ਨਲ ਮੈਮਰੀ ਨੂੰ। ਦੈਨ ਪੌਪਕਾਰਨ ਫਰੈਸ਼ ਕੱਟ ਗਲਾਸ ਤੇ ਕਾਪ ਫੇਅਰ ਰੱਖਿਆ ਸੀ। ਫਿਰ ਉਹਨੇ ਜਦੋਂ ਕੰਪੇਅਰ ਕਰਿਆ ਸੀ ਸਲਾਈਟ ਸਾਊਂਡ ਤੇ ਸਮੈਲ ਨੂੰ, ਫੋਰ ਇੰਸਟੈਂਸ ਜਿਹੜਾ ਲੋਕ ਸੀਗਾ ਕੋਈ ਵੀ ਪਿਕਚਰ ਨੂੰ ਦੇਖ ਰਿਹਾ ਹੈਗਾ ਤਾਂ ਉਹਦਾ ਸੈਂਟ ਦੀ ਜਿਹੜੀ ਗਲਾਸ ਆ ਫਾਈਨਲੀ ਲਿਸਨ ਟੂ ਦਾ ਲਾਊਮੇਰ ਸਾਊਂਡ, ਫਿਰ ਉਹਦਾ ਸਾਊਂਡ ਸੁਣਦਾ ਤਾਂ ਕਹਿੰਦਾ ਮੈਮਰੀ ਜਿਹੜੀ ਟ੍ਰਿਗਰਡ ਹੁੰਦੀ ਹੈ ਸਮੈਲ ਦੇ ਦੁਆਰਾ ਹੁੰਦੀ ਹੈ ਮੋਰ ਇਵੋਕਡ ਦੈਨ ਮੈਮਰੀਜ਼ ਟ੍ਰਿਗਰਡ ਬਾਈ ਆਈਦਰ। ਕਹਿੰਦੇ ਵੀ ਜਿਹੜੀਆਂ ਮੈਮਰੀਜ਼ ਨੇ ਉਹ ਜ਼ਿਆਦਾ ਕਿਹਦੇ ਨਾਲ ਮਤਲਬ ਟ੍ਰਿਗਰਡ ਹੁੰਦੀਆਂ ਨੇ, ਉਹਨਾਂ ਦਾ ਯਾਦ ਆਉਣ ਲੱਗ ਜਾਂਦੇ ਨੇ ਸਮੈਲ ਨਾਲੋਂ ਐਜ਼ ਕੰਪੇਅਰ ਟੂ ਜਿਹੜੀਆਂ ਸਲਾਈਟ ਤੇ ਸਾਊਂਡ ਦੀ ਗੱਲ ਆ। ਹੁਣ ਨਾ ਤਾਂ ਹੁਣ ਆਪਸ਼ਨਾਂ ਦੇਖ ਲਓ ਜੀ, ਉਹਦਾ ਪਹਿਲਾ ਐਕਸਪੈਰੀਮੈਂਟ ਵੀ ਇਹ ਗੱਲ ਕਹਿ ਰਿਹਾ ਸੀ ਤੇ ਉਹਦਾ ਦੂਸਰਾ ਐਕਸਪੈਰੀਮੈਂਟ ਵੀ ਇਹ ਗੱਲ ਕਹਿ ਰਿਹਾ ਸੀ। ਪਹਿਲਾ ਆਪਸ਼ਨ ਸੀ ਕਨਫਲਿਕਟ ਦੀ ਗੱਲ ਹੋਈ ਸੀ, नहीं जी। ਫਿਰ ਦੂਸਰਾ ਉਹ ਕਹਿੰਦੇ ਵੀ ਉਹ ਮੰਨਦੀ ਵੀ ਉਹਦਾ ਪਹਿਲਾ ਐਕਸਪੈਰੀਮੈਂਟ ਸਹੀ ਸੀ, ਰਿਜ਼ਲਟ ਉਹਦੇ ਪਹਿਲੇ ਐਕਸਪੈਰੀਮੈਂਟ ਦਾ ਵੀ ਇਹੀ ਸੀ ਤੇ ਦੂਸਰੇ ਦਾ ਵੀ ਇਹੀ ਸੀ। ठीक है। ਠੀਕ ਹੈ ਜੀ। हाँ जी। 21 ਦੇਖ ਲਓ, ਕਹਿੰਦੇ ਕੀ ਆਊਟਕਮ ਆਈ ਸੀ ਜਿਹੜਾ ਐਕਸਪੈਰੀਮੈਂਟ ਦੋ ਬੰਦਿਆਂ ਨੇ ਕਰਿਆ ਸੀ। ਪਹਿਲਾ ਕਹਿੰਦੇ ਜਿਹੜਾ ਸਮੈਲ ਆ ਓਨਲੀ ਫੰਕਸ਼ਨਲ ਆ ਕਦੋਂ, ਚਾਈਨੀਜ਼ ਟ੍ਰੈਡੀਸ਼ਨ, ਜਦੋਂ ਚਾਈਨੀਜ਼ ਟ੍ਰੈਡੀਸ਼ਨ ਆ ਕਹਿੰਦੇ ਉਦੋਂ ਹੀ ਫੰਕਸ਼ਨ ਕਰਦਾ। ਅਗਲਾ ਹੈਗਾ ਹਾਫ ਆਫ ਦਾ ਵਲੰਟੀਅਰਸ ਟੋਲਡ ਦ ਡਿਟੇਲ ਸਟੋਰੀਜ਼। ਕਹਿੰਦੇ ਜਿਹੜੇ ਅੱਧੇ ਵਲੰਟੀਅਰ ਸੀਗੇ ਜਿਵੇਂ 20 ਸੀ ਤਾਂ ਉਹਨਾਂ ਚੋਂ 10 ਨੇ ਅੱਧੀ ਕਹਾਣੀ ਡਿਟੇਲ ਚ ਕਹਾਣੀ ਸੁਣਾਈ ਸੀ। ਉਸ ਤੋਂ ਬਾਅਦ ਕੀ ਗੱਲ ਸੀਗੀ, ਕਹਿੰਦੇ ਸਮੈਲ ਆਫ ਸਰਟਨ ਆਰਡਰਸ ਅਸਿਸਟ ਕਰਦੀ ਸੀਗੀ ਕੁਛ ਕੁ ਜਿਹੜੀ ਸਮੈਲ ਸੀਗੀ ਕੁਛ ਕੁ ਆਰਡਰ ਸੀ ਉਹ ਅਸਿਸਟ ਕਰਦੀ ਸੀ, ਹੈਲਪ ਕਰਦੀ ਸੀ ਕਿੰਨਾਂ ਦੀ, ਸਟੋਰੀ ਟੈਲਰਸ ਦੀ। ਲਾਸਟ ਹੈਗਾ ਜਿਹੜਾ ਸਟਰੋਂਗਰ ਸੀਗੀ ਇੱਕ ਚੀਜ਼ ਦੀ ਸਮੈਲ ਕਹਿੰਦੇ ਦੂ ਕਾਫੀ ਨਾਲੋਂ ਵੀ ਜ਼ਿਆਦਾ ਸਟਰੋਂਗਰ ਸੀ। ਬਟ ਜਦੋਂ ਐਕਸਪੈਰੀਮੈਂਟ ਕਰੋ ਜੀ ਇਹਦਾ हाँ जी मैम। 21 ਐਫ ਪੈਰਾਗ੍ਰਾਫ ਲਾਸਟ 3 ਲਾਈਨਾਂ, ਕਹਿੰਦੇ ਚੂ ਨੇ 42 ਵਲੰਟੀਅਰ ਨੂੰ ਇੱਕ ਉਹਨਾਂ ਦੀ ਲਾਈਫ ਸਟੋਰੀ ਪੁੱਛੀ ਸੀ ਕੀ ਟੈਸਟ ਕਰਨ ਲਈ ਵੀ ਜਿਹੜਾ ਆਰਡਰ ਆ ਮਤਲਬ ਜਿਹੜੇ ਆਰਡਰ ਨੇ ਲਾਈਕ ਕਾਫੀ ਤੇ ਇੱਕ ਹੋਰ ਚੀਜ਼ ਹੈਲਪ ਕਰਦੇ ਉਹਨਾਂ ਦੀ ਉਹ ਡਿਟੇਲ ਸਟੋਰੀ ਨੂੰ ਯਾਦ ਕਰਨ ਦੇ ਵਿੱਚ ਡਿਟੇਲ ਦੇ ਵਿੱਚ ਆਨਸਰ। ਫਿਰ ਉਹ ਕਹਿੰਦਾ ਦੇ ਕੁਡ ਮਤਲਬ ਉਹ ਯਾਦ ਕਰ ਲੈਂਦੇ ਨੇ। ਫਿਰ ਹੁਣ ਤੁਸੀਂ ਮੈਨੂੰ ਆਪਣੇ ਆਪ ਦੱਸੋ ਵੀ ਕਿਹੜੀ ਆਪਸ਼ਨ ਮੈਚ ਹੋਈ ਆ। सी मैम। स्मेल असिस्ट। सी मैम। ਹਾਂਜੀ ਫਿਰ ਕਰੈਕਟ ਆਨਸਰ ਵੀ ਸੀ ਆ। ठीक है। हेलो। ਹਾਂਜੀ ਬੱਚੇ ਪੁੱਛੋ ਜੀ। हाँ जी मैम। नहीं नहीं मैम मैं तो दे रही तुसी हैगी।
ਅਗਲਾ ਦੇਖ ਲਓ 22 ਜਿਹੜਾ ਕਹਿੰਦੇ ਬਟ ਇਜ਼ ਦਾ ਕਮੈਂਟ ਆਫ ਇੱਕ ਪਰਸਨ ਦਾ ਕਹਿੰਦੇ ਕੀ ਕਮੈਂਟ ਸੀਗਾ 2 ਜਾਣਿਆਂ ਦਾ ਜਿਹੜਾ ਇਸ਼ੂ ਸੀਗਾ ਕੈਮੀਕਲ ਸੈਂਸਿਸ ਦੇ ਉੱਤੇ ਆਨਸਰ ਸੀਗਾ ਉਹ ਕਹਿੰਦਾ ਵੀ ਇਹਦੇ ਲਈ ਕੋਈ ਹੋਰ देयर वाज नो फर्दर क्लूज ਵੀ ਪਹਿਲਾਂ ਇਹਦੇ ਲਈ ਕੋਈ ਵੀ ਕਲੂਜ਼ ਨਹੀਂ ਹੁੰਦੇ ਸੀ ਵੀ ਕਿਹੜੀ ਸਪੈਸੀਫਿਕ ਮੈਮਰੀ ਅਸੌਰਟ ਹੁੰਦੀ ਆ ਅਸੌਰਟ ਹੁੰਦਾ ਜੀ ਆਪਣੇ ਆਪ ਕੋਈ ਵੀ ਚੀਜ਼ ਪੈਦਾ ਹੋ ਜਾਣੀ ਜੀ ਪੈਰਾਗ੍ਰਾਫ ਦੀ ਸੈਕਿੰਡ ਲਾਈਨ ਦੇਖ ਲਓ ਉੱਥੇ ਉਹ ਕੀ ਕਹਿੰਦਾ ਵੀ ਜਿਹੜੇ ਬੰਦੇ ਨੇ ਉਹਨਾਂ ਨੇ ਕੀ ਕਰਿਆ ਸੀ ਰਿਨੋਟ ਕੀਤਾ ਸੀ ਤੇ ਉਹ ਪਰਸਨ ਉਹਨਾਂ ਨੂੰ ਕੀ ਗੱਲ ਕਹਿ ਰਿਹਾ ਕਿ ਜਿਹੜੀਆਂ ਰਿਪਰੈਜ਼ੈਂਟਿੰਗ ਦੈਟ ਸਮੈਲ ਐਂਡ ਆਸਕਿੰਗ ਵਲੰਟੀਅਰ ਟੂ ਥਿੰਕ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਹ ਚੀਜ਼ ਦੀ ਸਮੈਲ ਲਓ ਤੇ ਸੋਚੋ ਇਸ ਬਾਰੇ ਰੈਦਰ ਦੈਨ ਸੀਇੰਗ ਵਟ ਮੈਮਰੀਜ਼ ਵਰ ਸਪੋਰਟ ਵੀ ਇਹ ਨਾ ਦੇਖੋ ਵੀ ਮੈਮਰੀਜ਼ ਹੈਗੀਆਂ ਕਿ ਪਹਿਲਾਂ ਸਮੈਲ ਲਓ ਤੇ ਫਿਰ ਉਹਨੂੰ ਯਾਦ ਕਰੋ ਫਿਰ ਉਹ ਕਹਿੰਦਾ ਬਟ देयर इज ਓਨਲੀ ਮਚ ਸਾਇੰਸ ਕੈਨ ਡੂ ਓਨਲੀ ਮਚ ਸਾਇੰਸ ਕੋ ਮਤਲਬ ਘੱਟ ਇਹਦਾ ਰਿਵਿਊ ਸੀਗਾ ਠੀਕ ਹੈ ਮੈਮ ਵੀ ਇੰਨਾ ਕੀ ਕਰ ਸਕਦੀ ਸਾਇੰਸ ਹਾਂਜੀ ਹੁਣ ਸਮਝ ਆਈ ਜੀ ਹਾਂਜੀ ਹਾਂਜੀ ਹੁਣ ਕੋਈ ਡਾਊਟ ਰਿਹਾ ਹੋਵੇ ਨਹੀਂ ਨਹੀਂ ਮੈਮ ਇਸੇ ਦਾ ਵੀ ਆਪਾਂ ਬਸ ਕਲਾਸ 'ਚ ਹੋਇਆ ਕਰੂ ਜੀ ਐਸੇ ਕਿਉਂਕਿ ਮੈਂ ਤਾਂ ਸਾਰਾ ਲਿਖਿਆ ਵੀ ਨਹੀਂ ਸੀ ਮੇਰੇ ਤੋਂ ਕਲਾਸ ਦੇ ਵਿੱਚ ਬੱਚੇ ਡੇ ਡਿਵਾਈਡ ਹੁੰਦੇ ਨੇ ਉਸ ਹਿਸਾਬ ਨਾਲ ਕੰਮ ਕਰਵਾਇਆ ਜਾਂਦਾ ਹੈ ਜੀ ਠੀਕ ਹੈ ਜੀ ਮੈਮ ਮੈਨੂੰ ਇਹਦਾ ਸੀ ਮੈਂ ਨੈਕਸਟ ਮੰਥ ਵੀ ਦੇ ਦੇਵਾਂ ਐਗਜ਼ਾਮ ਤੇ ਮੈਨੂੰ ਫਾਰਮੈਟ ਦਾ ਸੀਗਾ ਕਿ ਸਾਰੇ ਫਾਰਮੈਟ ਮਿਲ ਜਾਣਗੇ ਹੈਲੋ ਹੈਲੋ ਹਾਂਜੀ ਰਾਜੇ ਦੱਸੋ ਜੀ ਮੈਮ ਮੈਨੂੰ ਏਦਾਂ ਸੀ ਮੈਂ ਨੈਕਸਟ ਐਗਜ਼ਾਮ ਦੇ ਦੇਵਾਂ ਨੈਕਸਟ ਮੰਥ ਦੇ ਵਿੱਚ ਬੱਚੇ ਜੀ ਕਾਹਲੀ ਨਾ ਕਰੋ ਪੇਪਰ ਦਾ ਪਹਿਲੀ ਜਦੋਂ ਆਪਾਂ ਸੋਚ ਕੇ ਹੀ ਲੱਗ ਜਾਂਦੇ ਵੀ ਹਾਂ ਮੈਂ ਇੰਨੀ ਵਾਲਾ ਦੇਣਾ ਪਹਿਲਾਂ ਆਪਣੀ ਪ੍ਰੈਪਰੇਸ਼ਨ ਕਰੋ ਪਹਿਲਾਂ ਆਪਣਾ ਪੂਰਾ ਮਨ ਲਾ ਕੇ ਪੜੋ ਜਦੋਂ ਤੁਸੀਂ ਪੜ ਗਏ ਫਿਰ ਤੁਹਾਨੂੰ ਫੀਲ ਹੋਇਆ ਕਿ ਹਾਂ ਹੁਣ ਮੈਂ ਤਿਆਰ ਹਾਂ ਦੈਨ ਅੱਗੇ ਕਰੋ ਕਿਉਂਕਿ ਜਦੋਂ ਆਪਾਂ ਪਹਿਲੇ ਸੋਚਣ ਲੱਗ ਜਾਂਦੇ ਹਾਂ ਕਿ ਹਾਂ ਮੈਂ ਤਾਂ ਇੰਨੇ ਵਾਲਾ ਦੇਣਾ ਇੰਨੇ ਵਾਲਾ ਫਿਰ ਉਹ ਚੀਜ਼ ਸਹੀ ਨਹੀਂ ਹੁੰਦੀ ਪਹਿਲਾਂ ਆਪਣਾ ਤਿਆਰੀ ਕਰੋ ਦੈਨ ਫਿਰ ਜਦੋਂ ਤੁਹਾਨੂੰ ਲੱਗਦਾ ਵੀ ਹਾਂ ਮੈਂ ਪ੍ਰੋਪਰ ਪ੍ਰਿਪੇਅਰ ਹਾਂ ਇਸ ਚੀਜ਼ ਲਈ ਦੈਨ ਉਦੋਂ ਐਗਜ਼ਾਮ ਦਾ ਸੋਚ ਲਓ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਕੱਲ ਦਾ ਕੰਮ ਓਕੇ ਕੀ ਬੱਚੇ ਥਰਡ ਪੈਸੇਜ ਬੱਚੇ ਘਰੋਂ ਕਰਕੇ ਆਉਣਾ ਠੀਕ ਹੈ ਓਕੇ ਜੀ ਦੈਨ ਲੀਵ ਕਰ ਸਕਦੇ ਹੋ ਮੀਟਿੰਗ ਥੈਂਕ ਯੂ ਬੁੱਕ ਮਿਲ ਜਾਣਗੀਆਂ ਜੀ ਜਿਹੜੇ ਮਤਲਬ ਕਿ ਉਹ ਕਿਊ ਕਾਰਡ ਕਰਨ ਵਾਸਤੇ ਤੇ ਐਸਏ ਦੀ ਬੁੱਕਸ ਹਾਂਜੀ ਤੁਸੀਂ ਨੰਬਰ ਤੇ ਕਾਲ ਕਰ ਲਿਓ ਇਨਕੁਆਇਰੀ ਵਾਲੇ ਤੇ ਉੱਥੇ ਤੁਹਾਨੂੰ ਮੈਮ ਨਾਲ ਗੱਲ ਕਰ ਲਿਓ ਭਾਵੇਂ ਜੀ ਠੀਕ ਹੈ ਮੈਮ ਥੈਂਕ ਯੂ ਹਾਂਜੀ